ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ। ਫੋਨ ਤੇ ਇਸ ਤਰ੍ਹਾਂ ਡਾਕਟਰ ਸਾਹਿਬ ਜੋ ਕੁਝ ਹੋ ਗਿਆ ਉਹਨੂੰ ਉਹ ਤੇ ਰਿਵਰਸ ਨਹੀਂ ਕੀਤਾ ਜਾ ਸਕਦਾ, ਪਰ ਜੇ ਆਪਾਂ ਕਿਸੇ ਹੋਰ ਦਾ ਕੁਝ ਬਚਾਅ ਕਰ ਸਕਦੇ ਇਹਨੂੰ ਮੋਡੀਫਾਈ ਕਰਤਾ ਕਿਹਨੂੰ ਕਾਊਂਟਰ ਕੇ ਤੱਕ ਨਹੀਂ ਸੀਗਾ ਨਹੀਂ ਉੱਥੇ ਸੀ। ਅੱਛਾ ਇਹ ਉੱਥੇ ਸੀ ਇਹ ਉੱਥੇ ਸੀ ਯਾ ਹਾਂ ਤੇ ਕਿਸੇ ਹੋਰ ਦਾ ਕੋਈ ਮਤਲਬ ਨੁਕਸਾਨ ਨਾ ਹੋਵੇ ਮੇਨ ਦੀ ਕੋਈ ਆਪਾਂ ਦੁਆ ਕਰ ਸਕਦੇ। ਮੈਂ ਨਾ ਜਿੰਨੀ ਵੀ ਸਟੱਡੀ ਕੀਤੀ ਹੈਗੀ ਹੈ ਤੇ ਕਾਫੀ ਕੇਸਿਸ ਚ ਤਾਂ so you could prevent, but there are a fair number of cases ਜਿਹਦੇ ਚ nobody has any idea ਤੇ ਉਹ ਜਿਹੜਾ ਹੈਗਾ ਨਾ so that number is very high। ਹੁਣ ਜਿਸ ਤਰ੍ਹਾਂ ਤੁਸੀਂ ਪ੍ਰੋਫੈਸ਼ਨਲ ਹੈ ਤੁਸੀਂ ਉਸੇ ਵੇਲੇ ਗੱਲ ਰੁਪਏ ਕਰ ਲੈਂਦੇ ਕਿ ਬੰਦਾ ਕਿਹੜੇ ਪਾਸੇ ਜਾ ਰਿਹਾ। ਜਦੋਂ ਮੈਂ ਉਹਨੂੰ ਕਿਹਾ ਹਾਂਜੀ ਇਹ ਸੰਡੇ ਰਾਤ ਦੀ ਗੱਲ ਹੈ, ਮੰਡੇ ਮਾਰਨਿੰਗ ਇਨਸੀਡੈਂਟ ਮੰਡੇ ਨੂੰ ਹਾਂਜੀ ਸੰਡੇ ਰਾਤ ਦੀ ਗੱਲ ਤੋਂ ਇੱਦਾਂ ਸੋਫੇ ਤੇ ਬੈਠਾ ਬਰੇਡਾ ਕੰਮ ਤੇ ਸੀਗੀ ਇੱਦਾਂ ਸੋਫੇ ਤੇ ਬੈਠਾ ਤੇ ਇੱਦਾਂ ਉਹਨੇ ਇੱਦਾਂ ਕੀਤੀ ਤੇ ਮੈਂ ਮਗਰੋਂ ਹੱਥ ਪਾਈ ਤਾਂ ਮੈਂ ਕੀ ਗੱਲ ਕਹਿੰਦਾ ਕੋਈ ਇੱਕ ਗੱਲ ਹੈ ਆਪਾਂ ਗੱਲ ਕਰ ਸਕਦੇ ਕਲਾਸ ਹੈ ਕਹਿੰਦਾ ਨਹੀਂ ਜੇ ਮੇਰੇ ਨਾਲ ਨਹੀਂ ਕਰਨੀ ਤੇ ਤੂੰ ਵੀ ਤੇ ਡੈਡੀ ਨਾਲ ਕਰ ਲੈ। ਤੇ ਮੈਨੂੰ ਉਹਦੇ ਜਿਹੜੇ ਵਰਡ ਸੀ ਨਾ ਕਹਿੰਦਾ ਦੇ ਆਰ ਮਾਈ ਫੈਮਿਲੀ ਮੈਂ ਯਾਦ ਹੈ ਤੁਸੀਂ ਦੱਸਿਆ ਸੀ ਔਰ ਉੱਥੇ ਰੈਡ ਫਲੈਗ ਸੀਗਾ। ਇਹਦਾ ਮਤਲਬ ਇਹ ਆ ਕਿ ਜੇ ਉਹ ਫੈਮਿਲੀ ਹੈ ਕੋਈ ਗੱਲ ਤਾਂ ਹੈਗੀ ਆ ਨਾ ਕਰਨ ਵਾਲੀ, ਇਹਦਾ ਮਤਲਬ ਉਹ ਰੈਡ ਫਲੈਗ ਉਹ ਮੈਂ ਚੱਕ ਨਹੀਂ ਸਕਦਾ। ਪਰ ਉਹਨੇ ਇਹ ਵੀ ਤੁਹਾਨੂੰ ਦੱਸਿਆ ਕਿ ਮੈਂ ਚੱਲਿਆ ਮੇਰੀ ਅਪਾਇੰਟਮੈਂਟ ਇਹਨਾਂ ਦੇ ਨਾਲ ਰਾਈਟ? ਨਹੀਂ ਉਹ ਜਦੋਂ ਮੈਂ ਕਹਿੰਦਾ ਉਹ ਮੇਰੀ ਫੈਮਿਲੀ ਆ ਤੇ ਮੈਂ ਕਿਉਂਕਿ ਇਹ ਜਿਹੜਾ ਡਾਕਟਰ ਸਿੱਧੂ ਹੈਗਾ ਉਹਨਾਂ ਦੇ ਨਾਲ ਜਿਸ ਤਰ੍ਹਾਂ ਕਰਦੇ ਗੌਣ ਪਾਣੀ ਦਾ ਸਿੰਗਰ ਵੀ ਹੈਗਾ ਜਾਣਦੇ ਆ ਤੁਸੀਂ? ਮੈਂ ਅੱਜ ਫਿਰ ਅਜੇ ਤੱਕ ਮਿਲਿਆ ਨਹੀਂ। ਮੈਂ ਹੁਣ ਡਾਕਟਰ ਕੁਲਦੀਪ ਨਾਲ ਗੱਲ ਕਰ ਰਿਹਾ ਸੀਗਾ ਤੇ ਉਹਨੇ ਦੱਸਿਆ ਕਿ ਲਾਈਕ ਉਹਦਾ ਵਨ ਟਾਈਮ ਦਾ ਸਟੂਡੈਂਟ ਸੀਗਾ ਤੇ ਮੈਂ ਕਿਹਾ ਕੋਈ ਡਾਕਟਰ ਸਿੱਧੂ ਨਾਲ ਗੱਲ ਆ ਕਹਿੰਦਾ ਜਾਣਦਾ ਸੀ ਇਹ ਵੈਰੀ ਗੁੱਡ ਕਿਉਂਕਿ ਸਾਰੇ ਮਿਊਜ਼ਿਕ ਦੇ ਵਿੱਚ ਤੇ ਫਿਰ ਇਹਨਾਂ ਕਹਿ ਕੇ ਮੈਂ ਕੁਝ ਲੈਣ ਆਇਆ ਸੀ ਉੱਪਰ ਕੰਮ ਲੈਣ ਤੇ ਮੈਂ ਬੜੀ ਪ੍ਰੋਡਕਟਿਵ ਦੇਖਣਾ ਤੇ ਅਸੀਂ ਮੈਂ ਉੱਪਰ ਚਲੇ ਗਿਆ। ਨੈਕਸਟ ਮਾਰਨਿੰਗ ਨਾਰਮਲੀ 8:30 ਵਜੇ ਨਿਕਲ ਜਾਂਦਾ ਘਰੋਂ ਤੇ ਮੈਂ 9:20 ਤੇ ਆਇਆ 9:15 9:20 ਤੇ ਆਇਆ ਤੇ ਇਹ ਅਜੇ ਘਰ ਸੀਗਾ। ਉਹ ਜਿਹੜਾ ਆਫਿਸ ਸੀ ਜਿੱਥੇ ਜੇ ਮਤਲਬ ਹੋਮ ਘਰੋਂ ਕੰਮ ਕਰਦਾ ਉੱਥੇ ਆਫਿਸ ਬਣਾਇਆ ਉੱਥੇ ਖੜਾ ਤੇ ਮੈਂ ਗਿਆ ਤਾਂ ਕਿਹਾ ਮੈਂ ਸੋਚ ਕਈ ਵਾਰੀ ਬਰੀਟਾ ਦੀ ਮੀਟਿੰਗ ਹੁੰਦੀ ਹੈ ਕਹਿੰਦਾ ਮੈਂ ਚੱਲਿਆ। ਮੈਨੂੰ ਕਹਿੰਦਾ ਤੁਹਾਡਾ ਕੀ ਪ੍ਰੋਗਰਾਮ ਜੋ ਐਗਜ਼ੈਕਟ ਸਾਡੀ ਗੱਲਬਾਤ ਹੋਈ ਮੈਂ ਕਹਿੰਦਾ ਤੁਹਾਡਾ ਕੀ ਪ੍ਰੋਗਰਾਮ ਮੈਂ ਮੇਰਾ ਪ੍ਰੋਗਰਾਮ ਕੱਲ੍ਹ ਦਾ ਹੋ ਗਿਆ ਅੱਜ ਮੈਂ ਕਰੀ ਸੋ ਕੰਮ ਨਹੀਂ ਕਹਿੰਦਾ ਠੀਕ ਸੋ ਮੈਂ ਚਾਹ ਬਣਾਉਣ ਲੱਗਿਆ ਕੀਤਾ ਤੇ ਮੈਂ ਕਿਹਾ ਤੈਨੂੰ ਪਤਾ ਨਾ ਡਾਕਟਰ ਸਿੱਧੂ ਨਾਲ ਗੱਲ ਕਰਨੀ ਪਈ ਕਹਿੰਦਾ ਹਾਂ ਮੈਂ ਕਰਨਾ। ਇਹਨਾਂ ਕਹਿ ਕੇ ਉੱਥੇ ਬੈਠ ਕੇ ਕੋਰੀਡੋਰ ਜਿੱਥੇ ਬਾਈ ਸਾਰੇ ਬੰਦੇ ਪਹੁੰਚੇ ਨਹੀਂ ਹੈ ਪਹੁੰਚਾਈਏ ਫਿਰ ਹਾਂਜੀ ਇਹ ਤੇ ਫਿਰ ਇਹ ਤਾਂ ਮੈਂ ਕਿਹਾ ਗੁਰੂ ਘਰ ਡੇ ਟਾਈਮ ਹੈ ਸ਼ਾਮਾਂ ਦਾ ਜਦ ਹਨੇਰਾ ਨਹੀਂ ਹੋਇਆ ਉਹਨੇ ਕਿਤੇ ਗੱਲ ਪਾਰਟੀ ਜਾ ਕੇ ਆਪਣੇ ਬਹੁਤ ਘੱਟ ਲੋਕ ਹੈ ਜਿਹੜੇ ਪਾਬੰਦ ਆ ਟਾਈਮ ਦੇ ਨਾ ਬਹੁਤ
ਅਸੀਂ ਤਾਂ ਤਾਰੀਫ ਕਰ ਰਹੇ ਹਾਂ, ਪਾਬੰਦ ਨਹੀਂ ਹੈ ਟਾਈਮ ਤੇ ਪੜ੍ਹੇ। People are still having longer unfortunately. YouTube session is already on working, but ਉਸ ਪਰ ਲਿਖਿਆ ਹੋਇਆ 1:30 ਵਜੇ, so maybe Talk less. ਪੌਜ਼ ਨਹੀਂ ਕਰ ਸਕਦੇ? ਮੈਨੂੰ ਲੱਗਦਾ ਜੇ ਨਾ ਕਰੀਏ ਇਟਸ ਬੈਟਰ। ਅੱਛਾ, ਥੋੜਾ ਜਿਹਾ ਫਿਰ ਕਈ ਵਾਰੀ ਸਟਾਰਟ ਹੁੰਦਾ। ਓਕੇ We'll continue and then start. ਓਕੇ So let me just round up people. I'll be back. 4-5 ਵਜੇ ਤਾਂ ਮੈਂ ਕਿਹਾ ਸੀ। ਚਲੋ ਅਸੀਂ ਇਹੀ ਕੰਮ ਕਰਕੇ ਆਉਂਦੇ ਮੈਂ ਵੀ ਕਿਹਾ। अच्छा है, ओके ओके ठीक है चलो ਠੀਕ ਹੈ ਓਕੇ ਜੀ ਪਰਸਨਲ ਤੇ चलो यूट्यूब पे समझ गए ਗੁਜ਼ਾਰਾ ਚੱਲਣਾ। अच्छा अच्छा ਠੀਕ हाँ जी 2 ਮਿੰਟ ਆਪਾਂ ਚੇਅਰਮੈਨ और जितना मर्जी टाइम लो, कोई वो नहीं है हाँ जी, कोई काले नहीं है। ਅਸੀਂ ਗੱਲ ਡਾਕਟਰ ਹਰਮਿੰਦਰ ਸਿੰਘ ਸਾਈਕਾਇਟਰਿਸਟ। सस्ती भी हाँ जी ओके कहते मैं office in Westbrook. बस ओके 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 I think my son might have met you, Simran. He used to work for Trinity inpatient for a couple of years. Maybe he met you or not, I'm not sure. सिमरन कितने 2 साल उन्होंने काम किया Trinity, and he moved to North Carolina. ओके ओके अपना से वरायरी से जो हाँ जी केड़े हॉस्पिटल He was at St. Joe's in सेंट जोस ओके फिर शायद ना हो ਉੱਥੇ ਹੋ ਜਾਓ ਥੋੜਾ ਜਿਹਾ ਆਈਡੀਆ ਰਹੂਗੀ ਦੇ ਆਰ ਵਰਕਿੰਗ ਔਨ ਇਟ। ਇਹ ਪ੍ਰੈਜੈਂਟੇਸ਼ਨ ਸੀ ਸਾਲ ਪਹਿਲੇ ਕੀਤੀ ਸੀ ਸਿਮਰਨ ओके exactly yeah exactly yeah मैं थोड़ा बेसिकली ट्राई करता if you ever get a chance or YouTube maybe October 15 last year next year meet you it's the same thing ओके न्यू ईयर तो office के through मैं वो लोकल भी करता था अच्छा वो एक तो सोच के हो गया था it's 100% सो फॉर नाउ local अपना वेस्ट मिशिगन हो गए so you're doing remote मतलब पहले हाफ एंड हाफ सी और एक साथ तो मैं सारा ही पहले तो वो नहीं सी क्रूज के हाँ जी no office नहीं reason I said I work for a clinic, it's called Viewpoint. It's not mine. I'm a consultant. I get a lot of calls from the community, looking for places to go to. Coffee call on I used to take on. एक बार की पिछली डेट से ये मेरा ख्याल है 5 अक्टूबर तक है आइस वर्क का करने का नहीं है क्या जी पता नहीं मैं देखा That is the, somebody dealing with the ऐसे नेड़े तक नहीं fix me, Aji fix
When we speak about it, we speak with such veneration, right? All I said, yeah, so he goes back. He's a legend to all. It's the old guy. पिछले बार आया ही नहीं तो हाँ जी हाँ Any connections still? You guys are probably at some point. I don't know him. I know of him. You understood you at some point? शुरू हो गया पूरी शुरू हो जाती है बेटी ये तो बड़े बड़े शुरू कर देंगे कल सुना नवंबर तक टीचर अच्छा अगले अगले महीने ठीक है चलिए Can you give them 20 minutes? Because the people are spending. Yeah, people are still like. No, I told them to देखो ही सेवा करनी है आए हो चार टाइम बजे ठीक है पहला सो फिर
She's a resident, actually, for the 4th year Oh, I'm starting to get a mic. I can shout. You really need a mic. Okay, can you hear me? Let's start the program. If you don't know me by now, that's your problem. But first of all, it's lovely to see everybody and to really take the time here to listen to what is very, very important to us, the community, and a lot of people. So before I get on to that, I'm just going to make the introductions related to you, and then we have some excellent people who have basically put the program together, and you'll be surprised. We have a wonderful, well-known doctor who will give you some of his thoughts and what we can do, and he'll be introduced by Jaspreet. So I want to thank 3 people right off the bat. You know, this all started about a year ago when there was a tragic incident in our Sangat, and I happened to attend the funeral that day too, and it was so emotional that when I came back to the Gurudwara about 2 days later, I got the board members together and I said, we have to do something about this. And they said, what? I said, well, we got to see what's going on in our community, whether you're young or old, we have problems. In case you don't know, this gentleman, he is also on the board. His name is Harkishan Singh, and he's a Ford employee, was, and now he is retired, relaxing in life. Hi, HKS, good to see you. So, and in a very short period of time, we were able to pull together a few people and said, let's do something about it. And it started off just like you sow a plant,
very small, but then you have to feed it, especially with fertilizer, it grows faster. And then, after we saw more problems, because I was so impressed when we had that meeting after the funeral and over here, there were people in this very same room, and we had Dr. Sidhu and another person basically gave a little speech on mental fitness and all that stuff. It was more associated with the mental part. And then I happened to be sitting here and I said, any questions? Anybody want to make any comments? 3 adults got up over there, gave us their issue, talked about it, right? And we had, this room was full. I was like stunned. They were so honest. I said, we were a bigger problem than we think. So that was the result of what you're going to basically be seeing for the next 7 weeks here. Every week we're going to have a seminar, if you want to call it, or information sharing for different aspects of how to keep your body healthy. We did take away the name of the program, that which today we were said, okay, mental health. And I said, at our meeting we said, no, nobody's going to talk to us. They don't know what mental health is, or that they've got a mental problem. It becomes a stigma. That's why we are now saying total body health, if you want to call it that. So today is the first one that we're going to, basically it's a pilot program, and they've selected on the subject is suicide. And the one who has pulled it all together is Jasprit here. He's sitting up here with his team. Dilbag's on his team, Mrs. Joe's on his team. Those are the 3 key players. But the group has gotten so big, there are 15 of them, all right? And I don't remember their names, so sorry. Okay, so, and we have, like I told you, we have a doctor too who's going to really do the work today, all right? So I thank Jasprit and Dilbag and Mrs. Deol, I think, is not here for what you have put together. And it's a 7-week consecutive program. And they are getting people who know what they're talking about. And I hope at the end of the 7 weeks, we'll be able to put a program together where people can get the help that they need. And so let me introduce Jasprit to you first. So Jasprit, why don't you come up and say a few words, and then we can go on from there, okay? Thanks. Vaheguru Ji Ka Khalsa, Vaheguru Ji Ki Fateh. So I think I won't stand between you and the main program here. Before I introduce Dr. Sidhu, I'll just mention 2 things. I did a 8-hour mental health first aid training through my work. 8 hours I spent. It was a pretty heavy class, right? And one of the big things, एक जड़ी बहुत important चीज उन्होंने मैंने दसी सी. एक question किसी ने पूछना कि are you going to hurt yourself? It's a hard question to ask. It's not something that is part of our upbringing. किस तरह पूछोगे तुसी, right? That's so. This is not, part of it is, if I am not even aware, how can I extend any help, right? This isn't about, okay, I am likely to take my life today. Hopefully, I don't have any such thoughts and I don't land while I'm standing in Gurdwara. Vaheguru Ji does everything. So I don't find myself in that space, but around me there are people who might, right? That's kind of one. The second thing is important here. The idea is not to catch people who are today ready to go take this worst case step of suicide. The idea is to prevent people from getting there. We're not here chasing, okay, we're gonna find 30 people who are likely to take their lives and then prevent them. That's not the purpose here. The real deal is,
how do we prevent people? Of course, Gurbani and Simran are very, very key. But you know what? We have to recognize our community has a problem, has a stigma, has a serious stigma. If I have mental health issues, I'm more likely than I am very educated and I have all the resources, more likely to deny it than ever before. And the fact is, my mental health issues could be preventing from me being a good father, good husband, good human being. It isn't like a lot of times people think, well, okay, I'm not doing that yet. Well, the idea is to prevent, right? The idea is to extend. Islamic Council of Detroit, 2015 they started. Today, they have as big mental health presence as is the regular part of their prayer. They have, 3 or 4 therapists or counselors on staff. Their program is being run by a doctor who's very passionate about it. So, look, I'll just say this. We all know somebody who's struggling today, whether it's in our family, extended family, friends, community work, etc. The idea is, and one thing I cannot emphasize before I introduce Dr. Sidhu, unless we get involved, this isn't going to happen. This will be like last year or before, we do one seminar, we go away. This is, unless you all get involved, unless your families get involved, unless I can convince my kids to get involved, right? So we all have that barrier to overcome, but this Gurdwara is very, very sacred to me and my wife. We have been raised by this Gurdwara in many ways. So I think this Gurdwara Sahib has given us so much, and using this place as a way. Right now, if you want to go get a psychiatrist appointment, there are 10 barriers. Half the people don't want to call a psychiatrist. They don't want to call a mental health counselor. They don't want to call it. And then the other part is, there are 4 barriers before you get to see one. How can we deny that, right? Either we can all choose to live and then we get what we get, right? That's not who we are. We are Sikhs, right? Appa nu tar learner banaya, Sikh da matlab hunda learner. So we got to learn this, we got to adopt it, and this doesn't happen. This is not my initiative. This is your initiative. Unless you take it back and say, okay, I'm going to extend the awareness to 10 people, and this is all about us being best versions of ourselves. That's all we are here. But this doesn't happen without you getting involved and without you doing it. It's so important, right? So, and now I want to have the pleasure of introducing Dr. Sidhu. I only know Dr. Sidhu through another Dr. Sidhu. I don't know where is Dr. Kuldeep Sidhu here. He just left. Okay. So Dr. Sidhu said, I'll get this Dr. Sidhu to come talk to you. And you know what? He shared, he's a singer as well, he's multi-talented. And there is a song called Apni Jaan. I listened to that song and it was very heartwarming what he has built. So with that, I won't stand between you and Dr. Sidhu. Thank you so much for doing this for our Sangat. And let's give him a round of applause. थैंक यू भाई सब तो पहला सारी संगत ਨੂੰ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਜਿੱਥੇ ਪਹੁੰਚੇ ਹੋ ਤੇ ਸਾਰੇ ਬੋਰਡਸ ਦਾ ਜਸਪ੍ਰੀਤ ਭਾਜੀ ਦਾ ਜਿਨ੍ਹਾਂ ਨੇ ਕਦਮ ਚੁੱਕਿਆ ਤੇ ਸਾਡੇ ਸੀਨੀਅਰ ਡਾਕਟਰ ਸਿੱਧੂ ਡਾਕਟਰ ਕੁਲਦੀਪ ਸਿੱਧੂ ਜਿਨ੍ਹਾਂ ਨੇ ਮੈਨੂੰ ਫੋਨ ਕੀਤਾ ਇਸ ਸੈਮੀਨਾਰ ਲਈ ਸੋ ਆਪਾਂ ਆਲਵੇਸ ਹਾਜ਼ਰ ਹਾਂ ਡਾਕਟਰ ਸਿੱਧੂ ਲਈ ਸਾਡੇ ਸੀਨੀਅਰ ਰਹੇ ਨੇ ਅਸੀਂ ਰੋਟੇਸ਼ਨਸ ਕਰਦੇ ਸੀ ਨਿਊਯਾਰਕ ਦੇ ਵਿੱਚ ਪਹਿਲਾਂ ਭਾਬੀ ਜੀ ਉਹ ਇਹਨੇ ਕਹਿੰਦਾ ਹੈ ਨਹੀਂ ਹੁਣੇ ਉਹ ਹੈਗੇ ਉੱਥੇ ਭਾਬੀ ਨੂੰ ਮਿਲੇ ਫਿਰ ਡਾਕਟਰ ਸਿੱਧੂ ਜੀ ਵੀ ਆਏ ਉਹਨਾਂ ਦਾ ਬੈਨੀਫਿਟ ਹੋਇਆ ਤੁਹਾਨੂੰ ਰੈਜ਼ੀਡੈਂਸੀ ਵੀ ਉੱਥੇ ਫਿਰ ਇਹਨਾਂ ਕਰਕੇ ਸਾਨੂੰ ਮਿਲਿਆ ਬਹੁਤ ਕੁਝ ਅੱਗੇ ਸੋ ਪਰਿਵਾਰ ਨੂੰ ਮੈਂ ਜਾਣਦਾ ਤੇ
ਬਹੁਤ ਭਾਜੀ ਤੋਂ ਸਿੱਖਣ ਨੂੰ ਮਿਲਦਾ। ਹਮੇਸ਼ਾ ਸਾਨੂੰ ਐਜੂਕੇਟ ਕਰਦੇ ਆ, ਸਿੱਖੀ ਤੇ ਵੀ ਬਹੁਤ ਹੁਣ ਐਜੂਕੇਟ ਕਰਦੇ ਹੁੰਦੇ ਆ ਵੀ ਜੇ ਕੋਈ ਗਲਤ ਕਦਮ ਇੱਧਰ ਤੋਂ ਚੁੱਕਦੇ ਵੀ ਆ। ਸੋ ਵਧੀਆ ਵੱਡੇ ਭਰਾਵਾਂ ਦਾ ਸਹਾਰਾ ਵਾ। ਸੋ ਇਹ ਮੈਂ ਕੋਈ ਅੱਜ ਡਿਸਕਸ਼ਨ ਨਹੀਂ ਮੈਂ ਕਰਨਾ ਚਾਹੁੰਦਾ, ਆਈ ਮੀਨ ਲੈਕਚਰ ਨਹੀਂ ਕਰਨਾ ਚਾਹੁੰਦਾ, ਐਜ਼ ਅ ਡਿਸਕਸ਼ਨ ਹੀ ਆਪਣੀ। ਬਹੁਤ ਸਾਰਿਆਂ ਨਾਲ ਮੈਂ ਹੁਣੇ ਥੋੜਾ ਟਾਈਮ ਗੱਲਬਾਤ ਕੀਤੀ, ਮੇਥੋਂ ਬਹੁਤ ਜ਼ਿਆਦਾ ਐਕਸਪੀਰੀਅੰਸਡ ਲੋਕ ਆਲਰੇਡੀ ਬੈਠੇ ਵੀ ਨੇ। ਸੋ ਆਪਾਂ ਰਲ ਕੇ ਗੱਲ ਕਰਾਂਗੇ। ਤੇ ਮੇਰੀ ਡਿਊਟੀ ਲੱਗੀ ਸੀ ਅੱਜ ਸੁਸਾਈਡ ਅਵੇਅਰਨੈਸ ਬਾਰੇ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆਤਮ ਹੱਤਿਆ। ਤੇ ਇਹਦੇ ਬਾਰੇ ਜਿੱਦਾਂ ਆਪਾਂ ਸਾਰਿਆਂ ਨੇ ਕਿਹਾ ਹੀ ਆ, ਬਹੁਤ ਘੱਟ ਆਪਾਂ ਗੱਲ ਕਰਦੇ ਹਾਂ। ਜੇ ਮੈਂ ਆਪਦੀ ਟ੍ਰੇਨਿੰਗ ਦੀ ਵੀ ਗੱਲ ਕਰਦਾ, ਪਹਿਲਾਂ ਸਾਡਾ 4 ਸਾਲ ਦਾ ਮੈਡੀਕਲ ਸਕੂਲ ਹੁੰਦਾ, ਫਿਰ ਉਸ ਤੋਂ ਬਾਅਦ ਮੈਂ ਚੂਜ਼ ਕੀਤਾ ਵੀ ਮੈਂ ਸਾਈਕਾਇਟਰੀ ਫੀਲਡ 'ਚ ਕਰਨੀ ਹੈ, ਉਹਦੇ ਸਾਨੂੰ 4 ਸਾਲ ਲੱਗੇ। ਫਿਰ ਅਸੀਂ ਸਪੈਸ਼ਲਾਈਜ਼ ਕੀਤਾ 2 ਸਾਲ ਚਿਲਡਰਨ ਐਂਡ ਐਡੋਲੈਸੈਂਟਸ, ਮਤਲਬ ਕਹਿਣ ਦਾ ਮਤਲਬ 10 ਸਾਲ ਆਲਮੋਸਟ ਲੱਗ ਹੀ ਜਾਂਦੇ ਇਹਦੇ 'ਚ ਸਪੈਸ਼ਲਾਈਜ਼ ਕਰਨ ਨੂੰ। ਪਰ ਆਪਣੀ ਕਮਿਊਨਿਟੀ 'ਚ ਇਹਦੇ 'ਚ ਬਿਲਕੁਲ ਵੀ ਨਹੀਂ ਪਤਾ ਵੀ ਇਹ ਚੀਜ਼ ਹੈ ਕੀ, ਵੀ ਆਪਾਂ ਇੰਨੀ ਜ਼ਿਆਦਾ ਇਹਦੇ 'ਚ ਐਡਵਾਂਸਮੈਂਟ ਹੋ ਚੁੱਕੀ ਹੈ, ਪਰ ਆਪਾਂ ਬਹੁਤ ਪਿੱਛੇ ਰਹਿ ਚੁੱਕੇ ਹਾਂ। ਜੇ ਆਪਣਾ ਫਿਜ਼ੀਕਲ ਤੌਰ ਤੇ ਆਪਣਾ ਜੇ ਕਿਸੇ ਨੂੰ ਡਾਇਬੀਟੀਜ਼ ਹੁੰਦੀ ਆ ਜਾਂ ਬਲੱਡ ਪ੍ਰੈਸ਼ਰ ਵੱਧ ਜਾਂਦਾ, ਆਪਾਂ ਕਦੇ ਏਦਾਂ ਨਹੀਂ ਕਹਿੰਦੇ ਵੀ ਯਾਰ ਤੇਰੇ ਕੋਲ ਤਾਂ ਪੈਸਾ ਵਧੀਆ, ਘਰ-ਬਾਰ ਵਧੀਆ, ਤੈਨੂੰ ਕੀ ਸ਼ੂਗਰ ਦੀ ਪ੍ਰੋਬਲਮ ਆ, ਤੈਨੂੰ ਕਿਉਂ ਏਦਾਂ ਵਾ, ਕਿਉਂਕਿ ਆਪਾਂ ਨੂੰ ਪਤਾ ਹੁਣ। ਪਰ ਜਦੋਂ ਆਪਾਂ ਨੂੰ ਮਾਨਸਿਕ ਤੌਰ ਤੇ ਕਿਸੇ ਨੂੰ ਜੇ ਤੰਗੀ ਆ, ਆਪਾਂ ਹਮੇਸ਼ਾ ਹੀ ਕਹਿੰਦੇ ਯਾਰ ਤੇਰੇ ਕੋਲ ਤਾਂ ਸਾਰਾ ਕੁਝ ਹੈਗਾ, ਰੱਬ ਨੇ ਤੈਨੂੰ ਆਹ ਦਿੱਤਾ, ਤੈਨੂੰ ਕਿਉਂ ਏਦਾਂ ਹੋਣਾ ਚਾਹੀਦਾ। ਸੋ ਪਹਿਲੀ ਗੱਲ ਇਹ ਹੈ ਦੀ ਵੀ ਜ਼ਿੰਦਗੀ ਦਾ ਜਿਹੜਾ ਕੰਫਰਟ ਲੈਵਲ ਆ ਉਹਦੇ ਨਾਲ ਇਹਦਾ ਕੁਝ ਲੈਣਾ ਦੇਣਾ ਨਹੀਂ ਹੈਗਾ, ਨਾ ਪੈਸੇ ਨਾਲ ਲੈਣਾ ਦੇਣਾ ਵਾ। ਇਹ ਬਹੁਤ ਡੂੰਘੀਆਂ ਗੱਲਾਂ ਨੇ, ਪਰ ਆਪਾਂ ਅੱਜ ਥੋੜਾ ਬੇਸਿਕ ਲੈਵਲ ਤੇ ਐਟਲੀਸਟ ਅਵੇਅਰਨੈਸ ਲੈਵਲ ਤੇ ਗੱਲ ਕਰਾਂਗੇ ਇਹਦੀ। ਇਸ ਤੋਂ ਪਹਿਲਾਂ ਮੈਂ ਸ਼ੁਰੂ ਕਰਾਂ, ਮੈਂ ਆਡੀਅנס ਨੂੰ ਵੀ ਆਪਾਂ ਸੰਗਤ ਜੀ ਨੂੰ ਪੁੱਛਣਾ ਚਾਹੂੰਗਾ ਜੇ ਕਿਸੇ ਨੂੰ ਪਤਾ ਕੋਈ ਮਾਨਸਿਕ ਬਿਮਾਰੀ ਦਾ ਨਾਮ, ਕਿਸੇ ਨੂੰ ਪਤਾ ਕੋਈ ਸਾਈਕੀਆਟ੍ਰਿਕ ਡਿਸਆਰਡਰਸ ਬਾਰੇ? ਸਕਿਜ਼ੋਫਰੇਨੀਆ। ਵੈਰੀ ਗੁੱਡ। ਹਾਂਜੀ, ਡਿਪਰੈਸ਼ਨ ਬਿਲਕੁਲ ਜੀ। ਬਾਈਪੋਲਰ, ਹਾਂਜੀ ਹਾਂਜੀ। ਐਂਜ਼ਾਈਟੀ ਵੀ। ਆਬਸੈਸਿਵ ਕੰਪਲਸਿਵ। ਤੁਸੀਂ ਫਿਰ ਪੂਰੀ ਕੀਤੀ ਹੋਈ ਹੈ ਰਿਸਰਚ। ਨਹੀਂ ਬਹੁਤ ਵਧੀਆ ਬਸ ਵੀ ਇਹਦੀ ਆਲਰੇਡੀ ਪਤਾ ਵਾ ਡੀਪ ਲੈਵਲ ਤੇ ਡਾਇਗਨੋਸਿਸ ਬਾਰੇ ਵੀ। ਸਾਰੀਆਂ ਮੈਨੂੰ ਹੈ ਨੇ ਤੇ ਕੋਈ ਗੱਲ ਨਹੀਂ, ਜੇ ਹੋਵੇ ਵੀ ਤੇ ਇਦਾਂ ਹੀ ਆਪਾਂ ਆਪਣਾ ਮਕਸਦ ਇਹੀ ਹੈ ਵੀ ਖੁੱਲ ਕੇ ਆਪਾਂ ਗੱਲ ਕਰ ਸਕੀਏ ਇਹਦੇ ਵਿੱਚ। ਉਹ ਤਾਂ ਇੱਕ ਦੂਜੇ ਦੇ ਸਾਰੇ ਡਾਇਗਨੋਸ ਆਪਾਂ ਕਰ ਹੀ ਦਿੰਦੇ ਹਾਂਜੀ, ਪਰ ਇਹੀ ਮਕਸਦ ਆ ਵੀ ਇਦਾਂ ਖੁੱਲ ਕੇ ਗੱਲ ਕਰ ਸਕੀਏ। ਇਦਾਂ ਨਹੀਂ ਵੀ ਕੋਈ ਸਟਿਗਮਾ ਹੋਵੇ ਆਪਣਾ ਵੀ ਜਿਆਦਾ ਆਪਣੀ ਕਮਿਊਨਿਟੀ 'ਚ ਇਹ ਹੋ ਜਾਂਦਾ ਵੀ ਜੇ ਉਹਨੂੰ ਪਤਾ ਚੱਲ ਗਿਆ ਵੀ ਸਾਡੇ ਮੁੰਡੇ ਦਾ ਵਿਆਹ ਨਹੀਂ ਹੋਣਾ ਜਾਂ ਇਦਾਂ ਨਹੀਂ ਹੋਣਾ ਜਾਂ ਫਲਾਨਾ ਕੀ ਕਹੂਗਾ, ਬਹੁਤ ਸਾਰੇ ਪ੍ਰੈਸ਼ਰ ਪਾ ਕੇ ਉਦਾਂ ਹੀ ਸਮਾਜ ਦੇ। ਸੋ ਆਪਾਂ ਗੱਲ ਹੀ ਨਹੀਂ ਕਰਦੇ ਤੇ ਉਹ ਗੱਲ ਦਬੀ ਰਹਿ ਜਾਂਦੀ ਹੈ ਬਹੁਤ ਜ਼ਿਆਦਾ। ਸੋ ਆਲਰੇਡੀ ਤੁਸੀਂ ਕਈ ਮੇਨ ਡਾਇਗਨੋਸਿਸ ਦੱਸ ਚੁੱਕੇ ਆ। ਸੋ ਇਹ ਵਧੀਆ ਗੱਲ ਆ ਵੀ ਇਦਾਂ ਦੇ ਸਟੈਪਸ ਨਾਲ ਹੀ ਵੀ ਆਪਾਂ ਇੱਥੇ ਹੁਣ ਪਹੁੰਚੇ ਵੀ ਆ, ਤੇ ਹੋਪਫੁਲੀ ਇਹ ਗਰੁੱਪ ਹੋਰ ਵੱਧਦਾ ਜਾਵੇ ਟਾਈਮ ਦੇ ਨਾਲ ਆਪਣੀ ਕਮਿਊਨਿਟੀ ਦੇ ਵਿੱਚ, ਤੇ ਆਪਾਂ ਨੂੰ ਹੋਰ ਸਪੋਰਟ ਇਦਾਂ ਮਿਲਦਾ ਰਹੇ। ਤੇ ਸਟਿਗਮਾ ਬਾਰੇ ਵੀ ਜਿਵੇਂ ਆਪਾਂ ਗੱਲ ਕਰਦੇ ਆ, ਹੁਣ ਆਪਣੇ ਅਸੀਂ ਜੀ ਸਰ ਕਹਿੰਦੇ ਸੀਗੇ ਵੀ ਆਪਣਾ ਹੁਣ ਟੋਟਲ ਤੁਹਾਨੂੰ ਮਜਬੂਰ ਹੋਣਾ ਪਿਆ ਟੋਟਲ ਬਾਡੀ ਹੈਲਥ ਵੀ ਲਿਖਣ ਲਈ, ਵੀ ਮੈਂਟਲ ਕਰਕੇ ਲੋਕ ਨਹੀਂ ਆਉਣਗੇ। ਪਰ ਉਹ ਮੈਂਟਲ ਹੈਲਥ ਵੀ ਉਹ ਸਟਿਗਮਾ ਦਾ ਉਹ ਵੀ ਇਦਾਂ ਹੀ ਨਿਕਲੇ। ਪਹਿਲਾਂ ਸਾਈਕੀਆਟ੍ਰਿਕ ਡਿਸਆਰਡਰ ਸੀ, ਉਹਨੂੰ ਫਿਰ ਕਹਿੰਦੇ ਮੈਂਟਲ ਹੈਲਥ ਕਹਿ ਦਿੰਦੇ ਆਪਾਂ ਹੁਣ ਟੋਟਲ। ਸੋ ਇਹ ਸਟਿਗਮਾ ਹਰ 10 ਸਾਲ ਬਾਅਦ ਅਨਫੋਰਚੂਨੇਟਲੀ ਜੋ ਵੀ ਆਪਾਂ ਨਾਮ ਦੇ ਦਿੰਦੇ ਆ ਇਹ ਚੇਂਜ ਹੁੰਦਾ ਹੀ ਰਹਿੰਦਾ। ਪਰ ਗੱਲ ਆਪਣੀ ਜੜ ਤਾਂ ਉਹੀ ਸੇਮ ਰਹਿ ਗਈ ਵੀ ਆਪਾਂ ਖੁੱਲ ਕੇ ਗੱਲ ਨਹੀਂ ਕਰਦੇ, ਅਵੇਅਰਨੈਸ ਤੋਂ ਆਪਾਂ ਥੋੜੇ ਢਿੱਲੇ ਪੈ ਗਏ। ਪਰ ਆਪਣਾ ਐਟਲੀਸਟ ਵੈਸਟ ਤੋਂ ਹੁਣ ਸ਼ੁਰੂ ਹੋਣ ਲੱਗ ਗਿਆ। ਇੰਡੀਆ 'ਚ ਵੀ ਹੈਗਾ ਵਾ, ਪਰ ਇੰਡੀਆ ਜਿਵੇਂ ਜਸਟ ਜਿਹੜੀ ਬਾਈਪੋਲਰ ਜਾਂ ਸਕਿਜ਼ੋਫਰੇਨੀਆ ਲੈਵਲ ਤੇ ਹੁੰਦੀਆਂ ਨੇ ਆਪਣਾ ਇਨ ਪੇਸ਼ੈਂਟ ਹਸਪੀਟਲ ਜਿਹਨੂੰ ਕਹਿ ਦਿੰਦੇ ਆ, ਪਰ ਲਾਰਡ ਆਫ ਜਿਹੜੀ ਆਪਣੀ ਆਊਟ ਪੇਸ਼ੈਂਟ ਕਲੀਨਿਕ ਵਾਲੀ ਸਾਈਕਾਇਟਰੀ ਆ ਉਹ ਸਭ ਤੋਂ ਜ਼ਿਆਦਾ ਤਾਂ ਐਕਚੁਅਲੀ ਉਹਦੇ 'ਚ ਟ੍ਰੀਟਮੈਂਟ ਹੁੰਦੀ ਆ ਆਪਣੀ। ਜਿਹੜੇ ਆਪਾਂ ਆਮ ਤੌਰ ਤੇ ਜਿਹੜੇ ਹੈਗੇ ਆ, ਜਿੰਨੇ ਵੀ ਤੁਸੀਂ ਜੌਬ ਕਰਦੇ ਹੋਵੋਗੇ ਤੁਹਾਡੇ ਨਾਲ ਜਿੰਨੇ ਵੀ ਗੋਰੇ ਕਾਲੇ ਹਿਸਪੈਨਿਕ ਕੋਵਰਕਰਸ ਦੇ ਮੋਸਟ ਆਫ ਦੈਮ ਕਿਸੇ ਨਾ ਕਿਸੇ ਲੈਵਲ ਤੇ ਉਹਨਾਂ ਨੂੰ ਮੈਂਟਲ ਹੈਲਥ ਟ੍ਰੀਟਮੈਂਟ ਮਿਲੀ ਹੋਣੀ ਹੈ, ਪਰ ਦੇਖ ਕੇ ਪਤਾ ਨਹੀਂ ਲੱਗੂਗਾ ਵੀ ਅੱਛਾ ਇਹਨੂੰ ਕੋਈ ਪ੍ਰੋਬਲਮ ਆ ਕਿ ਨਹੀਂ। ਸੋ ਉਹੀ ਆਪਾਂ ਨੋਰਮਲਾਈਜ਼ ਕਰਨਾ ਪੈਣਾ ਇਹਦੇ ਲਈ ਆਪਣਾ। ਵੀ ਜ਼ਰੂਰੀ ਨਹੀਂ ਵੀ ਜੇ ਕੋਈ ਤੰਗੀ ਆ ਵੀ ਹਾਂ ਮੈਂ ਪਾਗਲ ਹੀ ਆ, ਮੈਂ ਕਮਲਾ ਵਾਂ ਜਾਂ ਇਹ ਆ ਉਹ ਆ, ਵੀ ਉਹ ਲੇਬਲ ਜ਼ਰੂਰੀ ਨਹੀਂ ਆਪਣੇ ਉੱਤੇ ਲਾਉਣਾ। ਵੀ ਇਹ ਜਸਟ ਲਾਈਕ ਡਾਇਬੀਟੀਜ਼, ਬਲੱਡ ਪ੍ਰੈਸ਼ਰ, ਕੈਂਸਰ, ਉਹੀ ਸੇਮ ਲੈਵਲ ਤੇ ਮੈਡੀਕਲ ਇਲਨੈਸ ਹੀ ਆ। ਐਨੀ ਸਵਾਲ ਜਵਾਬ ਸੋ ਫar ਇਸ ਤੋਂ ਅੱਗੇ ਵਧਾਂ ਮੈਂ? ਹਾਂਜੀ ਡਾਕਟਰ ਸਾਹਿਬ, ਆਪਾਂ ਜਿੱਦਾਂ ਕੰਪੇਅਰ ਕਰਦੇ ਆ ਰਾਈਟ, ਵਨ ਆਫ ਦ ਥਿੰਗਸ
ਮੇਰੇ ਦਿਮਾਗ 'ਚ ਆ ਗਿਆ ਜਿੱਦਾਂ ਦੀ ਕਹਿੰਦਾ ਆਪਾਂ ਜਿਹੜਾ ਇੱਕ ਫਰਕ ਅੱਜ ਕੱਲ੍ਹ a lot of people are educated ਜੋ social media ਕਰ ਰਿਹਾ ਖਾਸ ਕਰਕੇ ਬੱਚਿਆਂ ਨੂੰ adolescents ਨੂੰ ਰਾਈਟ ਤੇ ਆਪਾਂ ਉਹ ਦੇਖੀਆਂ ਮੂਵੀਜ਼ ਔਰ ਡੋਪਾਮੀਨ ਦਾ ਇਫੈਕਟ ਕਹਿੰਦੇ ਨੇ ਉਹ ਸਾਰਾ ਕਹਿੰਦੇ ਨੇ ਤੇ ਆਈ ਬੀ ਵੈਰੀ ਇੰਟਰਸਟਿਡ ਕਿ ਜਦੋਂ ਆਪਾਂ ਡਾਇਬੀਟੀਜ਼ ਦਾ ਕਰਦੇ ਆ ਜਾਂ ਬਲੱਡ ਪ੍ਰੈਸ਼ਰ ਦਾ ਕਰਦੇ ਆ ਤਾਂ ਮੇਜਰਮੈਂਟਸ ਬੜੀਆਂ ਨੇ ਟੈਸਟ ਹੋ ਜਾਂਦਾ ਪਤਾ ਲੱਗ ਜਾਂਦਾ ਅੱਛਾ ਹੈਗਾ ਤੇ ਉਸ ਤਰ੍ਹਾਂ ਦਾ ਵੀ ਇਫ ਯੂ ਕੈਨ ਸ਼ੇਅਰ ਸਮ ਕਿ ਆਰ देयर ਟੈਸਟ ਦੈਟ ਕੋਈ ਬ੍ਰੇਨ ਦੇ ਮਤਲਬ ਹੋ ਰਹੇ ਨੇ ਕਿ ਦੋਸ ਲੈਵਲਸ ਔਰ ਵਾਟਐਵਰ ਦੋਸ ਥਿੰਗਸ ਆਰ ਰਾਈਟ ਕਿ ਦੋਸ ਵਿਲ ਬੀ ਵੈਰੀ ਇਨਫੋਰਮੇਟਿਵ ਟੂ ਕਿ ਆਈ ਥਿੰਕ ਦੈਟ ਮੇਕਸ ਇਟ ਮੋਰ ਆਬਜੈਕਟਿਵ ਥੋੜਾ ਯਾਰ ਇਹੀ ਗ੍ਰੇ ਜ਼ੋਨ ਬਣ ਜਾਂਦਾ ਅਨਫੋਰਚੂਨੇਟਲੀ ਜਿਵੇਂ ਆਪਾਂ ਇੱਦਾਂ ਨਹੀਂ ਕਹਿ ਸਕਦੇ ਵੀ ਹੁਣ ਬਲੱਡ ਪ੍ਰੈਸ਼ਰ ਮੈਜਰ ਕੀਤਾ ਹਾਈ ਇਹਨੂੰ ਆਪਾਂ ਠਾਰ ਟ੍ਰੀਟਮੈਂਟ ਕਰ ਦੇਣੀ ਆ ਇਹ ਹੋ ਗਿਆ ਆਪਣਾ ਮੈਡੀਕਲ ਹੁਣ ਸਾਈਕੀਆਟ੍ਰਿਕ ਤੇ ਸਾਈਕੋਲੋਜੀਕਲ ਜਿਹੜੇ ਇਸ਼ੂ ਆ ਇਹ ਆਪਣੇ ਜਿਵੇਂ ਆਪਾਂ ਜੰਮਦੇ ਆ ਉੱਥੋਂ ਹੀ ਸਟਾਰਟ ਹੋ ਜਾਂਦਾ ਥੋੜੀ ਇੰਨਾ ਟਾਈਮ ਕਈ ਵਾਰ ਇੱਕ ਤਾਂ ਹੋ ਜਾਂਦਾ ਜੈਨੇਟਿਕਲੀ ਜੇ ਆਪਾਂ ਨੂੰ ਕੋਈ ਲਾ ਲਓ ਬਾਈਪੋਲਰ ਸਕਿਜ਼ੋਫਰੇਨੀਆ ਆਟਿਜ਼ਮ ਇੱਦਾਂ ਦੀ ਚੀਜ਼ਾਂ ਨੇ ਉਹ ਡਿਫਰੈਂਟ ਆ ਪਰ ਜੇ ਸਾਈਕੋਲੋਜੀ ਜਿਹੜੀ ਇੰਨਾ ਟਾਈਮ ਤੱਕ ਪਹੁੰਚਣ ਨੂੰ ਲੱਗਦਾ ਆਪਾਂ ਇਮੀਡੀਏਟ ਨਹੀਂ ਆਪਾਂ ਇਹ ਤੋਂ ਰਿਲੀਫ ਲੱਭ ਸਕਦੇ ਉਹ ਕਈ ਵਰਕ ਕਰਨਾ ਪੈਂਦਾ ਹੁਣ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਜਦੋਂ ਬੱਚਾ ਜੰਮਦਾ ਹੀ ਆ ਹੁਣ ਆਪਾਂ ਕਈ ਵਾਰ ਦੇਖਦੇ ਆ ਕਈ ਮਦਰਸ ਜਿਹੜੀਆਂ ਹੁੰਦੀਆਂ ਨੇ ਲਾ ਲਓ ਉਹਨਾਂ ਨੂੰ ਕੋਈ ਡਰੱਗ ਯੂਜ਼ ਦੀ ਪ੍ਰੋਬਲਮ ਹੋਵੇ ਤੇ ਉਹ ਡਰੱਗ ਸ਼ਰਾਬ ਪੀ ਕੇ ਜਾਂ ਟੀਕੇ ਲਾ ਕੇ ਵੀ ਸੁਸਤੀ ਰਹਿੰਦੇ ਆ ਇੱਕ ਸਾਲ ਉਹ ਨਿਆਣੇ ਦਾ ਜਿਹੜਾ ਹੈਗਾ ਜਦੋਂ ਰੋਂਦਾ ਜੇ ਮਾਂ ਚੱਕਦੀ ਨਹੀਂ ਉਹਨੇ ਆਪਣਾ ਬਿਨਾ ਐਜ਼ ਅ ਹਿਊਮਨ ਆਪਣਾ ਮੈਕੈਨਿਜ਼ਮ ਆਪਣੇ ਆਪ ਨੂੰ ਸੂਦ ਕਰਨ ਦੇ ਮੈਕੈਨਿਜ਼ਮ ਲੱਭ ਲੈਣੇ ਆ ਸੋ ਉਹਨੂੰ ਕਹਿੰਦੇ ਆਪਾਂ ਅਟੈਚਮੈਂਟ ਜਿਵੇਂ ਮੈਟਰਨਲ ਅਟੈਚਮੈਂਟ ਤਾਂ ਉਹ ਪਹਿਲਾ ਸਾਲ ਹੀ 6 ਮਹੀਨੇ ਇੰਨੇ ਇੰਪੋਰਟੈਂਟ ਹੁੰਦੇ ਆ ਮਤਲਬ ਕਹਿਣ ਦੀ ਬਹੁਤ ਡੂੰਘੀਆਂ ਗੱਲਾਂ ਨੇ ਪਰ ਜੇ ਆਪਣਾ ਜਿੰਨੀ ਗੱਲ ਕਰੋ ਘੱਟ ਹੁੰਦੀ ਆ ਸੋ ਇਹ ਪਰ ਥੋੜਾ ਉਹ ਮੈਂ ਤਾਂ ਕਹਿੰਦਾ ਵੀ ਇਹਦੇ 'ਚ ਟੈਸਟ ਜਿਹੜਾ ਕਰਨਾ ਹੁੰਦਾ ਵਾ ਹੁੰਦੇ ਨੇ ਆਪਣਾ ਨਿਊਰੋਲੋਜੀਕਲ ਤੌਰ ਤੇ ਕਰ ਸਕਦੇ ਪਰ ਕਾਸਟ ਆ ਜਾਂਦੀ ਆ ਇੰਸ਼ੋਰੈਂਸ ਨਾਲ ਵੀ ਉਹ ਉਹਨਾਂ ਦਾ ਰਿਸਕ ਬੈਨੀਫਿਟ ਕਾਸਟ ਜਿਹੜਾ ਹੁੰਦਾ ਸੋ ਕਹਿੰਦੇ ਉਹਨਾਂ ਦਾ ਫਿਰ ਉਹਦਾ ਕ੍ਰਾਈਟੇਰੀਆ ਬਣਾਏ ਹੋਏ ਨੇ ਜੋ ਮੈਡੀਕਲ ਪ੍ਰੈਕਟਿਸ ਆਪਾਂ ਕਹਿ ਸਕਦੇ ਆ ਸੋ ਮੇਨ ਚੀਜ਼ਾਂ ਉਹਦੇ 'ਚ ਜਿਹੜੀ ਸਭ ਤੋਂ ਵੱਡੀ ਐਮਰਜੈਂਸੀ ਕੀ ਆ ਸੁਸਾਈਡ ਸੋ ਉਹਦੇ ਬਾਰੇ ਵੀ ਆਪਾਂ ਇਹੀ ਗੱਲ ਕਰਾਂਗੇ ਤੇ ਡੋਪਾਮੀਨ ਲੈਵਲ ਉਹ ਤਾਂ ਡੈਫੀਨਿਟਲੀ ਡਿਫਰੈਂਟ ਟਾਪਿਕ ਹੋ ਗਈ ਉਹ ਤਾਂ 100% ਹੈਗਾ ਵਾ ਵੀ ਜਿਹੜਾ ਸੋਸ਼ਲ ਮੀਡੀਆ ਹੈਗਾ ਉਹ ਸਾਰਾ ਟੈਨਸ਼ਨ ਕੈਚ ਕਰਨ ਦਾ ਹੀ ਬਣਾਇਆ ਹੋਇਆ ਵਾ ਸੋ ਸਾਰੇ ਐਪਸ ਦਾ ਹੀ 3 ਸੈਕਿੰਡ 'ਚ ਅਸੀਂ ਵੀ ਇਹਦੇ ਆਪਣੇ ਹੈਗੇ ਗੁਨੇਗਾਰ 3 ਸੈਕਿੰਡ 'ਚ ਅਸੀਂ ਕਿੱਦਾਂ ਤੁਹਾਡੀ ਅਟੈਂਸ਼ਨ ਖਿੱਚਣੀ ਆ ਸੋ ਜੇ ਇੰਨਾ ਕਰੀ ਜਾਂਦੇ ਉਹ ਇੱਕ ਡਰੱਗ ਵਾਂਗੂ ਤੁਹਾਡੀ ਡੋਪਾਮਾਈਨ ਨੂੰ ਹਿੱਟ ਕਰਦੀ ਆ ਸੋ ਜਦੋਂ ਨਸ਼ਾ ਪਹਿਲਾਂ ਲਿਆ ਬਹੁਤ ਵਧੀਆ ਲੱਗਿਆ ਉਹੀ ਫੀਲਿੰਗ ਫੇਰ ਚਾਹੀਦੀ ਹੈ ਫੇਰ ਦੁਬਾਰਾ ਉਹ ਫਿਰ ਇੱਕ ਸਾਈਕਲ ਬਣ ਜਾਂਦੀ ਹੈ ਸੋਸ਼ਲ ਮੀਡੀਆ ਹੀ ਹੈ ਪਹਿਲੇ 3 ਸੈਕਿੰਡ ਕਿਸੇ ਨੇ ਛਾਲ ਮਾਰਤੀ ਕਿਸੇ ਨੇ ਕੁਛ ਕਰਤਾ ਵਾਹ ਵੀ ਵਾਹ ਅਗਲਾ ਦੇਖੀਏ ਉਹ ਫਿਰ ਬ੍ਰੇਨ ਯੂਜ਼ਡ ਹੋ ਜਾਂਦਾ ਜੇ ਤੁਸੀਂ ਫੋਨ ਬੰਦ ਕਰ ਦੋ 5 ਮਿੰਟ ਵੀ ਜੇ ਆਪਾਂ ਅੱਖ ਬੰਦ ਕਰਕੇ ਬਸ ਭਾਵੇਂ ਸਿਮਰਨ ਕਰੀਏ ਜਾਂ ਮੈਡੀਟੇਟ ਕਰੀਏ ਹੁੰਦਾ ਨਹੀਂ ਮੈਂ ਆਪ ਟਰਾਈ ਕਰਕੇ ਦੇਖਿਆ ਬੇਚੈਨੀ ਜਿਹੀ ਹੋਣ ਲੱਗ ਜਾਂਦੀ ਫੋਨ ਦੇਖੋ ਮੈਸੇਜ ਆ ਗਿਆ ਕੁਛ ਇਹ ਆ ਗਿਆ ਉਹ ਆ ਗਿਆ ਸੋ ਪ੍ਰੈਕਟਿਸ ਕਰ ਹੁਣ ਇਹ ਵੀ ਇੰਪੋਰਟੈਂਟ ਚੀਜ਼ ਬਣ ਗਈ ਹੈ ਵੀ ਆਪਣੇ ਆਪ ਨੂੰ ਮਨ ਨੂੰ ਸ਼ਾਂਤੀ ਕਰਕੇ ਵੀ ਪ੍ਰੈਕਟਿਸ ਹੋਵੇ ਐਟਲੀਸਟ 5 ਮਿੰਟ ਤਾਂ ਕਰ ਸਕੀਏ ਆਪਾਂ ਇਸ ਤੋਂ ਪਹਿਲਾਂ ਅੱਗੇ ਪਤਾ ਕੋਈ ਹੋਰ ਕੁਐਸਚਨ ਕੁਛ ਇਹ ਜਿਹੜਾ ਟੌਪਿਕ ਹੈ ਸੁਸਾਈਡ ਦਾ ਟੌਪਿਕ ਹੈ ਸੁਸਾਈਡ ਇਜ਼ ਦੀ ਲਾਸਟ ਸਟੈਪ that happens ਉਸ ਤੋਂ ਪਹਿਲੇ I think it's a process it takes time for a person to reach that spot I don't think it is an ਇੱਕ moment ਦੇ ਉੱਤੇ ਆਦਮੀ ਡਿਸਾਈਡ ਜਿਹੜਾ ਕਰ ਲੈਂਦਾ ਹੈ ਉਸ ਤੋਂ ਪਹਿਲੇ he has gone through some process ਉਸ ਅਵਸਥਾ ਤੱਕ ਆਉਣ ਦਾ ਉਹਦੇ ਕੁਝ ਜਿਹੜਾ ਸਿੰਪਟਮ ਹੋਣਗੇ ਉਹਦੀਆਂ ਕੁਝ ਮਤਲਬ ਕਿ ਐਸੀਆਂ ਅਲਾਮਤਾਂ ਹੋਣਗੀਆਂ ਜਿਹੜੀਆਂ ਕਿ ਅਸੀਂ ਦੇਖ ਕੇ ਦੱਸ ਸਕੀਏ ਵੀ ਮੈਂ ਕਿ he needs help ਉਹ ਕਿਹੜੀਆਂ ਹਾਲਤਾਂ ਨੇ ਹਾਂਜੀ ਉਹ ਕਿਹੜੀਆਂ ਮਤਲਬ ਕਿ ਅਲਾਮਤਾਂ ਹੈਗੀਆਂ ਨੇ ਉਹ ਕਿਹੜੇ ਸਿੰਪਟਮ ਵਾਰਨਿੰਗ ਸਾਈਨ ਹਾਂਜੀ ਉਹ ਤੁਸੀਂ ਅਗਰ ਦੱਸ ਬਿਲਕੁਲ ਉਹ ਵੀ ਉਹਦੇ ਬਾਰੇ ਵੀ ਹੁਣੇ ਗੱਲ ਕਰਨ ਲੱਗਿਆ ਤੇ ਪਰ ਤੁਸੀਂ ਇੱਕ ਹੋਰ ਇੰਪੋਰਟੈਂਟ ਚੀਜ਼ ਮੈਂਸ਼ਨ ਕੀਤੀ ਆ ਸੋ ਇਹ 2 ਤਰੀਕੇ ਨੇ ਇੱਕ ਤਾਂ ਆਪਾਂ ਕਹਿ ਸਕਦੇ ਆ ਵੀ ਟਾਈਮ ਲੱਗ ਗਿਆ ਜਿਵੇਂ ਉਸ ਹੱਦ ਤੱਕ ਪਹੁੰਚਣ ਲਈ ਤੇ ਇੱਕ ਹੋ ਜਾਂਦਾ ਇਮੀਡੀਏਟ ਉਹ ਵੀ ਹੋ ਸਕਦਾ ਉਹਨੂੰ ਇੰਪਲਸਿਵਿਟੀ ਕਹਿ ਸਕਦੇ ਆਪਾਂ ਜਿਵੇਂ ਕਈ ਆਪਣੇ ਡਾਇਗਨੋਸਿਸ ਹੋ ਗਈ ਬਾਈਪੋਲਰ ਡਿਸਆਰਡਰ ਉਹਦੇ 'ਚ ਉਹ ਇੱਕ ਤਾਂ ਹੁੰਦੀ ਡਿਪਰੈਸ਼ਨ ਐਂਗਜ਼ਾਇਟੀ ਟਰਾਮਾ ਹੋ ਗਿਆ ਸਬਸਟੈਂਸ ਯੂਜ਼ ਉਹ ਹੌਲੀ ਜਿਵੇਂ ਬੰਦਾ ਹਾਰ ਹੀ ਮੰਨ ਜਾਂਦਾ ਜਿਵੇਂ
ਵੀ ਕਈ ਵਾਰ ਸੋਚਦਾ ਉੱਥੇ ਤੱਕ ਪਹੁੰਚ ਜਾਂਦਾ। ਇੱਕ ਹੋ ਜਾਂਦਾ ਜਿਵੇਂ ਬਾਈਪੋਲਰ ਡਿਸਆਰਡਰ ਜਾਂ ਸਕਿਜ਼ੋਫਰੇਨੀਆ ਦੀ ਗੱਲ ਹੋ ਗਈ, ਜਿੱਥੇ ਕੰਟਰੋਲ ਨਹੀਂ ਰਹਿੰਦਾ ਵੀ ਦਿਮਾਗ ਤੇ, ਉਹ ਉੱਥੇ ਆਊਟ ਆਫ ਨੋਵੇਅਰ ਵੀ ਹੋ ਸਕਦਾ। ਜਿਵੇਂ ਮੈਨੂੰ ਲੱਗੇ ਵੀ ਹਾਂ ਨੇ, ਜੇ ਮੈਂ ਸਹੀ ਨਹੀਂ ਕਲੀਅਰ ਸੋਚਦਾ, ਮੈਨੂੰ ਲੱਗੇ ਮੈਂ ਰੱਬ ਬਣ ਗਿਆ, ਜਿਵੇਂ ਬਾਈਪੋਲਰ 'ਚ ਹੋ ਜਾਂਦਾ ਵੀ ਮੈਨੂੰ ਕੋਈ ਨਹੀਂ ਹੁਣ ਛੇੜ ਸਕਦਾ, ਸੋ ਹੁਣ ਮੈਂ ਰੱਬ ਬਣ ਗਿਆ, ਹੁਣ ਮੈਂ ਛਾਲ ਮਾਰ ਦੇਣੀ ਹੈ, ਮੈਨੂੰ ਤਾਂ ਕੁਛ ਹੋਣਾ ਹੀ ਨਹੀਂਗਾ। ਸੋ ਉਹ ਇੰਪਲਸਿਵਿਟੀ 'ਚ ਉਹਦੇ 'ਚ ਆ ਜਾਂਦੀ ਉਹ ਚੀਜ਼। ਤੇ ਆਪਾਂ ਪਰ ਗੱਲ ਕਰਾਂਗੇ ਅੱਜ ਜਿਹੜਾ ਤੁਸੀਂ ਜਿਵੇਂ ਕਿਹਾ ਵਾ ਵੀ ਇੱਥੇ ਤੱਕ ਆਪਾਂ ਕਿਵੇਂ ਪਹੁੰਚਦੇ ਆ। ਹਾਂਜੀ। Yeah, I would like to say something. Okay, there are some drugs also that make you think that what you're doing is right. बिल्कुल. Even though you're trying to like commit suicide or doing something wrong, but there are some drugs that they prescribe for this depression and other medication that make you think you're doing right. You know, so that is also another. ਹਾਂਜੀ, ਉਹ ਗ੍ਰੈਂਡੀਓਸਿਟੀ ਕਈ ਵਾਰ ਉਹਨੂੰ ਕਹਿ ਦਿੰਦੇ ਆਪਾਂ ਇੰਗਲਿਸ਼ 'ਚ ਵੀ ਮੈਨੂੰ ਤਾਂ ਕੁਝ ਹੋ ਹੀ ਨਹੀਂ ਸਕਦਾ, ਜਿਵੇਂ ਰੱਬ ਵਾਲੀ ਫੀਲਿੰਗ ਹੀ ਆ ਜਾਂਦੀ ਆ। ਉਹ ਕੈਮੀਕਲ ਤੌਰ ਤੇ ਥੋੜੀ ਡਿਫਰੈਂਟ ਟੌਪਿਕ ਆ ਉਹ ਬਾਈਪੋਲਰ ਡਿਸਆਰਡਰ ਦੀ, ਉਹਨੂੰ ਆਪਾਂ ਮੈਨਿਕ ਐਪੀਸੋਡ ਕਹਿ ਦਿੰਦੇ ਆ ਜਾਂ ਹਾਈਪੋਮੈਨਿਕ। ਤੇ ਉਹ ਫੀਲਿੰਗ ਕੋਕੇਨ ਜਾਂ ਹੋਰ ਡਰੱਗਸ ਨਾਲ ਵੀ ਆ ਸਕਦੀ ਉਹ ਚੀਜ਼। ਸੋ ਆਪਣਾ ਜਿਹੜੀ ਆਪਾਂ ਗੱਲ ਕਰ ਰਹੇ ਆ ਵੀ ਇੱਥੇ ਤੱਕ ਆਪਾਂ ਵੀ ਕਿਵੇਂ ਪਹੁੰਚਦੇ ਆ। ਸੋ ਫੈਮਿਲੀ ਨੂੰ ਜਿਹੜਾ ਪਤਾ ਲੱਗੇ ਫੈਮਿਲੀ ਨੂੰ ਕੁਝ ਅਹਿਸਾਸ ਹੋਵੇ ਮਤਲਬ ਬਿਲਕੁਲ ਤੇ ਉਹ ਇਹਨੂੰ ਫਿਰ ਕਿਸੇ ਤਰ੍ਹਾਂ ਜਾਣਨ ਦੀ ਕੋਸ਼ਿਸ਼ ਥੋੜਾ ਕਰਨ, ਆਪ ਉਹਦੇ ਨਾਲ ਗੱਲ ਕਰਨ ਜਾਂ ਕਿਸੇ ਹੋਰ ਨੂੰ ਜਿਹਦੇ ਵਾਸਤੇ ਉਹਦੇ ਮਨ 'ਚ ਇੱਜ਼ਤ ਹੋਵੇ। ਬਿਲਕੁਲ ਤੇ ਸਾਰੀਆਂ ਚੀਜ਼ਾਂ ਹਾਂਜੀ ਕਿਸੇ ਸਾਈਕੈਟਰਿਸਟ ਦੇ ਕੋਲ ਜਾਂ ਉਸ ਤਰ੍ਹਾਂ ਦੀ ਹੈਲਪ ਨੂੰ ਦਿੱਤੀ ਜਾਵੇ। ਬਿਲਕੁਲ। ਸੋ ਆਈ ਫੀਲ ਕਿ ਮੈਂ ਇਹਦੇ ਵਿੱਚ because I'm a witness to that kind of process. So that's why we did not know up to certain stage. We came to know only suddenly that the things are not good. But then we started watching him. He may not do something. So ਅਸੀਂ ਇਸ ਬਾਅਦ ਵਿੱਚ ਇਹ ਮਹਿਸੂਸ ਕੀਤਾ ਕਿ ਅਸੀਂ ਜਿਹੜੇ ਪਹਿਲੇ ਇੰਨੇ ਸਿਗਨਲ ਜਿਹੜੇ ਅਸੀਂ ਇਗਨੋਰ ਕੀਤੇ ਹੋਏ, ਅਗਰ ਸਾਨੂੰ ਪਤਾ ਹੁੰਦਾ ਤੇ ਅਸੀਂ ਸ਼ਾਇਦ ਵੀ ਕੁਡ ਹੈਵ ਸੌਰੀ ਟੂ ਹੀਅਰ ਜੀ। ਤੇ ਇਗਨੋਰ ਤਾਂ ਨਹੀਂ, ਆਪਾਂ ਨੂੰ ਪਤਾ ਨਹੀਂ ਹੁੰਦਾ। ਸੋ ਜੇ ਇੱਦਾਂ ਦਾ ਹਾਂਜੀ ਵੀ ਇਗਨੋਰ ਐਜ਼ ਵੀ ਅਵੇਅਰਨੈਸ ਨਹੀਂ ਹੁੰਦੀ। ਸੋ ਉਹੀ ਆਈ ਥਿੰਕ ਹੋਪਫੁਲੀ ਆਪਾਂ ਇੱਥੋਂ ਲੈ ਕੇ ਜਾਈਏ ਵੀ ਕੁਛ ਐਟਲੀਸਟ ਅਵੇਅਰਨੈਸ ਹੋ ਜਾਵੇ, ਜਿਹੜੇ ਅਰਲੀ ਸਾਈਨਸ ਹੋ ਸਕਦੇ ਜਿਹੜੇ। ਹਾਂਜੀ, ਤੇ ਉਹਦੇ ਬਾਰੇ ਵੀ ਜ਼ਰੂਰ ਗੱਲ ਕਰ ਰਹੇ ਹਾਂ ਜੀ। ਮੇਨ ਇਹ ਵੀ ਹੁੰਦਾ ਵੀ ਆਪਣਾ ਜੇ ਕੋਈ ਗੱਲ ਕਰਨਾ ਚਾਹਵੇ ਵੀ ਮੈਂ ਠੀਕ ਨਹੀਂ ਫੀਲ ਕਰਦਾ ਜਾਂ ਇੱਦਾਂ ਨਹੀਂ ਆ, ਇੱਕ ਤਾਂ ਹੌਸਲਾ ਦੇਣਾ ਹੋ ਜਾਂਦਾ, ਚਲੋ ਵਧੀਆ ਇੱਦਾਂ ਨਹੀਂ ਕਰਨਾ, ਉਹ ਵੀ ਚਲੋ ਮੋਟੀਵੇਸ਼ਨ ਡਿਫਰੈਂਟ ਆ, ਪਰ ਡਿਸਮਿਸ ਨਹੀਂ ਕਰਨਾ ਚਾਹੀਦਾ। ਜੇ ਇੱਕ ਵਾਰ ਕਰਤਾ ਮੂਹਰਲੇ ਨੂੰ ਲੱਗੂਗਾ ਮੇਰੀ ਗੱਲ ਚਲੋ ਇੰਨੀ ਸੀਰੀਅਸ ਨਹੀਂ ਲਈ, ਸ਼ਾਇਦ ਉਸ ਟਾਈਮ ਤੇ ਗੱਲ ਛੋਟੀ ਜਿਹੀ ਹੋਵੇ, ਪਰ ਉਹ ਜਦੋਂ ਅੰਦਰ ਦੱਬਣ ਲੱਗ ਜਾਂਦਾ ਬੰਦਾ ਵੀ ਐਜ਼ ਅ ਲਾ ਲਓ ਜੀ ਬੈਗ 'ਚ ਹੀ ਆਪਾਂ ਕੱਪੜੇ ਪਾਈ ਜਾਣਾ, ਗਾਰਬੇਜ ਕੁਝ ਵਰਐਵਰ, ਐਟ ਸਮ ਪੁਆਇੰਟ ਉਹ ਇੰਨਾ ਭਰ ਜਾਣਾ ਵੀ ਉਹ ਕਪੈਸਿਟੀ ਨਹੀਂ ਰਹਿਣੀ। ਉਸ ਹੱਦ ਤੇ ਫਿਰ ਬੰਦਾ ਵੀ ਸੁਸਾਈਡਲ ਥਾਟ ਤੱਕ ਪਹੁੰਚ ਜਾਂਦਾ ਹੁੰਦਾ। ਸੋ ਆਪਣੀ ਕੋਸ਼ਿਸ਼ ਇਹ ਆ ਵੀ ਆਪਾਂ ਉਹ ਅਰਲੀ ਸਾਈਨ ਵੀ ਜਿੱਦਾਂ ਤੁਸੀਂ ਬ੍ਰਿੰਗ ਅਪ ਕੀਤੇ ਆਈਡੈਂਟੀਫਾਈ ਕਰੀਏ, ਤੇ ਉਹਨਾਂ ਬਾਰੇ ਵੀ ਹੁਣ ਮੈਂ ਗੱਲ ਕਰਦਾ। ਹਾਂਜੀ। I'm not in this profession. As a layman, if somebody asks me, what would you look for an indication? What I would look for, if a kid starts becoming himself, not talking to anybody, so there is a problem. That's the time you parents could get involved. What's the matter? Why this kid is not talking about anything? So internal. Is that a good indicator that we should follow this kid, or we should give more attention to the kid, and he might share something with you? ਬਿਲਕੁਲ, ਬਹੁਤ ਵਧੀਆ ਗੱਲ ਕਹੀ ਹੈ ਤੁਸੀਂ। ਸੋ ਇਹਨੂੰ ਕਹਿੰਦੇ ਨੇ ਚੇਂਜ ਇਨ ਬੇਸਲਾਈਨ ਬਿਹੇਵੀਅਰ, ਵੀ ਬੇਸਲਾਈਨ ਜੇ ਕੋਈ ਬੱਚਾ ਜਾਂ ਅਡਲਟ ਜਿਹੜਾ ਕੋਈ ਹਸਮੁਖ ਹੋਵੇ ਜਾਂ ਸੋਸ਼ਲਾਈਜ਼ ਕਰਦਾ ਹੋਵੇ, ਇੱਕਦਮ ਉਹ ਚੇਂਜ ਹੋ ਜਾਵੇ, ਵੀ ਹੁਣ ਆਪਦੇ ਕਮਰੇ 'ਚ ਰਹਿਣ ਲੱਗ ਗਿਆ ਜਾਂ ਥੋੜ੍ਹੇ ਡਰੱਗਸ ਯੂਜ਼ ਕਰਨ ਲੱਗ ਗਿਆ ਜਸਟ ਟੂ ਕੋਪ, ਵੀ ਆਪਣੇ ਮੈਂਟਲ ਹੈਲਥ ਲਈ, ਜਾਂ ਜੋ ਪਹਿਲਾਂ ਚੀਜ਼ਾਂ ਇੰਜੋਏ ਕਰਦਾ ਹੋਵੇ ਉਹ ਨਾ ਕਰਦਾ ਹੋਵੇ। ਸੋ ਜੇ ਉਹ ਚੇਂਜ ਹੋਵੇ, ਸੋ ਉਹ ਵੀ ਆਪਣਾ ਵਾਰਨਿੰਗ ਸਾਈਨ ਹੈਗਾ ਵਾ ਵੀ ਇਹ ਚੇਂਜ ਕਿਉਂ ਹੋ ਰਿਹਾ। ਇਹ ਇੱਦਾਂ ਹੀ ਕਹਿ ਰਹੇ ਤੁਸੀਂ? ਸੋ That's what my thinking. ਬਿਲਕੁਲ ਇਹ ਤਾਂ ਹੈ, ਇਹ ਤਾਂ ਰੈਕਗਨਾਈਜ਼ ਫੈਕਟ ਆ। ਹਾਂਜੀ, ਨਹੀਂ ਬਿਲਕੁਲ ਤੁਸੀਂ ਬਹੁਤ ਸਹੀ ਕਿਹਾ। This kid used to be talkative kid. Now it is quiet kid.
there has a change taken place. And then how I go after that change, I don't know. ਬਿਲਕੁਲ ਇਹ ਹੈਗਾ ਰੈਕਗਨਾਈਜ਼ ਹੈਗੀ ਹੈ ਇਹ ਚੀਜ਼ ਇਹਦੇ ਚ ਆਲਰੇਡੀ ਮੈਂ ਕਰਦੀ ਸੀ ਤੁਸੀਂ ਬਹੁਤ ਵਧੀਆ ਇਹ ਬ੍ਰਿੰਗ ਅਪ ਕੀਤੀ ਹੈ ਤੇ ਉਹ ਮੈਂ ਕਹਿੰਦਾ ਇਹ ਚ ਵਿਜ਼ਡਮ ਤੇ ਫਿਲਾਸਫੀ ਵਿੱਚ ਆ ਜਾਂਦੀ ਹੁਣ ਐਕਸਪੀਰੀਅੰਸ ਨਾਲ ਜ਼ਰੂਰੀ ਨਹੀਂ ਵੀ ਮੈਂ ਵੀ ਡਿਗਰੀ ਕਰ ਲਈ ਪਤਾ ਹੀ ਹੈ ਵੀ ਐਕਸਪੀਰੀਅੰਸ ਵੀ ਹੈਗਾ ਸਾਰਿਆਂ ਦੇ ਸੋ ਇਹ ਹੈਗਾ ਇਹਦਾ ਆਪੋਜ਼ਿਟ ਵੀ ਹੋ ਸਕਦਾ ਕੋਈ ਜਿਹੜਾ ਜਮੇ ਚੁੱਪ ਹੋਵੇ ਉਹ ਇੱਕਦਮ ਹੀ ਬਾਹਰ ਜਾਣ ਲੱਗ ਗਿਆ ਪਾਰਟੀਆਂ ਕਰਨ ਲੱਗ ਗਿਆ ਇੱਕਦਮ ਹੀ ਜ਼ਿਆਦਾ ਇੰਪਲਸਿਵ ਹੋ ਗਿਆ ਵੀ ਉੱਦਾਂ ਹੀ ਆਪਦੇ ਨੂੰ ਰਿਸਕੀ ਸਿਚੁਏਸ਼ਨਾਂ 'ਚ ਪਾਈ ਜਾਣਾ ਉਹ ਵੀ ਮਤਲਬ ਕੋਈ ਵੀ ਚੇਂਜ ਨਾਰਮਲ ਤੋਂ ਹੋਣਾ ਭਾਵੇਂ ਇੱਧਰ ਨੂੰ ਜਾਣਾ ਜਾਂ ਉੱਧਰ ਨੂੰ ਜਾਣਾ ਗੁੱਸਾ ਨਾ ਕੰਟਰੋਲ ਕਰਨਾ ਉਹਨਾਂ ਵੀ ਹੋ ਸਕਦਾ ਉਹਦਾ ਵੀ ਹਾਂਜੀ ਉਹ ਫਿਰ ਇੰਪਲਸਿਵਿਟੀ ਆ ਜਾਂਦੀ ਉਹਦੇ ਨਾਲ I would request him to share something. ਹਾਂਜੀ But I was going to say, कोई बीमारी होती है बड़ा कैंसर हो जाता है गल कर दियो कैंसर पेन का वे सर्जरी हो रही है तुम सब नूं गलबात कर दियो डॉक्टर कर दियो डॉक्टर दसदा है नॉलेज होगी सब सपोर्ट ग्रुप को सपोर्ट करता है मेंटल हेल्थ एक प्रॉब्लम हैगी है कि जो पेशेंट जाता है थेरेपिस्ट को ते फैमिली नूं पता कि थेरेपिस्ट ने अपॉइंटमेंट की थी उन्हें भेजा हुआ ते थेरेपिस्ट ने पूछो भी बच्चे की तकलीफ है ना अगर बच्चा जो अडल्ट हो चुका है 21 साल के बाद है थेरेपिस्ट कहता है मैं तो दस नहीं सकता है भी बच्चा मेरा है मैं तो इन्ना पान कर भेजा है मैनू पता है कि उन्होंने कोई तकलीफ हैगी है तेनों उन्हें डिस्क्लोज किया है तू थेरेपिस्ट इज योर जॉब टू फाइंड आउट कि अंडरलाइन प्रॉब्लम है तो सानू भी कुछ दस तू असी कुछ सपोर्ट कर सकीए सारे को बच्चा रहता है वी कैन कीप अ वॉच ऑन दैट एक बड़ी प्रॉब्लम है कि थोड़े प्रोफेशन कि बाकी डॉक्टर स्पैशल दसदे ने कि तेरी जंग हो गई तेरा ऐ हो गया ये दिमागी बीमारी थेरेपिस्ट बोलता नहीं है दसदा नहीं है कि अगर बच्चा 20 साल के 11 महीने है वो अडल्ट नहीं है वो तेन गल कर देता है मोमेंट इज 21 अब कहते भी ये प्राइवेसी है 18 तो शुरू होती है addressed because this can help a lot for the same patient family got to be part of that anyway this is my thought ਨਹੀਂ ਮੈਂ ਸਮਝਦਾ ਇਹ ਉਹਦੀ ਵੀ ਇਸ਼ੂ ਪਰ ਇਹ ਇਕੱਲਾ ਸਾਈਕ ਚ ਓਵਰਆਲ ਆਪਣਾ ਸਾਰੇ ਮੈਡੀਕਲ ਸਿਸਟਮ ਚ ਹੀ ਹੈ ਸਾਰੇ ਚ ਹੀ ਹੈ ਇਹ ਚ ਕਈ ਪਰ ਇਹਦੀ ਇਹਦੇ ਬੈਨੀਫਿਟ ਵੀ ਹੈਗੇ ਚੀਜ਼ਾਂ ਦੇ एक बच्चे का दिमाग ठीक नहीं है ਹਾਂਜੀ you are making that child make a decision कि किन्नू गल करे किन्ना गल करे see you are having a sick mind make a good decision you can't do that I agree what is prevailing मैं समझता हूं जी this kind of reform is also should be called for बिल्कुल नहीं मैं say something ਜਦੋਂ ਜੇ ਬੱਚਾ your adult son if they are having suicidal thoughts and they are at risk for harming themselves although confidentiality break हो जाती है बिल्कुल you can talk to unfortunately not all therapists know about it and it has been violated that so many times I can say from our own experience yeah I know we tried and we were denied but generally what I'm saying is in a crisis emergency situation those HIPAA laws do not apply you can break that confidentiality if somebody is in danger to themselves or somebody else I think these laws have changed a little bit last 10 years or 15 years. It has changed a little bit. The law something can change. थोड़ा change हुआ है तो. आजकल काफी बच्चे थेरेपिस्ट को इसलिए भी जानते हैं कि उनके पेरेंट्स बहुत कंट्रोलिंग है ते जी वो ये चीज थेरेपिस्ट को दस जान तो इनकार करते हैं और डरते मारे पेरेंट्स करके भी बहुत काफी बच्चे आजकल जानते हैं कि मेरी मॉम मैंने ये नहीं करन दिंदी मेरे डैड मैंने ये नहीं करन दिंदे मेरा ये इशू हैगा ते जो थेरेपिस्ट है ਤੁਹਾਨੂੰ ਦੱਸੇਗਾ ਹੀ ਨਹੀਂ because you are the mass so that is a very your point yes, you're right you're point in that No, but you know what? You can go for family therapy as well. Yeah. Like, you know, so कले जवान ਨੂੰ ਭੇਜਣ ਨਹੀਂ ਖਾਤੇ you can go as a collective family. ਤੇ ਫਿਰ ਉਹ ਤੁਹਾਨੂੰ ਵੀ ਥੈਰੇਪੀ ਦਿੰਦੇ ਨੇ ਤੇ ਬੱਚਿਆਂ ਨੂੰ ਵੀ ਦਿੰਦੇ ਆ and then ਬੱਚਿਆਂ ਨਾਲ obviously they talk ਤੇ ਵੀ ਕਿਹੜੀ ਗੱਲ you can do but then as a family they bring you together and say कि you know you need to work these things छोटा बच्चा हैगा yes you can go as family but one it become adult and adult says कि I don't want my family to be around because they may have a family issue sure as you said sure okay but
still now what I'm trying to say is a mind who is not healthy, how can they make a healthy decision to be involved over it? वो डॉक्टर साहब दसेंगे Yeah, that is I'll say one thing on this. Actually, अगर नाल पेरेंट्स होंगे या कोई घर दा बंदा होएगा ਤਾਂ ਜਿਹੜਾ ਉਹ patient ਹੈਗਾ he will not be ready to open up. The amount of openness which he can display with a doctor in privacy, that will be very disturbed. He will be there are many things I think ਸਾਡੇ ਅੰਦਰ ਮਤਲਬ ਕਿ I think ਅਸੀਂ ਜੋ ਬਾਹਰ ਅਸੀਂ ਜੋ ਦੱਸਦੇ ਆਪਣੇ ਆਪ ਨੂੰ ਉਹ ਤੋਂ ਖਰੇ ਮੈਂ 90% ਅਸੀਂ ਜਿਹੜਾ ਨਹੀਂ ਦੱਸਦੇ ਹਾਂਜੀ ਇਦਾਂ ਹੀ ਉਹ ਬੱਚੇ ਦਾ ਵੀ ਹੈ ਉਹਨੇ ਉਹ ਪੇਰੈਂਟਸ ਨਾਲ ਕਈ ਚੀਜ਼ਾਂ ਉਹ ਸਾਂਝੀਆਂ ਨਹੀਂ ਕਰਨੀਆਂ ਚਾਹੁੰਦਾ ਉਹਨਾਂ ਸਾਹਮਣੇ ਨਹੀਂ ਦੱਸਣਾ ਚਾਹੁੰਦਾ ਪਰ ਸਿਰਫ ਡਾਕਟਰ ਦੇ ਨਾਲ ਸਾਈਕੈਟ੍ਰਿਸਟ ਦੇ ਨਾਲ ਜਾਂ ਸਾਈਕੋਲੋਜਿਸਟ ਨਾਲ he is ready to open up ਇਹ ਮੇਰਾ ਐਕਸਪੀਰੀਅੰਸ ਹੈ he opened up with the doctor and a doctor also told him that don't ask him ਉਹਨਾਂ ਸਾਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਮੈਂ ਕਿਹਾ you don't force him ਸਭ ਤੋਂ ਪਹਿਲਾਂ ਤਾਂ ਜਿਹੜਾ ਪੇਸ਼ੈਂਟ ਹੈ ਸਾਡੇ ਕਿ ਵੀ ਇੱਕ ਪ੍ਰੋਬਲਮ ਹੈਗੀ ਹੈ ਕਿ ਆਪਣੇ ਜਿਹੜੇ ਬੱਚੇ ਹੈਗੇ ਨਾ ਉਹ ਕਹਿੰਦੇ ਜੀ ਮੈਂ ਇੰਡੀਅਨ ਡਾਕਟਰ ਕੋਲ ਨਹੀਂ ਜਾਣਾ ਹਾਂਜੀ ਹਾਂਜੀ ਮੈਂ ਗੋਰੇ ਕੋਲ ਜਾਣਾ ਹੈ ਹਾਂਜੀ ਹਾਂਜੀ I don't know ਇਹ ਕੀ ਜਿਹੜਾ ਇਹ ਵੀ ਮੈਂ ਦੋਨੇ ਪੁਆਇੰਟ ਤੇ ਹੁਣੇ ਗੱਲ ਕਰਦਾ I think ਉਹਨਾਂ ਤੁਸੀਂ ਵੀ ਕੁਝ ਕਹਿਣਾ ਸੀਗਾ Oh yeah, one quick question and it's kind of piggybacking off her point. It's sort of two-part. Obviously, we're speaking to people who are open-minded, who want to know more about this. But if you are a person who's struggling, one thing I found growing up, and now I'm much older, but like my parents didn't take it seriously. Or if I went to them and said, hey, this is happening at school, my parents only cared about the grade I brought home. They didn't care or not that they didn't care, they didn't understand how other factors were affecting me living in these countries. They would often say, well, when I was growing up in India, life was like this. And I was like, yeah, but all you and your classmates were facing this. I'm the only brown kid in my school. So how do we get our parents to understand that this is serious? That if I had a broken arm, you would take me to the hospital to get treatment. If there's something happening with my brain or emotionally, that it's just as important. I don't know how awareness ਦਾ ਹੀ ਹੈ ਇਸ lack of awareness ਵੀ ਨਾਲੇ ਉਹ ਵੀ the generation ਜਿਹੜੀ ਪਹਿਲੀ generation ਆਉਂਦੀ ਆ obviously they have their own struggles ਉਹਨਾਂ ਦਾ unfortunately ਇਹ ਹੋ ਜਾਂਦਾ ਵੀ ਉਦੋਂ survival mode ਹੀ ਉਹਨਾਂ ਦਾ ਹੁੰਦਾ ਬਈ ਕੰਮ ਕਰੀਏ ਨੌਕਰੀ ਕਰੀਏ ਬੱਚੇ ਬਸ ਸਕੂਲ ਲੱਗੇ ਹੋਣ ਵੀ ਆਪਾਂ day to day ਕਿਵੇਂ maintain ਕਰਦਾ so once they're out of the survival mode mentality that's when the psychology and that's where that kicks in once we're ਇਹ ਵੀ ਇੱਕ ਜਿਵੇਂ ਕਹਿ ਦਿੰਦੇ ਵੀ ਲਗਜ਼ਰੀ ਵੀ ਹੈ ਸਾਈਕੋਲੋਜੀ ਦੀ ਤਾਂ ਕਹਿੰਦੇ ਆ ਬਈ ਪਹਿਲੀ ਚੀਜ਼ ਐਜ਼ ਐਨ ਹਿਊਮਨ ਬੀਇੰਗਸ ਫਰਸਟ ਥਿੰਗ ਇਜ਼ ਸਰਵਾਈਵਲ ਸੋ ਦੈਟਸ ਵਾਈ ਇਨ ਥਰਡ ਵਰਲਡ ਕੰਟਰੀਜ਼ ਜਿੱਥੇ ਲਾ ਲਓ ਇੰਡੀਆ ਵੀ ਕਈ ਜਿਹੜੇ ਸਟਰੀਟਸ ਰਹਿੰਦੇ ਹੋਣਗੇ ਵੀ ਉਹਨਾਂ ਦਾ ਕੋਈ ਡਿਪਰੈਸ਼ਨ ਨਹੀਂ ਇਹ ਨਹੀਂ ਕਿ ਉਸ ਟਾਈਮ ਹੀ ਨਹੀਂ ਉਹ ਸੋਚਣ ਦਾ ਉਹਨਾਂ ਦਾ ਹੈਗਾ ਵੀ ਰੋਟੀ ਕਿੱਥੋਂ ਲੈਣੀ ਅੱਜ ਮੈਂ ਸੌਣਾ ਕਿੱਥੇ ਮੈਨੂੰ ਛੱਤ ਕਿੱਥੇ ਮਿਲਣੀ ਆ ਸੋ ਉਹ ਚੀਜ਼ ਤਾਂ ਪਹਿਲਾਂ ਪ੍ਰਾਇਮਰੀ ਆ ਸੋ ਆਈ ਥਿੰਕ ਦੈਟਸ ਦ ਮੈਂਟੈਲਿਟੀ ਉਹ ਜਨਰੇਸ਼ਨ ਆਉਂਦੀ ਆ and then ਜਿਹੜੀ second generation ਹੁੰਦੀ ਜਿਹੜੇ ਇੱਥੇ ਸਕੂਲ ਜਾਂਦੇ ਆ there's a huge disconnect ਵੀ ਉਹਨਾਂ ਨੂੰ ਪਤਾ ਨਹੀਂ ਇੱਥੇ ਕੀ ਹੁੰਦਾ ਆਪਾਂ ਨੂੰ ਪਤਾ ਨਹੀਂ ਉਹਨਾਂ ਨਾਲ ਕੀ ਹੋਇਆ ਵਾ so that ਤੇ ਨਾ ਕੋਈ ਕਮਿਊਨੀਕੇਸ਼ਨ ਇਦਾਂ ਹੁੰਦੀ ਹੈ ਵੀ ਚੱਲ ਗ੍ਰੇਡ ਵਧੀਆ that's it just good it's okay ਆਪਣੇ ਆਪ ਠੀਕ ਹੋ ਜਾਣਾ ਵਿਆਹ ਹੋ ਜਾਣਾ ਵਿਆਹ ਕਰਕੇ ਸਾਰਾ ਕੁਝ ਸੋਲਵ ਹੋ ਜਾਣਾ ਵਾ so ਇੰਨਾ ਕਿਸੇ ਦਾ so unfortunately a lot of ਸਾਡੇ ਨਾਲ ਵੀ ਇਦਾਂ ਹੋਇਆ ਸੀ ਵੀ ਇੱਥੇ second generation ਆ so we also went through the same stuff New York ਚ ਸੀਗਾ ਮੈਂ ਤਾਂ 9/11 ਟਾਈਮ ਵੀ so but it's just lack of awareness ਸੀਗਾ as with time ਪਹਿਲਾਂ ਤਾਂ ਲੱਗਦਾ ਵੀ ਸਾਡੇ ਪੇਰੈਂਟਸ ਇਦਾਂ ਹੀ ਪਰ ਉਹਨਾਂ ਦੀ ਵੀ I guess limited ਸੀਗੇ ਆਪਾਂ ਵੀ limited ਸੀ ਇਦਾਂ ਦੇ ਸੈਮੀਨਾਰ ਨਾਲ I think would be helpful with the upcoming generations and we're able to break that barrier communication at least I think we should ਸਾਨੂੰ ਚਾਹੀਦਾ ਤੁਹਾਨੂੰ ਜ਼ਿਆਦਾ ਬੋਲਣ ਦੀ ਸੁਣ ਸਕੇ ਤੇ ਪਰ ਇੱਕ ਮੈਂ ਪੁਆਇੰਟ ਆਊਟ ਕਰਨਾ ਚਾਹੁੰਦਾ ਕਿ ਹੁਣ ਫੈਮਿਲੀ ਛੋਟੀਆਂ ਹੋ ਰਹੀਆਂ ਨੇ ਪੇਰੈਂਟਸ ਕੰਮਾਂ ਤੇ ਜਾਂਦੇ ਆ ਕੰਮਾਂ ਤੋਂ ਘਰੇ ਆਉਂਦੇ ਰੋਟੀ ਕਿਵੇਂ ਪਕਾਉਣੀ ਆ ਆਪੋ ਆਪਣੇ ਫੋਨਾਂ 'ਚ ਫੈਮਿਲੀ ਵਿੱਚ ਇੱਕ ਦੂਜੇ ਲਈ ਟਾਈਮ ਨਹੀਂ ਦਿੱਤਾ ਜਾ ਰਿਹਾ ਬੱਚੇ ਆਪਣੇ ਪੇਰੈਂਟਸ ਕੋਲ ਨਹੀਂ ਬੈਠਣਾ ਚਾਹੁੰਦੇ ਕਿ ਉਹ ਆਪਣੇ ਕਮਰੇ 'ਚ ਖੁਸ਼ ਰਹਿੰਦੇ ਆ ਪੇਰੈਂਟਸ ਆਪਣੇ ਆਪ ਦੇ ਵਿੱਚ ਇੰਨੇ ਜ਼ਿਆਦਾ ਬਿਜ਼ੀ ਰਹਿੰਦੇ ਆ ਸਟ੍ਰੈਸਡ ਆਊਟ ਨੇ ਤਾਂ ਉਹ ਡਿਸਕਨੈਕਸ਼ਨ ਜਿਹੜੀ ਹੈ ਨਾ ਫੈਮਿਲੀ ਦਾ ਸਪੋਰਟਿੰਗ ਇਨਵਾਇਰਮੈਂਟ ਨਹੀਂ ਰਿਹਾ ਤੇ ਬੱਚੇ ਹੋਰ ਕਮਜ਼ੋਰ ਹੋਰ ਵੀਕ ਡਿਪਰੈਸਡ ਹੋ ਰਹੇ ਤੇ ਉੱਥੋਂ ਅੱਗੇ ਸਟੈਪ ਜਿਵੇਂ ਤੁਸੀਂ ਗੱਲ ਕਰ ਰਹੇ ਹੋ
ਹਾਂਜੀ ਨਹੀਂ ਮੈਂ ਤਾਂ ਇੱਥੇ ਮੈਨੂੰ 2-4 ਘੰਟੇ ਕੋਈ ਚੱਕਰ ਨਹੀਂ, ਤਾਂ ਵਧੀਆ ਗੱਲ ਆ, ਸਾਰੇ ਤੁਸੀਂ ਇੰਟਰਸਟ ਦੇ ਰਹੇ ਹੋ, ਮੇਰੇ ਲਈ ਤਾਂ ਵਧੀਆ ਹੀ ਆ। ਨਹੀਂ ਜੇ ਮੈਂ ਖਤਮ ਕਰਕੇ ਚਲੇ ਆਵਾਂ ਪਤਾ ਨਹੀਂ ਵੀ ਆਪਣਾ ਜੇ ਕੋਈ ਕਰ ਵੀ ਸਕੇ। ਸੋ ਮੈਂ ਤਾਂ ਵਧੀਆ ਸਾਰੇ ਪੁੱਛ ਰਹੇ ਸਵਾਲ ਜਵਾਬ, ਤੇ ਇਹਦੇ ਤੇ ਵੀ ਮੈਂ ਆਉਂਦਾ। ਸੋ ਉਹ ਆਪਣਾ ਉਹ ਪੁਆਇੰਟ ਤੇ ਮੈਂ ਆਉਂਦਾ। ਹੁਣ ਤੁਸੀਂ ਜਿਹੜਾ ਕਹਿੰਦੇ ਹਾਂਜੀ ਇਹਨਾਂ ਦੇ ਪੁਆਇੰਟ ਬੋਲਿਆ ਨਾ ਕਿ ਅਗਰ ਫੈਮਿਲੀ ਵੀ ਨਾਲ ਜਾਵੇ ਥੈਰੇਪਿਸਟ ਦੇ ਕੋਲ ਤੇ ਬੱਚੇ ਨੂੰ ਤਕਲੀਫ ਹੈ ਤੇ ਬੱਚਾ ਓਪਨਲੀ ਨਹੀਂ ਬੋਲਦਾ ਕਿਉਂਕਿ ਉਹ ਫੈਮਿਲੀ ਹਾਂਜੀ that is fine, I agree with that's right. लेकिन थेरेपिस्ट ਨੂੰ ਚਾਹੀਦਾ ਹੈ afterward अगर कोई बच्चा प्रेजेंट कर दे कि मेरी प्रॉब्लम फैमिली में है ये एजुकेशन है ये they should inform the family after that. करे करे बच्चा रह गया उन्होंने empathy that they have disclosed to us. They don't even do that because they say it is a private matter, you know. For instance, society tendency है ये. Most of us have say guns in home. They should tell the family ਵਿੱਚ ਵੀ ਗਨ ਨੂੰ ਅਫਾਜ਼ ਨਾ ਰੱਖ ਲਓ, ਉਹਨੂੰ ਲੋਡ ਕਰਕੇ ਨਾ ਰੱਖੋ, ਤੇ ਗੋਲੀਆਂ ਕਿਤੇ ਰੱਖੋ, ਗਨ ਕਿਤੇ ਹੋਰ ਰੱਖੋ। Even that they don't do that because under the pretext of privacy. Privacy is fine, but that's carried too far to point, but it is not. ਨਹੀਂ ਬਿਲਕੁਲ ਇਹ ਕਨਫਿਊਜ਼ ਹੋ ਜਾਂਦੀ ਹੈ ਕੰਮ। ਮੈਂ ਸਮਝਿਆ ਤੁਸੀਂ ਕੀ ਕਹਿੰਦੇ ਹੋ ਬਈ ਜ਼ਰੂਰੀ ਨਹੀਂ ਵੀ ਲਾ ਲਓ ਕਿਸੇ ਦਾ ਮੈਂ ਆਪਣੇ ਬੱਚੇ ਨੂੰ ਜੇ ਲੈ ਕੇ ਜਾਵਾਂ ਵੀ ਉਹਦੀ ਜੋ ਗੱਲਾਂ ਕਰਦੀ ਹੈ ਪ੍ਰਾਈਵੇਸੀ ਠੀਕ ਆ, ਪਰ ਮੈਨੂੰ ਬੇਸਿਕ ਨੌਲੇਜ ਤਾਂ ਦੇ ਸਕਦੇ ਆ ਵੀ ਜੇ ਤੁਹਾਡੇ ਜਿਨ੍ਹਾਂ ਨਹੀਂ ਅਵੇਅਰਨੈਸ ਹੈਗੀ ਲਾ ਲਓ ਵੀ ਆਪਣਾ ਜੇ ਘਰੇ ਗਨਸ ਨੇ ਜਾਂ ਫਾਇਰ ਆਰਮਸ ਨੇ ਉਹਨਾਂ ਨੂੰ ਅਨਲੋਡ ਕਰਕੇ ਰੱਖੋ, ਸੇਫ ਦੇ ਵਿੱਚ ਲੌਕ ਕਰਕੇ ਰੱਖੋ। ਇਹ ਮੈਂ ਬਾਅਦ 'ਚ ਵੀ ਗੱਲ ਕਰਦੀ ਸੀ ਪਰ ਆਪਾਂ ਆਲਰੇਡੀ ਹੁਣ ਇੱਥੇ ਕਰ ਲੈਂਦੇ ਹਾਂ ਵੀ ਇਹ ਹੁੰਦਾ ਇੱਕ ਪ੍ਰੀਵੈਂਟਿਵ ਮੈਜਰ ਹੁੰਦਾ ਇਹਦਾ ਸੁਸਾਈਡ ਦਾ ਵੀ ਜਦੋਂ ਵੈਨ ਯੂ ਇਨ ਦਾ ਮਾਈਂਡ ਸੈਟ 'ਚ ਜਦੋਂ ਆਪਾਂ ਹੋ ਜਾਂਦੇ ਆ ਵੀ ਨਹੀਂ ਹੁਣ ਮੈਨੂੰ ਲੱਗਦਾ ਮੈਨੂੰ ਕੋਈ ਰਾਹ ਨਹੀਂ ਦਿਸ ਰਿਹਾ ਕਿ ਮੈਨੂੰ ਕੁਛ ਕਰਨਾ ਹੀ ਪੈਣਾ, ਇੱਦਾਂ ਸਟੈਪ ਚੱਕਣਾ ਹੀ ਪੈਣਾ। ਉਹ ਜਿਹੜਾ ਹਾਈ ਲੈਵਲ ਜਿਹੜਾ ਹੁੰਦਾ ਵਾ ਉਹ ਕੁਛ ਪਲ ਲਈ ਵੀ ਹੁੰਦਾ। ਜੇ ਉਹ ਆਪਾਂ ਉਹ ਚੀਜ਼ ਨੂੰ ਡਿਲੇ ਕਰ ਦਈਏ ਜਾਂ ਆਪਣਾ ਐਕਸਟੈਂਡ ਕਰ ਦਈਏ ਉਹ ਫਿਰ ਜਿਹੜੀ ਉਹ ਇੰਪਲਸਿਵਿਟੀ ਜਿਹਨੂੰ ਆਪਾਂ ਕਹਿੰਦੇ ਨੇ ਉਹ ਘੱਟ ਲੱਗ ਜਾਂਦੀ ਹੈ ਜਿਵੇਂ ਕੁਛ ਪਲਾਂ ਨਾਲ। ਸੋ ਉਹਦਾ ਮਕਸਦ ਇਹੀ ਆ ਵੀ ਜੇ ਤੁਸੀਂ ਗਨਸ ਅਨਲੋਡ ਕਰਕੇ ਰੱਖੋ, ਲੌਕ ਲਾ ਕੇ ਰੱਖੋ, ਵੀ ਉਹ ਸਟੈਪ ਕਰਦੇ ਕਰਦੇ ਉਹਨੂੰ ਸੋਚਣਾ ਪੈਣਾ ਵਾ ਵੀ ਅੱਛਾ ਵੀ ਉਹ ਈਚ ਇੱਕ ਸਟਾਪਿੰਗ ਪੁਆਇੰਟ ਆ। ਸੋ ਜੇ ਕੋਈ ਗਨਸ ਹੈਗੀਆਂ ਫਾਇਰ ਆਪਣੇ ਘਰੇ ਹਥਿਆਰ ਹੈਗੇ ਨੇ ਵੀ ਉਹ ਕਹਿੰਦੇ ਅਨਲੋਡ ਕਰਕੇ ਰੱਖੋ, ਸੇਫ ਦੇ ਵਿੱਚ ਲੌਕ ਕਰਕੇ ਰੱਖੋ ਵੀ ਇੱਕ ਐਜ਼ ਅ ਸੇਫਟੀ। ਉਹਦਾ ਵੀ ਆਈ ਥਿੰਕ ਫਾਇਰ ਆਰਮ ਦੇ ਵਿੱਚ ਦੱਸਦੇ ਵੀ ਹੁੰਦੇ ਆ ਇਹ ਟੀਚਿੰਗ। ਸੋ ਇਹ ਵੀ ਇਸ ਡੈਫੀਨਿਟਲੀ ਇਹ ਗੱਲਾਂ ਦੱਸਣੀਆਂ ਚਾਹੀਦੀਆਂ ਨੇ। ਸੋ ਉਹ ਡਿਸਕਨੈਕਟ ਉੱਦਾਂ ਵੀ ਹੈਗਾ ਜਿੱਥੇ ਅਵੇਅਰਨੈਸ ਹੈਗੀ ਵੀ ਆ ਵੀ ਕਈ ਥੈਰੇਪਿਸਟ ਜਾਂ ਪ੍ਰੋਵਾਈਡਰਸ ਅਸੀਂ ਜ਼ਿਆਦਾ ਆਈ ਥਿੰਕ ਟੂ ਦਾ ਬੁੱਕ ਵੀ ਲੈ ਲੈਂਦੇ ਆ। ਇਹ ਚੀਜ਼ ਨੂੰ ਇੱਕ ਪ੍ਰੀਵੈਂਟ ਚਲੋ ਇਹ ਹੁਣ ਹੋ ਗਿਆ ਵੀ ਇਹ ਤੋਂ ਅੱਗੇ ਕਿਵੇਂ ਲਿਆ ਸਕਦੇ ਆ। ਇੱਕ ਵਾਰ ਤੁਸੀਂ ਆਪਣਾ ਕੰਸੈਂਟ ਸਾਈਨ ਕਰਾ ਸਕਦੇ ਆ ਥੈਰੇਪਿਸਟ ਤੋਂ ਆਪਦੇ ਬੱਚੇ ਦੇ ਨਾਲ ਵੀ ਮੈਨੂੰ ਜ਼ਰੂਰੀ ਨਹੀਂ ਵੀ ਇੱਦਾਂ ਵੀ ਕੁਛ ਪਰਸਨਲ ਗੱਲਾਂ ਦੱਸਣ ਦੀ ਲੋੜ ਆ, ਪਰ ਮੇਰੇ ਨਾਲ ਕੇਅਰ ਡਿਸਕਸ ਹੋ ਸਕਦੀ ਹੈ ਜੇ ਕੋਈ ਰਿਸਕ ਆ ਐਮਰਜੈਂਸੀ ਦੀ। ਉਹ ਪਰ ਤੁਹਾਨੂੰ ਪਹਿਲਾਂ ਆਪਣੀ ਫੈਮਿਲੀ ਨਾਲ ਗੱਲ ਕਰਨੀ ਪੈਣੀ ਉਹਨਾਂ ਦੀ ਹਾਮੀ ਨਾਲ ਹੀ ਬੱਚੇ ਦੇ ਵੀ ਆਪਾਂ ਤਾਂ ਮੈਂ ਕਰਾ ਰਿਹਾ, ਮੈਨੂੰ ਤੇ ਮੈਂ ਤੇਰਾ ਪਰਸਨਲ ਨਹੀਂ ਕੁਛ ਉਹ ਕਰਨਾ, ਬਸ ਜਸਟ ਐਟਲੀਸਟ ਜਿਹੜੀ ਰਿਸਕ ਲੈਵਲ ਦੀ ਕਮਿਊਨੀਕੇਸ਼ਨ ਜਾਇਜ਼ ਰਵੇ। ਸੋ ਇਹ ਆਪਾਂ ਕਰਾ ਸਕਦੇ ਆ। ਡਾਕਟਰ ਸਾਹਿਬ ਜਿਹੜਾ I don't know psychiatric level ਤੇ but counseling level ਤੇ we had to make a plan for suicide. ਹਾਂਜੀ if it was one of the things ਬਿਲਕੁਲ ਹਾਂਜੀ ਨਾ ਹੋਵੇ ਕੁਝ ਹਾਂਜੀ ਕੋਈ ਮੈਡੀਸਿਨਸ ਨਾ ਅਵੇਲੇਬਲ ਹੋਣ ਤੇ ਸਾਰਾ ਸਾਨੂੰ ਪਲਾਨ ਬਣਾਉਣਾ ਪੈਂਦਾ ਸੇਫਟੀ। ਹਾਂਜੀ ਬਿਲਕੁਲ ਕਾਉਂਸਲਿੰਗ ਲੈਵਲ ਹਾਂਜੀ ਨਹੀਂ ਸਾਰੀ ਗੱਲ ਤਾਂ ਹਰ ਲੈਵਲ ਤੇ ਹਾਂਜੀ ਇਹ ਐਮਰਜੈਂਸੀ 'ਚ ਵੀ ਜਾਂਦੇ ਆ, ਸੋਸ਼ਲ ਵਰਕਰ ਤੇ ਭਾਵੇਂ ਸਾਈਕੋਲੋਜਿਸਟ ਲੈਵਲ ਤੇ ਕਿਸੇ ਵੀ ਲੈਵਲ ਤੇ ਉਹ ਸੇਫਟੀ ਪਲਾਨ ਜਿਹੜਾ ਤੁਸੀਂ ਬਹੁਤ ਵਧੀਆ ਗੱਲ ਕਹੀ ਆ ਉਹ ਸੇਫਟੀ ਪਲਾਨ ਹੁੰਦਾ ਵਾ। ਜੇ ਕਿਸੇ ਨੂੰ ਰਿਸਕ ਹੈਗੀ ਆ ਉਹਦੇ ਵਿੱਚ ਆਪਾਂ ਦੇਖਣਾ ਵਾ ਵੀ ਮੇਰੇ ਵਾਰਨਿੰਗ ਸਾਈਨਸ ਕੀ ਆ। ਜਦੋਂ ਮੈਨੂੰ ਇੱਦਾਂ ਥਾਟਸ ਆਉਣ ਲੱਗ ਜਾਂਦੇ ਮੈਂ ਕੀ ਕਰਨ ਲੱਗ ਜਾਂਦਾ, ਮੈਨੂੰ ਬੇਚੈਨੀ ਹੋ ਜਾਂਦੀ ਆ ਜਾਂ ਮੈਨੂੰ ਲੱਗਦਾ ਮੈਂ ਇਕੱਲਾ ਹੋ ਜਾ ਜਾਂ ਵੀ ਕੁਛ ਜਾਂ ਮੈਨੂੰ ਲੱਗਦਾ ਮੈਂ ਗਨ ਚੱਕ ਲਾ। ਸੋ ਵਾਰਨਿੰਗ ਸਾਈਨ ਹੋ ਗਏ। ਫਿਰ ਤੁਸੀਂ ਆਇਡੈਂਟੀਫਾਈ ਕਰਨਾ ਵੀ ਮੈਂ ਕਿਹਦੇ ਨਾਲ ਕੰਫਰਟੇਬਲ ਕਰਨਾ ਫੀਲ ਕਰਦਾ ਵੀ ਮੈਂ ਫੋਨ ਕਰਾਂ ਉਸ ਵੇਲੇ, ਭਾਵੇਂ ਕੋਈ ਫੈਮਿਲੀ ਮੈਂਬਰ ਆ, ਕੋਈ ਫਰੈਂਡ ਆ, ਕੋਈ ਭਰਾ ਭੈਣ ਕਜ਼ਨ ਜੋ ਵੀ, ਜਾਂ ਥੈਰੇਪਿਸਟ ਆ ਤੁਹਾਡਾ, ਕੋਈ ਮੈਡੀਕਲ ਪ੍ਰੋਵਾਈਡਰ ਆ ਜਾਂ 911 ਮੈਨੂੰ ਪਤਾ ਹੀ ਨਹੀਂ, ਜਾਂ ਸੁਸਾਈਡ ਹੌਟਲਾਈਨ। ਸੋ ਉਹ ਲਿਖਾਉਂਦੇ ਨੇ ਉੱਥੇ ਉਸ ਚੀਜ਼ਾਂ ਜਿਵੇਂ। ਸੋ ਉਹਨੂੰ ਸੇਫਟੀ ਪਲਾਨ ਕਹਿ ਦਿੰਦੇ ਆ ਐਜ਼ ਐਨ ਐਟਲੀਸਟ ਅ ਰਿਮਾਈਂਡਰ ਵੀ ਇਹ ਨਹੀਂ ਵੀ ਉਹ ਵੀ ਤੁਹਾਨੂੰ ਪ੍ਰੋਟੈਕਟ ਕਰੂਗਾ, ਪਰ ਜਦੋਂ ਤੁਹਾਨੂੰ ਕੋਈ ਰਾਹ ਨਹੀਂ ਲੱਭਦਾ ਮੇ ਵੀ ਇਹ ਤੁਹਾਨੂੰ ਥੋੜੇ ਜਿਹੇ ਸਿਗਨਲਸ ਦੇ ਦੇਵੇ ਵੀ। I'm trying to put extra kind of, I'm hoping this could be reformed, an extra burden on a doctor. The person who's come to you, you recognize his sick mind. Yeah. How do you expect him to make a good, valid decision? Yeah. For
But doctors have very strong confidentiality. Doctors should have more They say can say that. that. ਉਹੀ ਆ ਸ਼ੁਰੂ ਤੋਂ ਫਿਰ ਉਸ ਆਪਾਂ ਥੋੜਾ ਜਿਹਾ ਡਾਕਟਰ ਸਾਹਿਬ ਇੰਟਰਰਪਟ ਨਹੀਂ ਕਰਨਾ we should let ਡਾਕਟਰ ਸਾਹਿਬ finish a little bit and then we'll come back to individual questions. Is that okay? I hope you don't mind. ਤਾਂ ਕਿ ਫਿਰ he has prepared a few things. ਨਹੀਂ ਕੋਈ ਨਹੀਂ ਬਿਲਕੁਲ ਹੀ ਸੋ ਪਰ ਮੈਂ ਕੁਇਕਲੀ ਦੇ ਦਿੰਦਾ ਦਿਮਾਗ ਚੋਂ ਨਾ ਨਿਕਲ ਜੀ ਗੱਲ ਮੇਰੇ ਸੋ ਇਹਦਾ ਇਹੀ ਹੋ ਜਾਂਦਾ ਆਪਣਾ ਸ਼ੁਰੂ ਤੋਂ ਕਰ ਕਿਉਂਕਿ ਇਹਦੀ ਫਲਿੱਪ ਸਾਈਡ ਇਹ ਆ ਵੀ ਉਹ ਅਬਿਊਜ਼ ਵੀ ਹੋ ਜਾਂਦੀ ਹੈ ਚੀਜ਼ ਜੇ ਫੈਮਿਲੀ ਤੋਂ ਕੰਸੈਂਟ ਲਈਏ ਵੀ ਲਾਟ ਆਫ ਟਾਈਮਸ ਵੀ ਆਪਣਾ ਇਸ਼ੂਜ਼ ਹੁੰਦੀਆਂ ਘਰ ਤੋਂ ਸ਼ੁਰੂ ਕਈ ਚੀਜ਼ਾਂ ਹੁੰਦੀਆਂ ਜਾਂ ਮੈਨੀਪੂਲੇਸ਼ਨ ਇਹ ਬਹੁਤ ਲੈਵਲ ਤੇ ਸੋ ਤਾਂ ਉਹ ਬਣਾਇਆ ਗਿਆ ਰਿਫਾਰਮ ਤਾਂ ਮੈਨੂੰ ਲੱਗਦਾ ਹੋਊਗਾ ਨਹੀਂ ਕਿ ਮੈਂ ਤਾਂ ਕਰ ਨਹੀਂ ਸਕਦਾ ਇਹ ਤਾਂ ਆਪਣਾ ਮੈਡੀਕਲ ਉੱਤੇ ਲੈਵਲ ਤੇ ਆ ਜਿਹੜੇ ਬੋਰਡਸ ਨੇ ਉਹ ਪਰ ਤੁਸੀਂ ਲਿਖ ਸਕਦੇ ਹੋ ਉਹਨਾਂ ਨੂੰ ਇਹ ਚੀਜ਼ ਬਾਰੇ ਪਰ ਇਹਦਾ ਕਰਨ ਦਾ ਤਰੀਕਾ ਕੀ ਆ ਵੀ ਜੇ ਉਹ ਕਹਿਣਾ ਵੀ ਉਂਗਲ ਟੇਢੀ ਕਰਕੇ ਕੀ ਕੰਮ ਕਰਾਉਣਾ ਵਾ ਵੀ ਹੈ ਤਾਂ ਭਲਾਈ ਲਈ ਸੋਚ ਰਹੇ ਤੁਸੀਂ ਸੋ ਇਹ ਆ ਵੀ ਬੱਚੇ ਦੇ ਨਾਲ ਸਹਿਮਤੀ ਨਾਲ ਤੁਸੀਂ ਸ਼ੁਰੂ 'ਚ ਰਿਲੀਜ਼ ਆਫ ਕੰਸੈਂਟ ਸਾਈਨ ਕਰਾ ਸਕਦੇ ਹੋ ਵੀ ਮੈਂ ਜੇ ਤੁਹਾਡੇ ਨਾਲ ਵੀ ਸਿੱਧੀ ਪ੍ਰੋਵਾਈਡਰ ਨਾਲ ਆਪਦੇ ਬੱਚੇ ਬਾਰੇ ਗੱਲ ਕਰ ਸਕਦਾ ਜਿਹੜਾ ਅਡਲਟ ਹੈਗਾ 18 ਔਰ 21 ਅੰਡਰ 18 ਦਾ ਤੁਸੀਂ ਕਰ ਸਕਦੇ ਆ ਬਈ ਜੇ ਕੋਈ ਰਿਸਕ ਦੀ ਇਸ਼ੂ ਆ ਕੋਈ ਰਿਸਕ ਸੇਫਟੀ ਦੀ ਇਸ਼ੂ ਆ ਸਾਨੂੰ ਦੱਸਿਆ ਜਾਵੇ ਇਸ ਬਾਰੇ ਸੋ ਤੁਸੀਂ ਆਪਣੇ ਬੱਚੇ ਦਾ ਸਹਿਮਤੀ ਨਾਲ ਗੱਲ ਕਰਕੇ ਉਹ ਕਰਾ ਸਕਦੇ ਤੁਸੀਂ ਵੀ ਸ਼ੁਰੂ ਤੋਂ ਵੀ ਟ੍ਰੀਟਮੈਂਟ ਸ਼ੁਰੂ ਕਰਾਉਣ ਦੇ ਨਾਲ ਨਾਲ ਵੀ ਇਹ ਵੀ ਸਾਡੀ ਕੰਸੈਂਟ ਕਰ ਦਿਓ ਵੀ ਬੱਚਾ ਸਹਿਮਤ ਆ ਸੋ ਬੱਚਾ ਅੱਗੇ ਦੱਸ ਸਕਦਾ ਆਪਦੇ ਪ੍ਰੋਵਾਈਡਰ ਨੂੰ ਵੀ ਤੁਸੀਂ ਇਹ ਗੱਲਾਂ ਨਾ ਸ਼ੇਅਰ ਕਰਿਓ ਮੇਰੇ ਮਾਪੇ ਨਾਲ ਜਾਂ ਇਹ ਕਰੋ ਪਰ ਸੇਫਟੀ ਦੀ ਤਾਂ ਫਿਰ ਉਹ ਦੱਸ ਸਕਦੇ ਤੁਹਾਨੂੰ ਸੋ ਆਪਣੇ ਜਿਹੜੇ ਵਾਰਨਿੰਗ ਸਾਈਨ ਆਪਾਂ ਦੀ ਗੱਲ ਚੱਲਦੀ ਸੀਗੀ ਸੋ ਕਈ ਆਪਾਂ ਆਲਰੇਡੀ ਗੱਲ ਕਰ ਚੁੱਕੇ ਆ ਵੀ ਮੂਡ ਚੇਂਜ ਹੋ ਜਾਣਾ ਜਾਂ ਥੋੜਾ ਉਦਾਸ ਹੋਣ ਲੱਗ ਜਾਣਾ ਜ਼ਿਆਦਾ ਜੇ ਬੰਦਾ ਪਹਿਲਾਂ ਜਿਹੜਾ ਜੇ ਉਹਨਾਂ ਨਾਰਮਲ ਇੱਧਰ ਆ ਜੇ ਡਾਊਨ ਹੋਣ ਲੱਗ ਗਏ ਕਈ ਉੱਦਾਂ ਹੀ ਥੋੜੇ ਨਹੀਂ ਬੋਲਦੇ ਹੁੰਦੇ ਸੋ ਜੋ ਵੀ ਤੁਹਾਡਾ ਰੈਗੂਲਰ ਆ ਉਹ ਤੋਂ ਜੋ ਚੇਂਜ ਹੋਇਆ ਵਾ ਜਾਂ ਇੱਕਦਮ ਹੀ ਜ਼ਿਆਦਾ ਹੀ ਬਿਨਾਂ ਗੱਲ ਤੋਂ ਖੁਸ਼ ਹੋ ਜਾਣਾ ਜਾਂ ਇੱਕਦਮ ਹੀ ਪਤਾ ਜਿਵੇਂ ਕੋਈ ਨਸ਼ਾ ਕੀਤਾ ਵਾ ਇੱਦਾਂ ਦੀ ਫੀਲਿੰਗ ਜੀ ਹੋਵੇ ਜੋ ਵੀ ਮਤਲਬ ਤੁਹਾਡੇ ਨਾਰਮਲ ਤੋਂ ਜੇ ਚੇਂਜ ਆ ਉਹ ਇੱਕ ਵਾਰਨਿੰਗ ਸਾਈਨ ਹੈ ਜ਼ਰੂਰੀ ਨਹੀਂ ਵੀ ਇਹਦਾ ਮਤਲਬ ਵੀ ਸੁਸਾਈਡਲ ਥਾਟਸ ਆ ਵੀ ਉਹ ਇੱਕ ਸਾਈਨ ਆ ਵੀ ਪੋਸਿਬਿਲਿਟੀ ਹੋ ਸਕਦੀ ਆ ਦੂਜਾ ਹੋ ਗਿਆ ਵੀ ਤੁਹਾਡਾ ਸੋਸ਼ਲ ਇੱਕਦਮ ਹੀ ਚੇਂਜ ਕਰਤਾ ਜੇ ਤੁਸੀਂ ਸੋਸ਼ਲ ਜ਼ਿਆਦਾ ਹੈਗੇ ਆ ਤਾਂ ਇੱਕਦਮ ਹੀ ਆਪਣੇ ਕਮਰੇ 'ਚ ਹੀ ਰਹਿਣ ਲੱਗ ਗਏ ਕਿਸੇ ਨਾਲ ਕੋਈ ਗੱਲ ਨਹੀਂ ਕਰਦੇ ਖਾਣਾ ਪੀਣਾ ਘਟਾਤਾ ਨੀਂਦ ਤੁਹਾਡੀ ਉਲਟ ਪੁਲਟ ਹੋਈ ਪਈ ਆ ਜਾਂ ਸੌਂਦੇ ਆ ਜਾਂ ਦਿਨੇ ਸੌਣ ਲੱਗ ਗਏ ਜਾਂ ਸਲੀਪ ਸਾਈਕਲ ਸਾਰਾ ਚੇਂਜ ਹੋ ਗਿਆ ਇਹ ਵੀ ਹੈਗਾ ਜਾਂ ਸਬਸਟੈਂਸ ਯੂਜ਼ ਹੁਣ ਤਾਂ ਮੈਰੀਜੁਆਨਾ ਐਲਕੋਹਲ ਤਾਂ ਬਹੁਤ ਈਜ਼ੀਲੀ ਅਵੇਲੇਬਲ ਨੇ ਨਿਕੋਟੀਨ ਵੇਪਿੰਗ ਜਿਹੜੀ ਆ ਇਹ ਤਾਂ ਸਭ ਹੁਣ ਮੇਰਾ 10 ਸਾਲ ਦੇ ਨਿਆਣੇ ਈਜ਼ੀਲੀ ਕਰੀ ਜਾ ਰਹੇ ਸਾਰਾ ਕੁਛ ਐਟਲੀਸਟ ਜਿਹੜੇ ਮੈਂ ਤਾਂ ਨਹੀਂ ਕੋਈ ਆਪਣਾ ਸਾਊਥ ਏਸ਼ੀਅਨ ਫੈਮਿਲੀ ਇੰਨੀ ਨਹੀਂ ਦੇਖੀਆਂ ਪਰ ਜਿਹੜੀ ਆਪਣੇ ਆਮ ਨੇ ਇੱਥੇ ਆਪਣੇ ਗੋਰੇ ਕਾਲੇ ਹਿਸਪੈਨਿਕ ਸਾਰੇ ਸੋ ਤੇ ਉਹ ਤਾਂ 8 9 10 ਸਾਲ ਤੋਂ ਆਮ ਹੀ ਹੋਇਆ ਪਿਆ ਤਾਂ ਕੰਮ ਨਿਕੋਟੀਨ ਜਿਹੜੀ ਵੇਪਿੰਗਸ ਤੋਂ ਸ਼ੁਰੂ ਹੋ ਕੇ ਤੇ ਮੈਰੀਜੁਆਨਾ ਯੂਜਲੀ ਵੀ ਬਾਥਰੂਮਾਂ 'ਚ ਚਲੇ ਜਾਂਦੇ ਆ ਸਕੂਲੇ ਵੀ ਸੋ ਇਹ ਜੇ ਇਹ ਚੀਜ਼ਾਂ 'ਚ ਇੰਗੇਜ ਕਰਨ ਲੱਗ ਜਾਣ ਉਹ ਵੀ ਵਾਰਨਿੰਗ ਸਾਈਨ ਆ ਵੀ ਇਸ ਚੀਜ਼ ਦੀ ਲੋੜ ਕਿਉਂ ਪੈ ਰਹੀ ਆ ਵੀ ਮੈਂਟਲ ਸਟ੍ਰੈਸ ਇੰਨੀ ਆ ਵੀ ਕੁਛ ਚਾਹੀਦਾ ਵੀ ਸ਼ਟ ਡਾਊਨ ਕਰ ਦੋ ਵੀ ਸੋਚਣਾ ਨਾ ਪਵੇ ਦੀ ਅਦਰ ਹੋਰ ਚੀਜ਼ਾਂ ਹੋ ਸਕਦੀਆਂ ਨੇ ਲੈਟਸ ਸੇ ਸਮਬਡੀ ਨੇ ਆਲਰੇਡੀ ਇਨ ਦਾ ਪਾਸਟ ਟਰਾਈ ਕੀਤਾ ਹੋਇਆ ਕੁਛ ਕੋਈ ਵੀ ਸੈਲਫ ਹਾਰਮ ਹੋ ਗਿਆ ਜਾਂ ਕੋਈ ਕੱਟ ਕਰਦੇ ਆ ਜਾਂ ਕਿਸੇ ਨੇ ਉੱਦਾਂ ਸੋਚਿਆ ਹੋਵੇ ਵੀ ਗਨ ਨਹੀਂ ਚੱਕੀ ਹੋਵੇ ਪਰ ਰੱਖਤੀ ਹੋਵੇ ਮਤਲਬ ਕੋਈ ਵੀ ਜੇ ਕਦਮ ਚੱਕਿਆ ਵੀ ਹੋਵੇ ਜਾਂ ਹੈਂਗ ਕਰਨਾ ਵਾ ਜਾਂ ਰੱਸੀ ਬਾਰੇ ਸੋਚਣਾ ਜਾਂ ਕੁਛ ਵੀ ਜੇ ਆਲਰੇਡੀ ਤੁਸੀਂ ਉੱਥੇ ਪਹੁੰਚ ਚੁੱਕੇ ਹੋ ਉਹ ਵੀ ਇੱਕ ਵਾਰਨਿੰਗ ਸਾਈਨ ਹੈਗਾ ਵਾ ਵੀ ਤੁਸੀਂ ਆਲਰੇਡੀ ਸੋਚਣ ਲੱਗ ਗਏ ਪਲਾਨ ਕੀ ਆ ਮੇਰਾ ਇੱਕ ਤਾਂ ਹੋ ਗਿਆ ਵੀ ਮੇਰਾ ਜੀ ਨਹੀਂ ਕਰ ਰਿਹਾ ਜਾਣ ਨੂੰ ਵੀ ਮੈਂ ਕੁਛ ਕਰ ਫਿਰ ਉਸ ਪਹਿਲਾ ਸਟੈਪ ਹੋ ਗਿਆ ਮੇਰਾ ਜੀ ਕਰਦਾ ਮੈਂ ਜਾਵਾਂ ਨਾ ਮੈਂ ਕਿਉਂ ਜਿਉਂ ਨਾ ਫਿਰ ਉਸ ਤੋਂ ਅਗਲਾ ਸਟੈਪ ਹੋ ਜਾਂਦਾ ਮੈਂ ਵੀ ਆਪਣੀ ਲਾਈਫ ਖਤਮ ਕਰਨਾ ਚਾਹੁੰਦਾ ਮੈਨੂੰ ਜੀ ਕਰਦਾ ਵੀ ਜੇ ਮੈਂ ਖਤਮ ਕਰਦਾ ਸਭ ਸੌਖਾ ਹੋ ਜਾਊਗਾ ਸ਼ਾਇਦ ਨਾ ਹੋਊਗਾ ਪਰ ਫਿਰ ਉਸ ਤੋਂ ਅਗਲਾ ਸਟੈਪ ਹੋ ਜਾਂਦਾ ਹਾਂ ਮੈਨੂੰ ਲੱਗਦਾ ਮੈਂ ਕਰੂੰਗਾ ਇਹ ਤੇ ਉਸ ਤੋਂ ਅਗਲਾ ਸਟੈਪ ਹੋ ਜਾਂਦਾ ਜੇ ਤੁਸੀਂ ਪਲਾਨ ਸੋਚਣ ਲੱਗ ਜਾਂਦੇ ਹੋ ਜੇ ਸਪੈਸੀਫਿਕ ਚੀਜ਼ਾਂ ਜਿਵੇਂ ਮੈਂ ਕਿਵੇਂ ਕਰੂੰਗਾ ਮੈਂ ਜੰਪ ਕਰੂੰਗਾ ਜਾਂ ਗਨ ਯੂਜ਼ ਕਰੂੰਗਾ ਜਾਂ ਓਵਰਡੋਜ਼ ਕਰੂੰਗਾ ਜਿਹੜੀ ਦਵਾਈਆਂ ਨਾਲ ਕਈ ਵਾਰ ਓਵਰਡੋਜ਼ ਹੋ ਜਾਂਦਾ ਵਾ ਸੋ ਜੋ ਪਲਾਨ ਸੋਚਣ ਲੱਗ ਜਾਂਦੇ ਆ ਤਾਂ ਮਤਲਬ ਤੁਸੀਂ ਹੋਰ ਡੂੰਘਾਈ 'ਚ ਵੜ ਗਏ ਵੀ ਅਸੀਂ ਇੰਟਰਨੈਟ ਤੇ ਸਰਚ ਕਰਨ ਲੱਗ ਜਾਂਦੇ ਆ ਵੀ ਕਿਵੇਂ ਕਰੀਏ ਵੀ ਸੋ ਉਹ ਵੀ ਬਹੁਤ ਵੱਡਾ ਵਾਰਨਿੰਗ ਸਾਈਨ ਹੋ ਜਾਂਦਾ ਲਾਈਕ ਤੇ ਇਹ ਚੀਜ਼ ਸ਼ਾਇਦ ਕਈ ਵਾਰ ਨਹੀਂ ਪਤਾ ਚੱਲਦੀ ਜਿਹੜਾ ਵੀ ਉਹ ਬੰਦਾ ਆਪਣੇ ਆਪ ਹੀ ਜੋ ਸਰਚ ਕਰਦਾ ਹੋਵੇ
ਤੇ ਜੇ ਤੁਹਾਨੂੰ ਲੱਗਦਾ ਮਹਿਸੂਸ ਹੋ ਰਿਹਾ ਵੀ ਕੁਛ, ਕਈ ਵਾਰ ਆਪਾਂ ਅੱਖਰ ਨਹੀਂ ਦੱਸ ਸਕਦੇ ਪਰ ਅੰਦਰੋਂ ਗੱਟ ਫੀਲਿੰਗ ਦੱਸਣ ਲੱਗ ਜਾਂਦੀ ਕੁਛ ਗੜਬੜ ਜਿਹਾ ਲੱਗ ਰਿਹਾ ਮੈਨੂੰ ਕੰਮ, ਪਰ ਆਪਾਂ ਵਰਬਲੀ ਨਹੀਂ ਦੱਸ ਸਕਦੇ ਕੀ ਹੋ ਰਿਹਾ, ਪਰ ਫੀਲਿੰਗ ਜਿਹੜੀ ਆਪਣੀ ਗੱਟ ਫੀਲਿੰਗ ਹੁੰਦੀ ਆ ਆਪਾਂ ਸੈਂਸ ਕਰਨ ਲੱਗ ਜਾਂਦੇ ਹਾਂ, ਜਿਹੜੀ ਆਵੇ ਦਾ ਐਨਰਜੀ ਕਹਿ ਦਿੰਦੇ ਆ, ਆਪਾਂ ਇਹਨੂੰ ਇੱਦਾਂ ਕਹਿ ਦਿੰਦੇ ਵੀ ਕੁਛ ਲੱਗ ਰਿਹਾ, ਕੁਛ ਸਹੀ ਨਹੀਂ ਲੱਗ ਰਿਹਾ। ਸੋ ਆਪਾਂ ਕਿਵੇਂ ਪੁੱਛ ਸਕਦੇ ਹਾਂ ਹੁਣ? ਮੈਂ ਕਿਹਾ ਭਾਈ ਤੁਸੀਂ ਕਿਹਾ ਸੀਗਾ ਵੀ ਆਪਾਂ ਸਿੱਧਾ ਹੀ ਪੁੱਛ ਸਕਦੇ ਹਾਂ, ਇਹ ਝਿਜਕਣ ਦੀ ਲੋੜ ਨਹੀਂ ਹੈਗੀ ਕੋਈ। ਕਈ ਵਾਰ ਇੱਦਾਂ ਵੀ ਲੱਗਦਾ ਜੇ ਆਪਾਂ ਪੁੱਛਾਂਗੇ ਸ਼ਾਇਦ ਵਾਕਈ ਕਰ ਦੂਗਾ ਕੁਛ, ਜਾਂ ਕਰ ਦੂਗੀ। ਜਿਹੜਾ ਮੂਹਰਲਾ ਬੰਦਾ ਹੁੰਦਾ ਉਹ ਐਕਚੁਅਲੀ ਵੇਟ ਕਰਦਾ ਹੁੰਦਾ ਵੀ ਸ਼ਾਇਦ ਕੋਈ ਪੁੱਛੇ, ਵੀ ਮੌਕਾ ਵੀ ਮਿਲੇ ਕੁਛ ਕਹਿਣ ਦਾ, ਜਾਂ ਆਲਰੇਡੀ ਹਿੰਟ ਕਈ ਵਾਰ ਇੱਦਾਂ ਦੇ ਡ੍ਰੌਪਸ ਹੋ ਜਾਂਦੇ ਨੇ ਗੱਲਾਂ ਬਾਤਾਂ 'ਚ। ਕਈ ਵਾਰ ਆਪਾਂ ਹੀ ਨਹੀਂ ਪ੍ਰੀਪੇਅਰਡ ਹੁੰਦੇ ਉਹ ਗੱਲ ਨੂੰ ਅੱਗੇ ਕਰਨ ਨੂੰ, ਕਿਉਂਕਿ ਆਪਾਂ ਨੂੰ ਆਪ ਡਰ ਹੁੰਦਾ ਵਾ ਜੇ ਮੈਂ ਹੋਰ ਪੁੱਛੂੰਗਾ ਜਾਂ ਕੁਛ ਸ਼ਾਇਦ ਹੋਰ ਨਾ ਸੋਚਣ ਲੱਗ ਜਾਏ ਜਾਂ ਸੋਚਣ ਲੱਗ ਜਾਵੇ ਵੀ। ਸੋ ਸਿੱਧਾ ਪੁੱਛ ਬੇਸਡ ਔਨ ਵੀ ਕੰਫਰਟ ਲੈਵਲ ਕਿਵੇਂ ਆਪਾਂ ਪੁੱਛ ਸਕਦੇ ਹਾਂ ਵੀ ਮੈਨੂੰ ਇੱਦਾਂ ਮਹਿਸੂਸ ਹੋ ਰਿਹਾ ਵੀ ਕੁਛ ਚੇਂਜ ਹੋ ਗਿਆ, ਵੀ ਇਹਨੂੰ ਆਪਾਂ ਜੇ ਕੋਈ ਹੈਗੀ ਇਸ਼ੂ ਆ ਵੀ ਜੇ ਤੂੰ ਮੈਨੂੰ ਭਾਵੇਂ ਮੇਰੇ ਨਾਲ ਸ਼ੇਅਰ ਕਰ ਲਾ, ਜੇ ਤੈਨੂੰ ਕਿਸੇ ਹੋਰ ਚੀਜ਼ ਦੀ ਕਿਸੇ ਹੋਰ ਨਾਲ ਸ਼ੇਅਰ ਕਰਨਾ ਚਾਹੁੰਦਾ ਉਹ ਵੀ ਮੈਨੂੰ ਦੱਸ ਦੇ ਵੀ ਅਸੀਂ ਕਿਵੇਂ ਹੈਲਪ ਕਰ ਸਕਦੇ ਹਾਂ ਡਾਇਰੈਕਟਲੀ ਵੀ। ਫਿਰ ਜੇ ਤੁਹਾਨੂੰ ਲੱਗਦਾ ਹੋਰ ਡੂੰਘੀ ਗੱਲ ਪਹੁੰਚੀ ਹੋਈ ਆ ਵੀ ਜੇ ਤੇਰੇ ਦਿਮਾਗ 'ਚ ਕੀ ਇੱਦਾਂ ਦੇ ਖਿਆਲ ਆਉਂਦੇ ਨੇ ਕਿ ਮੈਂ ਆਪਣੀ ਲਾਈਫ ਐਂਡ ਕਰਾਂ, ਤੇ ਜੇ ਤੇ ਇਹ ਵੀ ਆ ਵੀ ਜੇ ਪੁੱਛ ਰਹੇ ਆਪਾਂ ਫਿਰ ਆਪਾਂ ਮੂਹਰੇ ਲੈਕਚਰ ਵੀ ਨਹੀਂ ਦੇਣਾ, ਬਈ ਜੱਜਮੈਂਟ ਵੀ ਨਹੀਂ ਕਰਨੀ, ਉਦੋਂ ਫਿਰ ਸੁਣਨਾ ਪੈਣਾ। ਭਾਵੇਂ ਕਈ ਗੱਲਾਂ ਆਪਾਂ ਨੂੰ ਨਹੀਂ ਠੀਕ ਲੱਗੇ ਸੁਣਨ ਨੂੰ, ਬਹੁਤ ਭਾਰੀਆਂ ਗੱਲਾਂ ਹੋਣਗੀਆਂ ਤੇ ਆਪਣਾ ਨੈਚੁਰਲ ਆਪਾਂ ਕਿੱਕਨ ਹੋ ਜਾਣਾ, ਪਰ ਨਹੀਂ ਆਪਾਂ ਤੂੰ ਇੱਦਾਂ ਕਿਉਂ ਕਰਦਾ ਇੰਨਾ ਕੁਛ, ਤਾਂ ਆਪਾਂ ਆਪਣੇ ਵੱਲੋਂ ਤਾਂ ਮੋਟੀਵੇਸ਼ਨ ਦੇਣ ਦੀ ਕੋਸ਼ਿਸ਼ ਕਰਦੇ ਆ, ਨਹੀਂ ਤੈਨੂੰ ਰੱਬ ਨੇ ਤਾਂ ਇੰਨਾ ਕੁਛ ਦਿੱਤਾ ਦੇ ਆਪਣਾ ਆਪਾਂ ਇੱਦਾਂ ਹੈਗੇ ਆ ਇੱਦਾਂ। ਸੋ ਉਹ ਗੱਲ ਫਿਰ ਉਹ ਮੂਹਰਲੇ ਲਈ ਉਹ ਡਿਸਮਿਸ ਹੋ ਜਾਂਦੀ ਹੈ ਵੀ ਅੱਛਾ ਫਿਰ ਉਹ ਮੇਰੀ ਸਮਝ ਹੀ ਨਹੀਂ ਗਈ ਗੱਲ ਵੀ, ਭਾਵੇਂ ਆਪਾਂ ਅਗਰੀ ਕਰੀਏ ਜਾਂ ਨਾ ਕਰੀਏ। ਸੋ ਆਪਣਾ ਜੌਬ ਇਹ ਨਹੀਂ ਵੀ ਆਪਾਂ ਤੇ ਅਗਰੀ ਕਰਦੇ ਨਹੀਂ ਕਰਦੇ, ਬਸ ਸੁਣਨਾ ਵਾ, ਇੰਨਾ ਹੀ ਵੀ ਕੰਫਰਟ ਲੈਵਲ ਹੋਵੇ ਵੀ ਜੇ ਕੋਈ ਮੂਹਰੇ ਗੱਲ ਕਰਦਾ ਵਾ ਆਪਾਂ ਵੀ ਉਹ ਡੋਰ ਖੁੱਲ੍ਹਾ ਰੱਖੀਏ ਵੀ ਭਾਵੇਂ ਮੈਨੂੰ ਉਹ ਗੱਲ ਵਧੀਆ ਲੱਗੇ ਜਾਂ ਨਾ ਲੱਗੇ ਪਰ ਮੈਂ ਸੁਣ ਲੂੰਗਾ। ਤੇ ਹੁਣ ਸੁਣਨ ਤੋਂ ਬਾਅਦ ਫਿਰ ਮੈਂ ਆਪਾਂ ਸਲਾਹ ਕਰਕੇ ਵੀ ਅਗਲਾ ਬੈਸਟ ਸਟੈਪ ਕੀ ਆ। ਇਹ ਐਜ਼ ਐਨ ਓਪਨਿੰਗ ਇੰਨਾ ਈਜ਼ੀ ਵੀ ਨਹੀਂ ਹੁੰਦਾ, ਇੰਨਾ ਵੀ ਜਿਵੇਂ ਆਪਾਂ ਕਹਿ ਦਿੰਦੇ ਇੰਨੇ ਨਾਲ ਹੀ ਹੋ ਜਾਊਗਾ। ਐਜ਼ ਜਸਟ ਸਮ ਆਫ ਦ ਬਿਗਿਨਿੰਗ ਸਟੈਪਸ ਨੇ, ਹੋਪਫੁਲੀ ਵੀ ਇਹ ਕੁਛ ਡੋਰ ਖੋਲ ਸਕੇ ਵੀ। ਕਈ ਵਾਰ ਤਾਂ ਨਹੀਂ ਪ੍ਰੈਡਿਕਟੇਬਲ ਇੰਨਾ ਹੁੰਦਾ, ਉਹ ਹੋਰ ਥੋੜੀ ਡੂੰਘੀਆਂ ਲੈਵਲ ਤੇ ਹੋ ਜਾਂਦੀ, ਜਿਵੇਂ ਚਾਈਲਡਹੁੱਡ ਤੋਂ ਹੋ ਜਾਂਦਾ, ਟਰਾਮਾ ਹੁੰਦੇ ਆ ਉਹ ਇਨ ਟਰਮਸ ਆਫ ਵਾਈ ਇੱਥੇ ਤੱਕ ਪਹੁੰਚ ਜਾਂਦੀਆਂ ਗੱਲਾਂ। ਤੇ ਸੇਫਟੀ ਪਲਾਨ ਦੀ ਵੀ ਗੱਲ ਆਪਾਂ ਤੁਸੀਂ ਬ੍ਰਿੰਗ ਅਪ ਕੀਤੀ ਸੀ। ਸੋ ਲੈਟਸ ਸੇ ਹੁਣ ਕੋਈ ਕਹਿੰਦਾ ਹਾਂ ਵੀ ਆਈ ਡੂ ਫੀਲ ਵੀ ਮੇਰੇ ਕੋਲ ਸੁਸਾਈਡਲ ਥਾਟਸ ਹੈਗੇ ਨੇ, ਹੁਣ ਕੀ ਕੀਤਾ ਜਾਵੇ? ਲੈਟਸ ਸੇ ਆਪਾਂ ਉੱਥੇ ਸੋ ਫਿਰ ਹੋ ਜਾਂਦਾ ਵੀ ਰਿਸਕ ਲੈਵਲ ਕਿੰਨਾ, ਇਸ ਦੇ ਵੀ ਮੈਨੂੰ ਕਦੇ ਥਾਟਸ ਹੁੰਦੇ ਆ ਪਰ ਮੈਨੂੰ ਕੋਈ ਹੈਲਪ ਚਾਹੀਦੀ ਆ ਜਾਂ ਮੈਂ ਹੁਣੇ ਕਰ ਲੱਗਿਆ। ਸੋ ਐਮਰਜੈਂਸੀ ਕਿੰਨੀ ਆ? ਜੇ ਤਾਂ ਸਭ ਤੋਂ ਜੇ ਐਮਰਜੈਂਸੀ ਆਪਾਂ ਸੋਚੀ ਮੈਂ ਹੁਣੇ ਕਰ ਲੱਗਿਆ, ਫਿਰ ਤੁਸੀਂ ਹਸਪੀਟਲ ਲੈ ਕੇ ਜਾਓ। ਆਪ ਨਾ ਆਪਾਂ ਜੱਜ ਬਣੀਏ ਵੀ ਮੈਂ ਤੈਨੂੰ ਕਿਵੇਂ ਸਾਂਭ ਲੂੰਗਾ, ਮੈਂ ਤੈਨੂੰ ਤੇਰੀ ਦੇਖਭਾਲ ਕਰ ਰਿਹਾ, ਮੈਂ ਦੇਖਦਾ ਵਾਂ। ਹਸਪੀਟਲ ਦਾ ਮਕਸਦ ਇਹੀ ਹੁੰਦਾ ਵੀ ਜਿਹੜਾ ਇੰਪਲਸਿਵਿਟੀ ਦਾ ਜਿਹੜਾ ਮੌਕਾ ਹੁੰਦਾ ਵੀ ਜਦੋਂ ਮੈਨੂੰ ਲੱਗਦਾ ਮੈਂ ਕਰ ਹੀ ਦੇਣਾ ਵਾ, ਉਹਨੂੰ ਆਪਾਂ ਡਿਲੇ ਕਰ ਦਈਏ ਵੀ ਹਸਪੀਟਲ ER 'ਚ ਫਿਰ ਉਹ ਤੁਹਾਨੂੰ ਮੋਨੀਟਰ ਕਰਨਗੇ, ਫਿਰ ਦੇਖਣਗੇ ਜੇ ਹੋਰ ਹਸਪੀਟਲਾਈਜੇਸ਼ਨ ਦੀ ਲੋੜ ਹੈਗੀ ਕਿ ਨਹੀਂ। ਉੱਥੇ ਵੀ ਫਿਰ ਸਟਿਗਮਾ ਆ ਜਾਂਦਾ ਆਪਣਾ ਬਈ ਆਪਣਾ ਜਿਹੜੇ ਇੱਥੇ ਇਨਪੇਸ਼ੈਂਟ ਹਸਪੀਟਲ ਨੇ ਵੀ ਉਹ ਤਾਂ ਪਾਗਲਖਾਨਾ ਵਾ, ਉਹ 'ਚ ਪਾ ਦਾ। ਪਰ ਉਹਦੇ 'ਚ ਜਿੱਦਾਂ ਮੈਂ ਕਿਹਾ ਆਪਾਂ ਜਿੱਥੇ ਵੀ ਆਪਾਂ ਜੌਬ ਕਰਦੇ ਹੋਵਾਂਗੇ ਆਪਣੇ ਆਲੇ ਦੁਆਲੇ ਜਿੰਨੇ ਵੀ ਲੋਕ ਨੇ, ਬਹੁਤ ਜਾਣੇ ਨਾਲ ਆਲਰੇਡੀ ਟ੍ਰੀਟਮੈਂਟ ਲਈਆਂ ਵੀ ਹੁੰਦੀਆਂ ਨੇ। ਜੋ ਸਾਡੇ ਕੋਲ ਇਨਪੇਸ਼ੈਂਟ ਹਸਪੀਟਲ ਹੁੰਦੇ ਨੇ, ਮੇਰੇ ਵਰਗੇ ਤੁਹਾਡੇ ਵਰਗੇ ਇੱਦਾਂ ਦੇ ਬਹੁਤ ਪੇਸ਼ੈਂਟ ਹੁੰਦੇ ਨੇ ਜਿਨ੍ਹਾਂ ਲਾਈਫ 'ਚ ਬਸ ਕਈ ਵਾਰ ਇੱਦਾਂ ਦੇ ਹਾਦਸੇ ਹੋ ਜਾਂਦੇ, ਇੱਦਾਂ ਦੀ ਸਟਰਗਲ ਹੁੰਦੀ ਆ ਵੀ ਬ੍ਰੇਕਿੰਗ ਪੁਆਇੰਟਸ ਹੋ ਜਾਂਦੇ ਅਨਫੋਰਚੂਨੇਟਲੀ। ਵੀ ਆਪਾਂ ਨੂੰ ਆਪ ਹੀ ਜੇ ਸਟਿਗਮਾ ਇਹਦਾ ਘਟਾ ਸਕਦੇ ਆ ਵੀ ਲੋੜ ਹੈਗੀ, ਹੈਲਪ ਹੈਗੀ, ਅਸੀਂ ਓਕੇ ਲੈਟਸ ਗੈਟ ਦੈਮ ਰੈਦਰ ਦੈਨ ਵੀ ਆਪਾਂ ਬਾਅਦ 'ਚ ਅਫਸੋਸ ਕਰੀਏ ਕਿਸੇ ਗੱਲ ਦਾ। ਤੇ ਜੇ ਮਤਲਬ ਐਮਰਜੈਂਸੀ ਸਿਚੁਏਸ਼ਨ ਨਹੀਂ ਹੈਗੀ, ਇਹਦੇ 'ਚ ਇੱਕ ਹੋਰ ਵੀ ਮੈਂ ਗੱਲ ਕਰ ਦਿੰਦਾ ਐਮਰਜੈਂਸੀ 'ਚ। ਲੈਟਸ ਸੇ ਕੋਈ ਕਹਿੰਦਾ ਵੀ ਭਾਵੇਂ ਅਡਲਟ ਹੋਵੇ, ਨਹੀਂ ਮੈਂ ਤਾਂ ਕਰ ਦੇਣਾ ਅੱਜ ਰਾਤ ਨੂੰ ਵੀ ਕੁਛ ਮੈਂ ਕਰ ਦੇਣਾ, ਪਲਾਨ ਦੱਸਤਾ ਮੈਂ ਇਹ ਕਰਨਾ ਜੋ ਵੀ ਆ। ਤੁਸੀਂ ਕਹਿੰਦੇ ਚੱਲ ਆਪਾਂ ਹਸਪੀਟਲ ਚੱਲੀਏ, ਨਾ ਮੈਂ ਤਾਂ ਜਾਣਾ ਨੀਗਾ, ਤੂੰ ਕੌਣ ਹੁੰਦਾ ਮੈਨੂੰ ਰੋਕਣ ਵਾਲਾ? ਤੇ ਉਹ 'ਚ ਤੁਸੀਂ ਕੀ ਕਰ ਸਕਦੇ? ਐਟਲੀਸਟ ਮਿਸ਼ੀਗਨ 'ਚ ਹਰ ਸਟੇਟ ਦੇ ਡਿਫਰੈਂਟ ਲਾਜ਼ ਨੇ, ਤੁਸੀਂ ਪੁਲਿਸ ਨੂੰ ਕਾਲ ਕਰ ਸਕਦੇ ਆ ਵੀ ਇਹ ਬੰਦਾ ਇੱਦਾਂ ਕਹਿ ਰਿਹਾ ਤੇ ਮੈਂ ਕੰਸਰਨ ਹੈ ਇਹਦੀ ਸੇਫਟੀ ਬਾਰੇ,
ਤੇ ਉਹ ਬੰਦੇ ਨੇ ਤੁਹਾਨੂੰ ਇਨ ਦਾ ਮੋਮੈਂਟ ਬਿਲਕੁਲ ਨਹੀਂ ਲਾਈਕ ਕਰਨਾ ਵੀ ਤੁਸੀਂ ਇਦਾਂ ਮੇਰੇ ਖਿਲਾਫ ਕਿਉਂ ਕਰਦੇ ਆ ਇਹ ਉਹ। ਸੋ ਫਿਰ ਪੁਲਿਸ ਨੂੰ ਤੁਸੀਂ ਇਨਫੋਰਮੇਸ਼ਨ ਦੱਸ ਸਕਦੇ ਆ, ਉਹਨਾਂ ਨੇ ਤੁਹਾਡੇ ਕੋਲੋਂ ਇੱਕ ਸਰਟੀਫਿਕੇਟ ਭਰਾਉਣਾ ਜਿਵੇਂ, ਉਹ ਬੇਸਿਕਲੀ ਪੁਲਿਸ ਕਹਿੰਦੀ ਆ ਵੀ ਤੁਸੀਂ ਜੇ ਤੁਸੀਂ ਕਹਿਣਾ ਵਾ ਵੀ ਇਹ ਬੰਦੇ ਨੇ ਮੈਨੂੰ ਇਦਾਂ ਇਹ ਐਗਜ਼ੈਕਟ ਚੀਜ਼ਾਂ ਇਹ ਦੱਸੀਆਂ ਨੇ, ਇਸ ਕਰਕੇ ਮੈਂ ਕਹਿੰਦਾ। ਸੋ ਬਾਈ ਲਾਅ ਉਹ ਉਸ ਬੰਦੇ ਨੂੰ ਹਸਪੀਟਲ ਤੱਕ ਪਹੁੰਚਾਉਣਾ ਪੁਲਿਸ ਦਾ ਕੰਮ ਆ ਵੀ ਕੋਈ ਉੱਥੇ ਫਿਰ ਉਹਨੂੰ ਇਨਵੋਲੰਟਰੀਲੀ ਲਿਜਾ ਸਕਦੇ ਆਪਾਂ। ਫਿਰ ਜਦੋਂ ER 'ਚ ਪਹੁੰਚ ਜਾਂਦੇ ਆ ਫਿਰ ਉੱਥੇ ਉਹ ਜਿਹੜੇ ਉੱਥੇ ਪਹਿਲਾਂ ਸੋਸ਼ਲ ਵਰਕਰ ਹੋ, ਸਾਈਕੋਲੋਜਿਸਟ ਹੋ ਜਾਂ ER ਦੇ ਡਾਕਟਰ ਹੋਣਗੇ, ਉਹ ਆਪਦੀ ਇਵੈਲੂਏਸ਼ਨ ਨਾਲ ਫਿਰ ਦੱਸਣਗੇ ਬਈ ਆਪਣਾ ਅੱਗੇ ਜੇ ਹੋਰ ਹੈਲਪ ਦੀ ਲੋੜ ਵੀ ਇਨਪੇਸ਼ੈਂਟ ਦੀ ਲੋੜ ਆ ਜਾਂ ਕਲੀਨਿਕ ਲੈਵਲ ਦੀ ਲੋੜ ਵੀ ਇੱਥੇ ਹੈਗੀ ਆ। ਸੋ ਮੰਨ ਲਓ ਜੇ ਆਪਾਂ ਇੱਦਾਂ ਦੀ ਸਿਚੁਏਸ਼ਨ ਫਸ ਜਾਈਏ ਬਈ ਮੂਲਾ ਬੰਦਾ ਮੰਨ ਹੀ ਨਹੀਂ ਰਿਹਾ, ਨਾ ਮੈਂ ਧੱਕਾ ਵੀ ਨਹੀਂ ਕਰ ਸਕਦਾ ਹੁਣ, ਸੋ ਆਪਾਂ ਪੁਲਿਸ ਨੂੰ ਕਾਲ ਕਰਕੇ ਵੀ ਇਨਵੋਲੰਟਰੀਲੀ ਹਸਪੀਟਲ 'ਚ ਇਵੈਲੂਏਸ਼ਨ ਕਰਾ ਸਕਦੇ ਹਾਂ। ਜੇ ਅਡਲਟ ਹੈ ਬੱਚਾ, ਹਾਂਜੀ, ਜੇ ਯੰਗਰ ਹੈ ਯੂ ਕੈਨ ਗੋ ਟੂ ਕੋਰਟ ਐਂਡ ਗੈਟ ਕੋਰਟ ਆਰਡਰ। ਬਿਲਕੁਲ, ਵੈਰੀ ਗੁੱਡ। ਜੇ ਅੰਡਰ 18 ਆ ਹੁਣ ਮੋਸਟਲੀ ਤਾਂ ਚਲੋ ਇਸ਼ੂ ਇੱਥੇ ਆ ਜਾਂਦਾ ਬਈ ਇੱਕ ਤਾਂ 2-3 ਇਸ਼ੂ ਨੇ। ਇੱਕ ਤਾਂ ਹੋ ਗਿਆ ਵੀ ਮਾਪੇ ਤੇ ਬੱਚੇ ਦੋਨੇ ਕਹਿੰਦੇ ਅਸੀਂ ਨਹੀਂ ਜਾਣਾ ਹਸਪੀਟਲ, ਪਰ ਲੋੜ ਹੈਗੀ ਐਜ਼ ਅ ਪ੍ਰੋਵਾਈਡਰ ਉਹ ਐਗਜ਼ੈਕਟਲੀ ਦੱਸ ਰਿਹਾ ਮੈਂ ਇੱਦਾਂ ਕਰੂੰਗਾ ਐਂ ਕਰੂੰਗਾ। ਸੋ ਅਸੀਂ ਪੁਲਿਸ ਨੂੰ ਕਾਲ ਕਰ ਸਕਦੇ ਹਾਂ ਤੇ ਚਾਈਲਡ ਪ੍ਰੋਟੈਕਟਿਵ ਸਰਵਿਸਿਜ਼ ਨੂੰ ਵੀ ਇਹਨਾਂ ਨੂੰ ਉੱਥੇ ਲਿਜਾਣ ਦੀ ਲੋੜ ਆ ਵੀ ਐਟਲੀਸਟ ਇਵੈਲੂਏਸ਼ਨ ਕਰਾਓ ਹਸਪੀਟਲ 'ਚ। ਦੂਜੀ ਆ ਜਾਂਦੀ ਆ ਵੀ ਬੱਚਾ ਕਹਿੰਦਾ ਮੈਨੂੰ ਹੈਲਪ ਚਾਹੀਦੀ ਆ, ਪਰ ਜੋ ਵੀ ਗਾਰਡੀਅਨ ਹੋਵੇ ਜਾਂ ਮਾਪੇ ਹੋਣ ਉਹ ਕਹਿੰਦੇ ਨਹੀਂ ਅਸੀਂ ਨਹੀਂ ਲੈ ਕੇ ਆਉਣਾ ਇਹਨੂੰ ਹਸਪੀਟਲ। ਫਿਰ ਵੀ ਅਸੀਂ ਪੁਲਿਸ ਨੂੰ ਕਾਲ ਕਰਕੇ ਜਾਂ CPS ਨੂੰ ਕਾਲ ਕਰਕੇ ਇਨਵੋਲਵ ਕਰਕੇ ਉਹਨਾਂ ਨੂੰ ਫਿਰ ਜੇ ਪ੍ਰੋਵਾਈਡਰ ਰეკਮੈਂਡ ਕਰਦਾ ਵਾ ਵੀ ਉਹ ਅਗੇਂਸਟ ਪੈਰੈਂਟਲ ਐਡਵਾਈਸ ਐਟਲੀਸਟ ਹਸਪੀਟਲ ਤੱਕ ਇਵੈਲੂਏਸ਼ਨ ਦੇ ਲਿਆ ਸਕਦੇ ਆ, ਉਸ ਤੋਂ ਬਾਅਦ ਫਿਰ ਅਗਲਾ ਸਟੈਪ ਉਹ ਚੱਕ ਸਕਦੇ ਆ। ਇਹ ਵੀ ਸਾਨੂੰ ਥੋੜਾ ਵੀ ਟ੍ਰਿਕੀ ਹੋ ਜਾਂਦਾ ਵੀ ਕੀ ਕਰੀਏ ਹੁਣ, ਵੀ ਪਤਾ ਚੱਲ ਗਿਆ ਹੁਣ ਅਗਲਾ ਮੰਨ ਨਹੀਂ ਰਿਹਾ ਵੀ ਆਪਾਂ ਕੀ ਕਰ ਸਕਦੇ ਉੱਥੇ। ਹੁਣ ਆ ਗਿਆ ਜੇ ਨਾਨ ਐਮਰਜੈਂਸੀ ਸਿਚੁਏਸ਼ਨ ਆ ਵੀ ਥਾਟਸ ਆ ਰਹੇ ਆ ਤੇ ਇੱਕ ਤਾਂ ਆਪਣਾ ਹੋ ਜਾਂਦਾ ਆਊਟ ਪੇਸ਼ੈਂਟ ਲੈਵਲ ਤੇ ਵੀ ਥੈਰੇਪੀ ਸਟਾਰਟ ਕਰਾ ਸਕਦੇ ਆ। ਤੇ ਭਾਜੀ ਨੇ ਕਿਹਾ ਵੀ ਏਦਾਂ ਤਾਂ ਹੈਗਾ ਨਹੀਂ ਵੀ ਚੱਲ ਹੁਣ ਥੈਰੇਪੀ ਕਰਦੇ ਆ ਚਲੋ ਸਟਾਰਟ ਹੋ ਗਈ। 4-5 ਸਟੈਪ ਉਹਦੇ ਵੀ, ਜਿਵੇਂ ਕੋਈ ਵੀ ਡਾਕਟਰ ਕੋਲ ਜਾਣਾ ਹੋਵੇ ਪਹਿਲਾਂ ਇੰਸ਼ੋਰੈਂਸ ਦਿਖਾਓ, ਇਹ ਕਰਾਓ, ਸਾਰਾ ਕਰਾਓ, ਫਿਰ ਇਹਦੀ ਤਾਂ ਵੇਟ ਲਿਸਟ ਵੀ 4-5 ਮਹੀਨੇ ਕਈ ਵਾਰ ਲੱਗ ਜਾਂਦੀ ਹੈ। ਸੋ ਇਹ ਵੀ ਆਪਣੀ ਕਮਿਊਨਿਟੀ 'ਚ ਨਹੀਂ ਓਵਰਆਲ ਸਾਰੇ US ਲੈਵਲ ਤੇ ਹੀ ਇਹਦੀ ਇੱਕ ਤਾਂ ਵੇਟ ਲਿਸਟ ਬਹੁਤ ਵੱਡੀ ਹੈ। ਸੋ ਇਹ ਵੀ ਇੱਕ ਅਨਫੋਰਚੂਨੇਟਲੀ ਹੈਗੀ ਇਸ਼ੂ ਬਈ ਜਿਵੇਂ ਤੁਹਾਨੂੰ ਪਤਾ ਲੱਗਦਾ ਭਾਵੇਂ ਥੋੜੇ ਲੈਵਲ ਦੀ ਇਸ਼ੂ ਆ ਵੱਡੇ ਦੀ ਆ ਐਟਲੀਸਟ ਅਪਾਇੰਟਮੈਂਟ ਬਣਵਾ ਲਓ, ਇਵੈਲੂਏਸ਼ਨ ਕਰਾ ਲਓ। ਕਈ ਬਹੁਤ ਘੱਟ ਨੇ ਪਰ ਕਈ ਸਕੂਲ ਵੀ ਹੁਣ ਆਪਦੇ ਵੱਲੋਂ ਇੰਪਲੀਮੈਂਟ ਕਰਦੇ ਆ ਵੀ ਥੋੜੀ ਜਿਹੀ ਇਦਾਂ ਦੀ ਇਵੈਲੂਏਸ਼ਨ ਹੋ ਜਾ ਕਰੇ ਨਿਆਣਿਆਂ ਦੀ, ਐਟਲੀਸਟ ਪਤਾ ਚੱਲ ਜਾ ਕਰੇ ਜੇ ਕਿਸੇ ਨੂੰ ਐਕਸਟਰਾ ਲੋੜ ਹੈਗੀ ਹੈ ਸਰਵਿਸ ਦੀ। ਸਿੰਪਲੀ ਵੇਟਿੰਗ ਇਜ਼ ਓਕੇ। ਸੋ ਜੇ ਸਾਨੂੰ ਵੇਟ ਲਿਸਟ ਤੇ ਆਉਣਾ ਜ਼ਰੂਰੀ ਹੁੰਦਾ ਨਾ, ਆਪਾਂ ਕਈ ਵਾਰੀ ਉਸੇ ਇੰਪਲਸਿਵਿਟੀ 'ਚ ਬੈਠੇ ਨੇ ਸਾਨੂੰ ਹੁਣੀ ਅਪਾਇੰਟਮੈਂਟ ਮਿਲ ਜੇ, ਇੱਕ ਹਫ਼ਤੇ ਮਿਲ ਜੇ। ਸਮਟਾਈਮ ਜਸਟ ਕਾਲਿੰਗ ਐਂਡ ਬੀਇੰਗ ਔਨ ਦ ਵੇਟ ਲਿਸਟ ਹੈਲਪਸ। ਬਿਲਕੁਲ ਬਿਲਕੁਲ। ਤੇ ਆਪਣਾ ਭਾਜੀ ਨੇ ਵੀ ਇੱਕ ਵਾਰ ਦੱਸੀ ਸੀ ਇਹੀ ਗੱਲ ਵੀ ਸਿਸਟਮ ਨੂੰ ਵੀ ਅਨਫੋਰਚੂਨੇਟਲੀ ਸਮਝਣਾ ਪੈਣਾ ਸਿਸਟਮ ਦੇ ਤੌਰ ਤੇ ਵੀ ਕਿਵੇਂ ਜਾਣਾ ਵਾ ਵੀ ਹੁਣ ਜੇ ਹੋਣੀ ਚਾਹੀਦਾ ਫਿਰ ਉਹ ਐਮਰਜੈਂਸੀ ਥਰੂ ਜਾਣਾ ਪੈਂਦਾ। ਤੇ ਹੁਣ ਜੇ ਆਪਾਂ ਲਾ ਲਓ ਵੀ ਕੋਈ ਪ੍ਰੋਵਾਈਡਰ ਹੈਗਾ ਵੀ ਆਪਣਾ ਪੰਜਾਬੀ ਕਮਿਊਨਿਟੀ 'ਚ ਆਪਾਂ ਐਕਸਪੈਕਟ ਕਰਾਂਗੇ ਆਪ ਨਹੀਂ ਅਸੀਂ ਹੁਣੇ ਤੇਰੇ ਘਰੇ ਆ ਗਏ ਵੀ ਦੱਸਦੇ ਆ ਸਾਨੂੰ ਤੂੰ ਹੈਲਪ ਕਰ ਇੱਥੇ, ਉਹ ਮੈਡੀਕਲ ਲੈਵਲ ਤੇ ਉੱਦਾਂ ਵੀ ਹੈਲਪ ਹੋਣੀ ਨਹੀਂ ਗੀ ਉਹ। ਸੋ ਆਪਣਾ ਜੇ ਸਿਸਟਮ ਵੀ ਇੱਥੋਂ ਦਾ ਸਮਝੀਏ ਕਿ ਸਿਸਟਮ ਦਾ ਨਹੀਂ ਚੇਂਜ ਕਰ ਸਕਦੇ, ਜੇ ਕਰਨਾ ਚਾਹੁੰਦੇ ਆਪਾਂ ਫਿਰ ਉਹ ਲੈਵਲ ਤੇ ਆਪਾਂ ਅਪੀਲਾਂ ਕਰ ਸਕਦੇ ਆ ਵੀ ਕੀ ਆਪਾਂ ਨੂੰ ਲੱਗਦਾ ਵੀ ਗਲਤ ਆ ਜਾਂ ਕਿਵੇਂ ਆ। ਸੋ ਉਹ ਵੀ ਸੁਣਦੇ ਵੀ ਨੇ ਉੱਥੇ, ਉਹਨਾਂ ਦੀ ਕਾਨਫਰੰਸਿਸ ਹੁੰਦੀਆਂ ਨੇ। ਪਰ ਸਮਝਣਾ ਇਹ ਜ਼ਰੂਰੀ ਹੈ ਵੀ ਜੇ ਤੁਹਾਨੂੰ ਲੱਗਦਾ ਕਿਤੇ ਵੀ ਜੇ ਲੋੜ ਆ ਆਪਦੇ ਰੈਗੂਲਰ ਡਾਕਟਰ ਨੂੰ ਕਹਿ ਦਿਓ, ਉਹ ਰੈਫਰ ਕਰ ਸਕਦੇ। ਕਈ ਜ਼ਰੂਰੀ ਨਹੀਂ ਸਾਰਿਆਂ ਦੀ ਵੇਟ ਲਿਸਟ ਹੋਵੇ ਪਰ ਆਮ ਤੌਰ ਤੇ ਹੁੰਦੀਆਂ ਹੀ ਨੇ। ਮਿਸ਼ੀਗਨ 'ਚ ਜੇ ਕੋਈ ਸੁਸਾਈਡਲ ਹੈ ਜਾਂ ਹੋਮਿਸਾਈਡਲ ਹੈ ਨਾ, then you can call the police and they will take you. Then you don't need anything else. ਹਾਂਜੀ ਹਾਂਜੀ। They just have to know that he's suicidal or homicidal. These two things. ਬਿਲਕੁਲ। ਤੇ ਜੇ ਤੁਸੀਂ ਹਸਪੀਟਲ ਐਡਮਿਟ ਹੋ ਗਏ ਲਾ ਲਓ ਵੀ ਇਨਪੇਸ਼ੈਂਟ ਸਾਈਕੀਆਟ੍ਰਿਕ ਫੈਸਿਲਿਟੀਜ਼, ਉੱਥੋਂ ਫਿਰ ਜਿਹੜੀ ਫਿਰ ਅਪਾਇੰਟਮੈਂਟ ਉੱਦਾਂ ਵੀ ਛੇਤੀ ਬਣਾਈ ਦਿੰਦੇ ਕਿ ਉਹਨਾਂ ਕੋਲ ਆਲਰੇਡੀ ਕਨੈਕਸ਼ਨਸ ਹੁੰਦੇ ਆ ਵੀ ਡਿਸਚਾਰਜ ਕਰਨ ਲੱਗੇ ਉਹਨਾਂ ਨੂੰ ਆਲਰੇਡੀ ਦੇਣੀ ਪੈਂਦੀ ਹੈ ਡੇਟ ਬਈ ਉਹ ਇੱਦਾਂ ਨਹੀਂ ਤੁਹਾਨੂੰ ਡਿਸਚਾਰਜ ਕਰ ਸਕਦੇ ਵਿਦਆਊਟ ਐਨੀ ਕਲੀਨਿਕ ਡੇਟ। ਸੋ ਉਹ ਮੈਂਡੇਟਰੀ ਬਾਈ ਲਾਅ ਆ ਵੀ ਇਨਪੇਸ਼ੈਂਟ ਜਦੋਂ ਹਸਪੀਟਲ ਤੁਹਾਨੂੰ ਜਿਵੇਂ ਕਿਸੇ ਵੀ ਚੀਜ਼ ਲਈ ਆਪਾਂ ਜੇ ਡਿਸਚਾਰਜ ਹੁੰਦੇ ਆਪਾਂ ਨੂੰ ਅਪਾਇੰਟਮੈਂਟ ਬਣਾ ਕੇ ਦਿੰਦੇ ਤੁਸੀਂ ਆਪਣੇ ਰੈਗੂਲਰ ਫਿਜ਼ੀਸ਼ੀਅਨ ਨਾਲ ਇਸ ਦਿਨ ਫੋਲੋ ਕਰਿਓ। ਸੋ ਉੱਦਾਂ ਹੀ ਇਹਦੇ ਲਈ ਵੀ ਇੱਦਾਂ ਹੀ ਕਰਦੇ ਆ। One thing I want to mention which I learned through a doctor that it takes
7 to 8 appointments with a counselor before you can see the fact. Every ਆਪਾਂ ਪੰਜਾਬੀ ਕਾਲੇ ਹੁੰਦੇ ਆ, so we'll just go to a counselor once or twice and say, ਮੈਂ ਤਾਂ ਬੋਲ ਕੇ ਆ ਗਿਆ ਕੁਝ ਹੋਇਆ ਤਾਂ ਹੈ ਨਹੀਂ. It takes 7 to 8 counseling appointments for it to give us any good evaluation or help. ਤੇ ਆਪਣੇ ਵਾਲੇ ਜੇ ਵੀ ਹੋ ਜਾਂਦਾ, ਜਿਵੇਂ I think ਤੁਸੀਂ ਬ੍ਰਿੰਗ ਅਪ ਕੀਤਾ ਵੀ ਪਤਾ ਨਹੀਂ ਤੁਸੀਂ ਵੀ ਆਪਣੇ ਪੰਜਾਬੀਆਂ ਨੂੰ, ਜੇ ਆਪ ਪੰਜਾਬੀ ਹੋਊਗਾ ਮੈਂ ਪੰਜਾਬੀ ਕੋਲ ਨਹੀਂ ਜਾਣਾ, ਉਹਦਾ ਇਹ ਹੋ ਜਾਂਦਾ ਵੀ ਕਈ ਵਾਰ ਵੀ ਕੋਈ ਨਾ ਕੋਈ ਮੂਹਰੇ ਕਨੈਕਸ਼ਨ ਨਿਕਲੇ ਹੋਊਗਾ ਫੈਮਿਲੀ ਦਾ, ਜਿਵੇਂ ਕੋਈ ਗੱਲ ਕਹੂੰਗਾ ਡਰ ਹੁੰਦਾ ਵਾ ਵੀ ਗਾਂ ਨਾ ਮੇਰੀ ਕੋਈ ਗੱਲ ਨਿਕਲ ਜੇ, ਪਰ ਅਸੀਂ ਤਾਂ ਟ੍ਰੇਨ ਹੁੰਦੇ ਆ ਵੀ ਕਿਸੇ ਦੀ ਕੋਈ ਗੱਲ ਨਹੀਂ ਕਰਨੀ, ਜਿਵੇਂ ਸੋ ਕੌਨਫੀਡੈਂਸ਼ੀਅਲਿਟੀ ਉਹ ਮੇਨਟੇਨ ਕਰਨੀ ਪੈਂਦੀ, ਸੋ ਉਹ ਤਾਂ ਹੁੰਦਾ ਜ਼ਿਆਦਾ ਵੀ ਆਪਣਾ ਵੀ ਕਿਉਂ ਨਹੀਂ ਮੈਂ ਦੇਸੀ ਕੋਲੇ ਜਾਣਾ, ਥੋੜਾ ਡਰ ਜਿਹਾ ਹੁੰਦਾ ਵੀ ਕਿਉਂਕਿ ਆਪਣੇ ਸਾਰੇ ਕੋਈ ਨਾ ਕੋਈ ਜੁੜੀ ਜਾਂਦਾ ਕਿੱਧਰੋਂ. ਇੱਕ ਜਸਪੀ ਭਾਜੀ ਨੇ ਵੀ ਗੱਲ ਕਰੀ ਸੀ ਸ਼ੇਅਰ ਵੀ, ਜਦੋਂ ਜਿਹੜਾ ਬੰਦਾ ਕੋਈ ਆਮ ਤੌਰ ਤੇ ਵੀ ਮੈਂ ਸੁਸਾਈਡਲ ਥਾਟਸ ਤੋਂ ਐਕਸਪੀਰੀਅੰਸ ਕਰਦੇ ਹੋਣਗੇ ਵੀ, ਉਹ ਇੱਕ ਹੋਪਲੈਸਨੈਸ ਬਹੁਤ ਹੁੰਦੀ ਆ, ਵਰਥਲੈਸਨੈਸ ਵੀ, ਉਮੀਦ ਨਹੀਂ ਹੈਗੀ ਕਿਸੇ ਚੀਜ਼ ਦੀ, ਆਪ ਵਰਥਲੈਸ ਫੀਲ ਕਰਨਾ ਵੀ ਮੈਂ ਕਿਸੇ ਕਾਬਲ ਕੋਈ ਕਾਬਲੀਅਤ ਨਹੀਂ ਮੇਰੇ 'ਚ ਹੈਗੀ, ਭਾਵੇਂ ਉਹ ਸੱਚਾਈ ਨਾ ਹੋਵੇ, ਪਰ ਉਹ ਵੀ ਉਹ ਲੈਂਸ ਜਿਹੜਾ ਹੈਗਾ ਮੈਂ ਉਹ ਲੈਂਸ ਤੋਂ ਉਹ ਦੇਖਦੇ ਆ ਵੀ ਮੈਂ ਕਿਸੇ ਚੀਜ਼ ਦੇ ਕਾਬਿਲ ਨਹੀਂ, ਭਾਵੇਂ ਜਿੰਨਾ ਮਰਜ਼ੀ ਸ਼ੋਹਰਤ ਹੋਵੇ ਪਰ ਮੈਂ ਉਹਦੇ ਵਰਗਾ ਨਹੀਂ, ਪਰ ਮੈਂ ਉਹਦੇ ਵਾਂਗੂ ਨਹੀਂ, ਤੇ ਉਹ ਚੀਜ਼ਾਂ ਕਈ ਵਾਰ ਕਨੈਕਟਡ ਹੋ ਜਾਂਦੀਆਂ ਨੇ ਵੀ ਆਪਣਾ ਬਚਪਨ 'ਚ ਜੇ ਆਪਾਂ ਕਿਵੇਂ ਗਰੋ ਅਪ ਹੋਏ ਹੋਵਾਂਗੇ, ਸੋ ਕਈ ਚੀਜ਼ਾਂ ਰਹਿ ਜਾਂਦੀਆਂ ਨੇ, ਤੇ ਇਹ ਤਾਂ ਹੈਗਾ ਨਹੀਂ ਵੀ ਕਿਸੇ ਇੱਕ ਦੀ ਗਲਤੀ ਹੈ ਵੀ ਇਹਦੇ ਕਰਕੇ ਮੈਂ ਇੱਦਾਂ ਹੋ ਗਿਆ, ਆਪਣਾ ਐਕਸਪੀਰੀਅੰਸ ਹੀ ਹੁੰਦੇ ਸਾਰਿਆਂ ਦੇ, ਪਰ ਅਵੇਅਰਨੈਸ ਹੋਣੀ ਆ ਵੀ ਓਕੇ ਜੇ ਮੇਰੇ ਇੱਦਾਂ ਵਾ ਇਹਨੂੰ ਮੈਂ ਚੇਂਜ ਕਿਵੇਂ ਕਰਦਾ. ਸੋ ਇੱਕ ਹੋਪ ਦੀ ਬਹੁਤ ਜ਼ਰੂਰੀ ਚੀਜ਼ ਹੁੰਦੀ ਹੈ, ਜੇ ਆਪਾਂ ਕਿਸੇ ਚੀਜ਼ ਦੀ ਵੀ ਹੋਪ ਇੰਸਟਿਲ ਕਰ ਸਕਦੇ. ਪਹਿਲੀ ਚੀਜ਼ ਵੀ ਪਤਾ ਕਰਨਾ ਹੈ ਵੀ ਇਸ ਬੰਦੇ ਨੂੰ ਮੈਟਰ ਕੀ ਕਰਦੀ ਹੈ, ਵੀ ਕਿਹੜੀ ਚੀਜ਼ ਨਾਲ ਐਕਸਾਈਟਮੈਂਟ ਹੁੰਦੀ ਹੈ, ਵੀ ਜ਼ਿੰਦਗੀ ਦਾ ਕੋਈ ਗੋਲ ਆ, ਮੈਂ ਵਿਆਹ ਕਰਾਉਣਾ ਚਾਹੁੰਦੀ ਆ, ਜਾਂ ਮੈਂ ਇਹ ਜੌਬ ਕਰਨਾ ਚਾਹੁੰਦੀ ਆ, ਜਾਂ ਮੈਂ ਕੋਈ ਵੀ ਨਵੀਂ ਫੀਲਡ 'ਚ ਜਾਣਾ ਚਾਹੁੰਦੀ ਆ, ਜਾਂ ਮੈਂ ਕੁਛ ਵੀ ਹੋਵੇ, ਵੀ ਉਹ ਚੀਜ਼ ਨੂੰ ਫਿਰ ਆਪਾਂ ਮੇਨ ਗੋਲ ਬਣਾ ਸਕਦੇ ਹਾਂ ਵੀ ਜੋ ਹੋਪ ਹੋਵੇ ਵੀ ਨਹੀਂ ਠੀਕ ਆ ਉਹ ਚੀਜ਼ ਤਾਂ ਮੇਰੇ ਲਈ ਵਰਕ ਕਰ ਰਹੀ ਆ. ਜਿਵੇਂ ਕਈ ਕਹਿ ਦਿੰਦੇ ਓਵਰ ਵਰਕਰ ਆਪਾਂ ਕਹਿ ਦਿੰਦੇ ਵੀ ਜਿਹੜੇ ਲੋਕ ਬਹੁਤ ਕੰਮ ਕਰਦੇ ਆ ਉਹ ਵੀ ਇੱਕ ਕਾਈਂਡ ਆਫ ਕਹਿ ਦਿੰਦੇ ਵੀ ਟਰਾਮਾ 'ਚੋਂ ਹੀ ਨਿਕਲਦਾ ਕੰਮ, ਵੀ ਉਹ ਹੋਪ ਆ ਉਹਨਾਂ ਦੀ, ਬਾਕੀ ਦਾ ਪਤਾ ਨਹੀਂ, ਪਰ ਮੇਰਾ ਕੰਮ ਮੇਰੇ ਨਾਲ ਆ ਵੀ ਚੱਲੀ ਜਾਂਦਾ ਵੀ ਜਦੋਂ ਰਿਟਾਇਰ ਹੋ ਜਾਣਾ ਫਿਰ ਇੱਕਦਮ ਵੀ ਸਾਰਾ ਕੁਝ ਨਿਕਲੇ ਹੁੰਦਾ ਬਾਹਰ, ਹੁਣ ਤਾਂ ਮੈਨੂੰ ਪਤਾ ਨਹੀਂ ਮੈਂ ਕਰਾਂ ਕਿ ਡਿਪਰੈਸ਼ਨ ਐਂਗਜ਼ਾਇਟੀ ਸਾਰਾ ਹੋ ਗਿਆ. ਸੋ ਪਰ ਉਹਨੂੰ ਆਪਾਂ ਪੋਜ਼ਿਟਿਵ ਬਣਾ ਸਕਦੇ ਵੀ ਹੋਪ ਜਿਹੜਾ ਆਪਣਾ ਇੰਜਨ ਸਟਾਰਟ ਰੱਖੇ ਵੀ ਉਹ ਬਾਕੀ ਚਲੋ ਠੀਕ ਆ ਵੀ ਨਹੀਂ ਮੇਰਾ ਸਹੀ ਚੱਲਦਾ, ਆ ਵੀ ਨਹੀਂ ਸਹੀ ਚੱਲਦਾ, ਆ ਵੀ ਨਹੀਂ ਠੀਕ ਚੱਲਦਾ, ਆ ਵੀ ਨਹੀਂ ਚੱਲਦਾ, ਪਰ ਆਹ ਮੇਰੀ ਇੱਕ ਰੋਡ ਹੈਗੀ ਹੈ ਇੱਥੇ. ਭਾਜੀ ਨੇ ਦੱਸੀ ਸੀ ਆਪਣੀ ਬੁੱਕ, ਤੇ ਮੈਂ ਰਿਵਿਊ ਉਹਦੀ ਸਨੇ ਕੀਤੀ ਸੀਗੀ, ਪਰ ਬੁੱਕ ਵੀ ਪੜਾਂਗੇ ਵਿਕਟਰ ਫਰੈਂਕਲ ਦੀ, ਤੇ ਉਹ ਵੀ ਤੁਸੀਂ ਜ਼ਰੂਰ ਦੱਸਿਓ ਟੁਵਰਡਸ ਦੀ ਐਂਡ ਉਸ ਬਾਰੇ ਵੀ. ਮੈਂ ਮੈਂਸ਼ਨ ਕਰ ਰਿਹਾ ਕਿ ਜਿਵੇਂ ਇੱਕ ਪਰਪਸ ਜ਼ਰੂਰ ਹੋਣਾ ਚਾਹੀਦਾ ਲਾਈਫ ਦੇ ਵਿੱਚ, ਕਿਉਂਕਿ ਜਦ ਪਰਪਸ ਨਹੀਂ ਹੈਗਾ ਦੈਟਸ ਵੈਨ ਵੀ ਆਪਣੀ ਲਾਈਫ ਕਿਸੇ ਕੰਮ ਦੀ ਨਹੀਂ ਹੈ. ਇੱਕ ਵਾਰੀ ਆਪਣੇ ਜਿਹੜੇ ਇਨਸਾਨ ਨੂੰ ਪਰਪਸ ਜ਼ਰੂਰ ਹੋਣਾ ਚਾਹੀਦਾ, ਬਾਏ ਟੂ ਲਿਵ. ਹਾਂਜੀ ਬਿਲਕੁਲ ਉਹੀ ਹੋਪ, ਜਿਹੜਾ ਪਰਪਸ ਵੀ ਕੋਈ ਮਕਸਦ ਹੋਵੇ ਜਿਉਣ ਦਾ, ਕੁਛ ਭਾਵੇਂ ਮੇਰੇ ਬੱਚੇ ਨੇ, ਭਾਵੇਂ ਮੇਰੇ ਮਾਪੇ ਨੇ, ਭਾਵੇਂ ਕੋਈ ਹਿਊਮਨ ਕਨੈਕਸ਼ਨ ਆ, ਭਾਵੇਂ ਕੋਈ ਮੇਰਾ ਅਚੀਵੇਬਲ ਗੋਲ ਹੋਵੇ, ਜਾਂ ਕੁਛ ਵੀ. ਤੁਸੀਂ ਕੁਛ ਕਹਿਣ ਲੱਗੇ? ਇੱਕ ਸਾਡੇ ਇੰਡੀਅਨ ਜਿਹੜੇ ਪੇਰੈਂਟਸ ਹੈ particularly ਅਸੀਂ we put a lot of pressure on our kids ਕਿ ਤੂੰ ਇਹ ਹੀ ਕਰਨਾ ਹੈ, ਤੂੰ ਡਾਕਟਰ ਹੀ ਬਣਨਾ ਹੈ, with the result ਕਿ ਉਹ ਬੱਚਾ ਕਈ ਵਾਰ ਤੇ ਜਿਹੜੇ ਕੈਪੇਬਲ ਹੈ ਉਹ ਆਪਣੇ ਆਪ ਹੀ ਮਤਲਬ ਕਿ ਆਈ ਥਿੰਕ ਜਿਹੜੇ ਉਹਨੇ ਨਹੀਂ ਹੁੰਦੇ ਕੈਪੇਬਲ, ਉਹਨਾਂ ਦੇ ਉੱਤੇ ਇਹ ਜਿਹੜੀ ਹੁੰਦੀ ਨਾ ਇੱਕ sense of defeat ਜਿਹੜੀ ਹੁੰਦੀ ਹੈ ਕਿ they cannot become a doctor. They don't understand ਕਿ why they can't, ਕਿਉਂਕਿ ਉਹਨਾਂ ਦੀ ਜਿਹੜੀਆਂ ਆਪਣੀਆਂ ਕਮਜ਼ੋਰੀਆਂ ਹੈਗੀਆਂ ਨੇ, ਉਹਨਾਂ ਦਾ ਇੰਟਰਸਟ ਹੋ ਸਕਦਾ ਕਿਸੇ ਹੋਰ ਫੀਲਡ ਵਿੱਚ ਹੋਵੇ, ਉਹ ਆਰਟਿਸਟਿਕ ਹੋਣ, ਉਹ ਰਾਈਟਿੰਗ 'ਚ ਹੋਣ, ਉਹ ਮਤਲਬ ਕਿ ਕੋਈ ਇੰਜੀਨੀਅਰ ਬਣਨਾ ਚਾਹੁੰਦੇ ਹੋਣ, ਪਰ ਪੇਰੈਂਟਸ ਨੇ ਕਹਿਣਾ ਕਿ ਤੂੰ ਡਾਕਟਰ ਜਿਹੜਾ ਬਣਨਾ, ਫਲਾਣੇ ਦਾ ਡਾਕਟਰ ਬਣ ਗਿਆ, ਉਹਦਾ ਡਾਕਟਰ ਬਣ ਗਿਆ, ਇਹਦੀ ਉੱਥੇ ਮਤਲਬ ਕਿ ਉਹ ਲੱਗ ਗਈ ਹੈਗੀ. ਬਿਲਕੁਲ. ਸੋ ਵਿਦ ਦੀ ਰਿਜ਼ਲਟ ਕਿ ਸਾਡੇ ਇੰਡੀਅਨ ਪੇਰੈਂਟਸ ਨੂੰ ਮਤਲਬ ਕਿ ਪਾਰਟਿਕੂਲਰਲੀ ਵਿਆਹ ਦੇ ਮਾਮਲੇ 'ਚ ਵੀ ਬਹੁਤ ਪ੍ਰੈਸ਼ਰ ਪਾਉਂਦੇ ਆਪਾਂ. ਹਾਂਜੀ, ਮਤਲਬ ਅਸੀਂ ਇਹ ਤਾਂ ਨਹੀਂ ਕਰਾਉਣਾ, ਜੱਟ ਨਹੀਂ ਕਰਾਉਣਾ, ਦੱਸੇ ਕੀ ਹੋਣਾ ਚਾਹੀਦਾ, ਜਾਂ
ਅਸੀਂ ਮਤਲਬ ਆਪ ਇੰਨੇ ਮਤਲਬ ਕਿ ਜਿਹੜੇ ਪੇਰੈਂਟਸ ਹੈਗੇ ਆ ਮਤਲਬ ਕਿ ਉਹ ਬਾਅਦ ਚ ਪਛਤਾਉਂਦੇ ਹੈਗੇ ਆ ਮਤਲਬ, ਪਰ ਪਹਿਲੇ ਉੱਤੇ ਪ੍ਰੈਸ਼ਰ ਪਾਈ ਜਾਣਗੇ ਸਵੇਰੇ ਸ਼ਾਮ ਉਹਨੂੰ ਮੱਕਾ ਮਾਰਨਗੇ। ਮਤਲਬ ਕਿ ਉਹ ਬੱਚਾ ਜਿਹੜਾ ਹੈਗਾ ਵਾ ਹੀ ਕਮਸ ਅੰਡਰ ਪ੍ਰੈਸ਼ਰ, ਲੋਟ ਆਫ ਪ੍ਰੈਸ਼ਰ। ਮਤਲਬ ਕਿ ਉਹਨੂੰ ਇਦਾਂ ਲੱਗਣਾ ਸ਼ੁਰੂ ਹੁੰਦਾ ਕਿ ਮੈਂ ਬੇਕਾਰ ਹਾਂ, ਆਈ ਕੈਨਟ ਅਚੀਵ ਆਊਟ ਆਫ ਦਿਸ, ਮਤਲਬ ਕਿ ਮੇਰੇ ਚ ਕਮੀ ਹੈਗੀ ਹੈ, ਆਈ ਡੋਂਟ ਹੈਵ ਦੀ ਰਾਈਟ ਟੂ ਲਿਵ ਐਕਚੁਅਲੀ, ਹੀ ਸਟਾਰਟ ਫੀਲਿੰਗ ਦੈਟ। ਸੋ ਇਹਦੇ ਚ ਆਈ ਥਿੰਕ ਜਿਹੜਾ ਪੇਰੈਂਟਸ ਦੀ ਕਲਾਸ ਮੈਂ ਪਹਿਲੇ ਲਾਉਣੀ ਚਾਹੀਦੀ ਹੈ। ਨਹੀਂ ਸਹੀ ਗੱਲ ਹੈ, ਉਹ ਗੱਲ ਜਿਹੜੀ ਪੇਰੈਂਟਸ ਹੀ ਲੱਗ ਰਹੀ, ਸਾਰੇ ਡਾਕਟਰ ਬਣਨਾ ਚਾਹੁੰਦੇ। ਕਿਸੇ ਪੇਰੈਂਟ ਨੂੰ ਪੁੱਛੋ ਛੋਟੇ ਬੱਚੇ ਆਪਣਾ ਤੂੰ ਕੀ ਬਣਨਾ, ਉਹ ਬਸ ਵਿਚਾਰੇ ਉਹਨੂੰ ਕੀ ਪਤਾ ਹੈਗਾ ਤੂੰ ਡਾਕਟਰ ਹੀ ਬਣਨਾ ਹੈ। ਉਹਨੂੰ ਪਤਾ ਵੀ ਨਹੀਂ ਕਿ ਡਾਕਟਰ ਦੇ ਸਪੈਲਿੰਗ ਕੀ ਹੈ। ਸਹੀ ਗੱਲ ਹੈ, ਤੁਸੀਂ ਬਹੁਤ ਵਧੀਆ ਗੱਲ ਬਿਲਕੁਲ ਉਹ ਇਹੀ ਹੋ ਜਾਂਦਾ। ਤੁਸੀਂ ਬਹੁਤ ਵਧੀਆ ਗੱਲ ਕਹੀ ਆ। ਉਹ ਜਿਹੜੀ ਆਪਾਂ ਐਕਸਪੈਕਟੇਸ਼ਨ ਰੱਖ ਦਿੰਦੇ ਆ ਵੀ ਤੂੰ ਆਹੀ ਬਣਨਾ, ਉਹ ਬਾਰ-ਬਾਰ ਕਹੀ ਜਾਣਾ। ਉਹ ਜਿਹੜੇ ਆਪਣੇ ਜਿਵੇਂ ਆਪਾਂ ਉਮਰ 'ਚ ਵੱਧਦੇ ਵੀ ਆ, ਉਹ ਹੈ ਕਿ ਜਿਹੜੀ ਪੇਰੈਂਟਸ ਦੀ ਸਬਕੌਂਸ਼ੀਅਸ ਆਵਾਜ਼ ਹੁੰਦੀ ਆ ਉਹ ਚੱਲਦੀ ਰਹਿੰਦੀ ਆ ਵੀ ਨਹੀਂ ਮੈਂ ਇਨਫ ਨਹੀਂ ਕੀਤਾ ਇਨਫ। ਤੁਸੀਂ ਕਿਹਾ ਹੁਣ ਜੇ ਕੋਈ ਮੇਬੀ ਡਾਕਟਰ ਵਾਲਾ ਦਿਮਾਗ ਨਾ ਹੋਵੇ, ਸ਼ਾਇਦ ਉਹ ਇੰਜੀਨੀਅਰ ਵਾਲਾ ਦਿਮਾਗ ਹੋਵੇ ਜਾਂ ਸਪੋਰਟਸ ਵਾਲਾ ਦਿਮਾਗ ਹੋਵੇ, ਸੋ ਉਹ ਪਰ ਉਹਨੂੰ ਇਹੀ ਲੱਗਣਾ ਨਹੀਂ ਪਰ ਮੈਂ ਉਹ ਨਹੀਂ ਬਣ ਸਕਿਆ ਕਿਉਂਕਿ ਉਹ ਮੇਰੇ ਮਾਪਿਆਂ ਨੇ ਮੈਥੋਂ ਵੀ ਡਿਫੀਟ 'ਚ ਹੀ ਰਹਿਣੀ ਆ ਜਿਵੇਂ। ਤੇ ਜੇ ਕਿਸੇ ਹੱਦ ਤੱਕ ਹੋ ਗਿਆ ਤੇ ਫਿਰ ਜੇ ਮਾਪੇ ਵੀ ਸਮਝ ਜਾਣ ਚਲੋ ਵੀ ਠੀਕ ਆ ਇਹ ਵੀ ਕੋਈ ਮਾੜੀ ਗੱਲ ਤਾਂ ਹੈਗੀ ਨਹੀਂ, ਵਧੀਆ ਕਰ ਗਿਆ, ਫਿਰ ਉਹ ਕੰਮ ਠੰਡਾ ਪੈ ਜਾਂਦਾ। ਪਰ ਜੇ ਉਹ ਕਈ ਵਾਰ ਮਾਪੇ ਵੀ ਆਪਣਾ ਉਹਨਾਂ ਦੀ ਅਵੇਅਰਨੈਸ ਨਹੀਂ ਜਿੰਨੀ ਹੋਵੇ, ਉਹ ਵੀ ਫਿਰ ਉਵੇਂ ਸਿੱਧੇ ਤੌਰ ਤੇ ਤਾਂ ਨਹੀਂ ਕਹਿਣਗੇ ਪਰ ਉੱਦਾਂ ਕਈ ਵਾਰ ਮਹਿਸੂਸ ਕਰਾਂਦੇ। ਪਰ ਜੇ ਡਾਕਟਰ ਬਣ ਜਾਂਦਾ ਫਿਰ ਤੇਰੀ ਚੜਾਈ ਫਿਰ ਗੱਲ ਹੋ ਰਹੀ ਸੀ। ਸੋ ਉਹ ਜੇ ਉਹ ਥੋੜਾ ਜਿਹੜਾ ਕਰਦਾ, ਉਹ ਜੇ ਨਹੀਂ ਖਤਮ ਹੁੰਦਾ ਵੀ ਫਿਰ ਉਹ ਹੋਰ ਸੈਲਫ ਡਾਊਟ ਵੱਧਦਾ ਰਹਿੰਦਾ। ਪਰ ਗੱਲ ਇਹ ਨਹੀਂ ਵੀ ਕਿਉਂਕਿ ਆਪਾਂ ਕੋਈ ਪਰਫੈਕਟ ਤਾਂ ਹੈਗੇ ਨਹੀਂਗੇ ਵੀ ਹਾਂ ਸਾਰੇ ਕੁਛ ਨਾ ਕੁਛ ਕਰਦੇ ਰਹਿੰਦੇ ਆ। ਉਹ ਜਦੋਂ ਵੀ ਨਿਆਣੇ ਹੁਣ ਟੀਨੇਜਰ ਹੋ ਗਏ 18-21 ਸਾਲ ਦੇ ਹੋ ਗਏ, ਜੇ ਉਹ ਚੀਜ਼ਾਂ ਉਦੋਂ ਵੀ ਆਪਾਂ ਕੰਟੀਨਿਊ ਕਰੀ ਜਾਂਦੇ ਆ ਉਹ ਫਿਰ ਹੋਰ ਜ਼ਿਆਦਾ ਡੈਮੇਜ ਕਰਦੀਆਂ। ਕਿਉਂਕਿ ਕਿਸੇ ਹੱਦ ਤੱਕ ਤਾਂ ਨਿਆਣਾ ਵੀ ਸਮਝ ਸਕਦਾ ਵੀ ਸਮਝ ਲੈਂਦਾ ਯੂਜਲੀ, ਚਲੋ ਉਹ ਆਪਣੇ ਬੈਸਟ ਕਰ ਰਹੇ ਸੀ ਆਪਣੇ ਲੈਵਲ ਤੇ ਜਿੱਦਾਂ ਵੀ ਕਰਦੇ ਸੀ ਉਹ ਮੈਂ, ਪਰ ਜਦੋਂ ਉਹ ਚੀਜ਼ ਕੰਟੀਨਿਊ ਹੁੰਦੀ ਰਹਿੰਦੀ ਆ ਉੱਥੇ ਫਿਰ ਕੰਮ ਜ਼ਿਆਦਾ ਵਧ ਜਾਂਦਾ ਉਹ ਚੀਜ਼ ਦਾ। ਸੋ ਨਾਓ ਲੈਟਸ ਡਿਸਕਸ ਕਿ ਜਦੋਂ ਕਿਸੇ ਨੂੰ ਆ ਰਿਹਾ ਸੁਸਾਈਡਲ ਆਈਡੀਏਸ਼ਨ ਜਾਂ ਉਹਦੇ ਹੈਗੇ ਪਲਾਨਸ ਹੈਗੇ ਰਾਈਟ, ਉਸ ਤੋਂ ਬਾਅਦ ਕਿਹੜੇ ਆਪਣੇ ਐਕਸ਼ਨਸ ਹੋ ਸਕਦੇ, ਕਿਹੜੇ ਉਹਦੇ ਕੀ ਕਰ ਸਕਦਾ ਇਨਸਾਨ ਨਾ। ਸੋ ਦੈਟਸ ਵਾਟ ਆਈ ਵਾਂਟ ਟੂ ਆਸਕ। ਜੇ ਆਈਡੀਏਸ਼ਨ ਪਲਾਨ ਫਿਰ ਤਾਂ ਵੀ ਆਪਾਂ ਗੈਸ ਨਾ ਕਰੀਏ ਸਿੱਧਾ ਵੀ ਹਸਪੀਟਲ ਤੇ ਲੈ ਜਾਓ ਵੀ ਇਵੈਲੂਏਸ਼ਨ ਲਈ ਬਸ। ਯਾ ਦੈਟਸ ਵਨ ਥਿੰਗ ਇਟਸ ਲਾਈਕ ਆਲਵੇਜ਼ ਦ ਮੈਸੇਜ ਕਿ 911 ਇਜ਼ ਆਨਸਰ। ਬਿਲਕੁਲ ਉਸ ਟਾਈਮ ਕੋਈ ਵੀ ਆਪਦੇ ਕੋਲੋਂ ਆਪਦੀ ਜਿਹੜੀ ਹੈਗੀ ਆ ਆਪਣੀ ਰੈਮਡੀਜ਼ ਨਾ ਕਰੀਏ। ਜਿਵੇਂ ਲੱਗ ਰਿਹਾ ਐਕਸਟ੍ਰੀਮ ਸਟੈਪ ਹੈ ਦੈਨ ਵੀ ਸ਼ੁਡ ਜਸਟ ਅਪਰੋਚ। ਤੇ ਹੋ ਸਕਦਾ ਉਹ ਤੁਹਾਨੂੰ ਕਾਲ ਕਰਕੇ ਵੀ ਸ਼ਾਇਦ ਤੁਸੀਂ ਨਹੀਂ ਸੈਟੀਸਫਾਈ ਹੋਵੋਗੇ ਉਹਦਾ ਆਊਟਕਮ ਕੀ ਹੋਏਗਾ ਵੀ ਇਹਨਾਂ ਗੱਲ ਨਹੀਂ ਸੁਣੀ ਇਹ ਨਹੀਂ, ਪਰ ਤਾਂ ਮੇਨ ਉਹਦਾ ਮਕਸਦ ਇਹ ਆ ਉਹ ਜਿਹੜੀ ਇੰਪਲਸ ਮੂਵਮੈਂਟ ਆ ਉਹ ਆਪਾਂ ਡਿਲੇ ਕਰ ਦਈਏ ਵੀ ਉਹ ਘਟ ਜਾਵੇ। ਵੀ ਦੈਟਸ ਦ ਮੇਨ ਹਸਪੀਟਲਾਈਜੇਸ਼ਨ ਵੀ ਜਿਹੜੇ 72 ਆਵਰ ਵੀ ਤੁਹਾਨੂੰ ਕਈ ਵਾਰ ਉਹ ਮੋਨੀਟਰ ਕਰਨਗੇ। ਉਹ ਇਹੀ ਹੁੰਦਾ ਵੀ ਉਹ ਜਦੋਂ ਵੀ ਹੋ ਜਾਂਦਾ ਨਹੀਂ ਹੁਣ ਤਾਂ ਮੈਂ ਕਰਦਾ ਇੱਕ ਮੈਨੂੰ ਲੱਗਦਾ ਮੈਂ ਕਰ ਦੇਣਾ। ਤੇ ਜਿਵੇਂ ਆਪਾਂ ਗਨਸ ਦੀ ਗੱਲ ਕਰਦੇ ਜੇ ਅਨਲੌਕ ਕੀਤਾ ਇਹ ਕੀਤਾ ਇੰਨੇ ਸਟੈਪਸ ਨੇ ਬੰਦਾ ਨੂੰ ਸੋਚਣ ਤੇ ਮਜਬੂਰ ਕਰਨਾ ਪੈਂਦਾ, ਹੋਰ ਚੀਜ਼ਾਂ ਆਉਣ ਲੱਗ ਜਾਂਦੀਆਂ ਨਹੀਂ ਪਰ ਮੇਰੇ ਮਾਪੇ ਨੇ ਪਰ ਮੇਰਾ ਇੱਦਾਂ ਵੀ ਹੈ ਪਰ ਉਹ ਫਿਰ ਇੰਪੋਸਿਬਿਲਿਟੀ ਹੌਲੀ ਵੀ ਘਟ ਜਾਂਦੀ ਹੈ। ਜੇ ਉਹ ਮੂਵਮੈਂਟ ਪਾਸ ਹੋ ਜਾਏ ਨਾ then you can do a lot of things. ਬਿਲਕੁਲ ਮੇਰਾ view ਹੈ after listening to this all the conversation, I think the parents need some help. And what I'm saying is the parents are responsible for putting the undue pressure, whether they're in India or here, कि तू तो डॉक्टर ही बनेगा, इंजीनियर बनेगा. So maybe your one of your lecture should be on a general Gurdwara where everybody is there, and you say we as Indian parents, I would say 90% of the Indian parents put a pressure on their kids, what they have to become. So you have to tell that, hey, you may be doing more harm if you're trying to force your views on the kids. ਇਹੀ ਗੱਲ ਬਿਲਕੁਲ ਗੱਲ ਇਹ ਨਹੀਂ ਵੀ ਪ੍ਰੈਸ਼ਰ ਪਾਉਣਾ ਮਾੜੀ ਗੱਲ ਆ ਜਾਂ ਮੋਟੀਵੇਟ ਵੀ ਉਹਦੇ ਨਾਲ ਵੀ ਚਲੋ ਇੰਡੀਵਿਜੂਅਲ ਸਟਰੋਂਗ ਹੁੰਦਾ, ਪਰ ਇਹ ਜਿੱਦਾਂ ਤੁਸੀਂ ਕਿਹਾ ਮੇਰਾ ਆਹੀ ਰਾਹ ਵਾ ਬਸ ਇੱਧਰ ਹੀ ਜਾਣਾ ਵਾ ਵੀ ਮੇਰੇ ਵਿਊ ਪੁਆਇੰਟ ਮੈਨੂੰ ਲੱਗਦਾ ਤੇਰੇ ਲਈ ਆਹੀ ਬੈਸਟ ਹੈ ਤੂੰ ਆਹੀ ਕਰ ਲਾ, ਉੱਥੇ ਜ਼ਿਆਦਾ ਫਿਰ ਉਹ ਪ੍ਰੋਬਲਮ ਆ ਜਾਂਦੀ ਹੈ ਵੀ ਜਿਹੜੀ ਲੌਂਗ ਟਰਮ ਆਪਾਂ ਗੱਲਾਂ 'ਚ ਨਹੀਂ ਕਹਿ ਸਕਦੇ ਪਰ ਉਹ ਅੰਦਰ ਜਿਹੜੀ ਹੈਗੀ ਆ ਫੰਕਸ਼ਨ ਜਿਹੜੀ ਆਪਣਾ ਅੰਦਰ ਚੱਲਦਾ ਜਿਹੜੀ ਮੈਂ ਆ
ਈਗੋ ਵੀ ਕਹਿ ਦਿੰਦੇ ਆ। ਈਗੋ ਹੰਕਾਰ 'ਚ ਨਹੀਂ, ਸਾਈਕਾਲੋਜੀ 'ਚ ਇੱਕ ਈਗੋ ਹੋ ਜਾਂਦੀ ਵੀ ਜਿਹੜੀ ਅੰਦਰਲੀ ਮੈਂ ਚੱਲਦੀ ਹੈ ਵੀ ਮੈਂ ਕੌਣ ਆ, ਵੀ ਉਹ ਉੱਤੇ ਵੀ ਅਸਰ ਹੋਣ ਲੱਗ ਜਾਂਦਾ ਫਿਰ। I'll tell you a small story, quick story. Dr. Sanjay Gupta. His graduation I attended in Novi, and I talked to Sanjay. I said, "Hey, what you want to become?" He says, "Uncle, I want to become a musician. I have a band." So I said, "How does this go with your parents?" I said, "They don't like it at all." So parents said, "You have to become a doctor." So I was trying to tell him, I said, "Look, you can keep your band as a hobby, not as a means of earning a living." Yeah, hobby and earning a living is two different things. So satisfy your parents, but at the same time you can keep the hobby. And fortunately, he's been able to do both. मेरी भी यही स्टोरी है। इस मामले में मैच कर रहे हाँ जी। ਡਾਕਟਰ ਹੀ ਬਣੇ ਹੁਣ ਆਪਾਂ ਡਾਕਟਰ ਲੈਵਲ ਤੇ ਦੇਖੋ ਕਿੰਨੇ ਤਰ੍ਹਾਂ ਦੇ ਡਾਕਟਰ ਹੈਗੇ ਤੇ ਕਿੰਨੇ ਲੈਵਲ ਦੇ ਡਾਕਟਰ ਹੈਗੇ ਬਿਲਕੁਲ। ਪਰ ਕੁਝ ਆਪਣੇ ਪੇਰੈਂਟਸ ਨੂੰ ਮੈਂ ਵੀ ਇਸੇ ਨਾਲ ਫੀਲ ਕਰਦਾ ਬੱਚੇ ਦਾ ਪੀਵੀਐਮ ਕਿ ਆਪਾਂ ਨੂੰ ਇਹ ਵੀ ਮਹਿਸੂਸ ਹੁੰਦਾ ਨਾ ਬਹੁਤ ਬਜ਼ੁਰਗ ਆਪਣੇ ਨਾਲ ਦੇ ਭਾਈ ਫੀਲ ਕਰਦੇ ਹੋਣਗੇ ਕਿ ਆਪਾਂ ਪੰਜਾਬ ਤੋਂ ਉੱਠ ਕੇ ਆਏ ਆ, ਇੰਡੀਆ ਤੋਂ ਉੱਠ ਕੇ ਦੂਜੇ ਪਾਸੇ ਆਏ ਆ, ਕੁਝ ਬਣ ਕੇ ਆਏ ਆ, ਆਪਣੇ ਪੈਰ ਖੜੇ ਕੀਤੇ ਆ ਤੇ ਆਪਾਂ ਨੂੰ ਇਸ ਬੱਚੇ ਨੂੰ ਇਨਕਰੇਜ ਜ਼ਰੂਰ ਕਰਦੇ ਰਹਿਣਾ ਚਾਹੀਦਾ ਕਿ ਕੁਛ ਤਾਂ ਕਰ ਲਾ, ਕੁਛ ਤਾਂ ਬਣ ਜਾ। ਬਿਲਕੁਲ ਇਹ ਚੀਜ਼ ਮਿਸਿੰਗ ਹੋ ਜਾਂਦੀ ਹੈ। ਬਿਲਕੁਲ ਬਿਲਕੁਲ ਉਹੀ ਵੀ ਇੰਸਟਲ ਕਰਨਾ ਪਰਪਸ ਜਾਂ ਇਹ ਨਹੀਂਗਾ ਕਹਿਣਾ ਵੀ ਆਪਾਂ ਉਹਨਾਂ ਨੂੰ ਕੁਝ ਕਹਿਣਾ ਹੀ ਨਹੀਂਗਾ ਵੀ ਉਹ ਫਿਰ ਉਹਨਾਂ ਲਈ ਫਿਊਚਰ 'ਚ ਵੀ ਨਹੀਂ ਕਪੈਸਿਟੀ ਹੋਣੀ ਫਿਰ ਸੋਸ਼ਲ ਪ੍ਰੈਸ਼ਰ ਕਿਵੇਂ ਹੈਂਡਲ ਕਰਨੇ। ਜਿਵੇਂ ਹੁਣ ਕਈ ਵਾਰ ਹੋਮ ਸਕੂਲ ਕਰ ਦਿੰਦੇ ਨਿਆਣੇ, ਅਸੀਂ ਐਨਕਰੇਜ ਕਰਦੇ ਨਾ ਕਰੋ ਵੀ, ਕਿਉਂਕਿ ਜਿਹੜੀ ਸੋਸ਼ਲ ਪ੍ਰੈਸ਼ਰ ਬੁਲਿੰਗ ਆ ਹੋਣ ਲਈ ਤਾਂ ਪੌਜ਼ ਕਰ ਦੋਗੇ, ਹੁਣ ਤੁਸੀਂ ਆਪਣਾ ਮੈਂਟਲ ਅਡੈਪਟ ਵੀ ਕਰ ਦੋਗੇ ਕਿਵੇਂ ਇਹਨਾਂ ਨਾਲ ਡੀਲ ਕਰਨਾ, ਹੌਲੀ ਹੌਲੀ ਅਕਲ ਹੁੰਦੀ ਆ ਜਦ ਤੱਕ ਤੁਸੀਂ ਗ੍ਰੈਜੂਏਟ ਹੁੰਦੇ ਆ। ਪਰ ਜਿਹੜੇ ਜੌਬ ਮਾਰਕੀਟ 'ਚ ਬਣਨਾ ਉਹ ਤਾਂ ਫਿਰ ਉਹ ਵੀ ਪੋਲੀਟਿਕਸ ਤਾਂ ਚੱਲਦੀਆਂ ਹੀ ਨੇ। ਸੋ ਆਪਾਂ ਉਹ 'ਚ ਭੱਜ ਨਹੀਂ ਸਕਦੇ ਹੋ ਵੀ ਉਹ ਬਿਲਕੁਲ ਇੱਦਾਂ ਨਹੀਂ ਵੀ ਆਪਾਂ ਸੌਫਟ ਕਰਨਾ ਨਿਆਣਿਆਂ ਨੂੰ ਵੀ ਇੱਦਾਂ ਵੀ ਆਪਣਾ ਮੋਟੀਵੇਟ ਕਰਕੇ ਰੱਖਣਾ ਵਾ। ਹਾਰਡ ਵਰਕ ਦੇ ਵੈਲਿਊਜ਼ ਇੰਸਟਿਲ ਕਰਨੀ ਚਾਹੀਦੀ ਹੈ। ਹਾਰਡ ਵਰਕ ਨਾਲ ਨਿਆਣਾ ਜੇ ਕੁਛ ਕਰਦਾ ਵਾ ਉਹ ਸੈਂਸ ਆਫ ਫੁਲਫਿਲਮੈਂਟ ਹੁੰਦੀ ਹੈ। ਅੱਛਾ ਮੈਂ ਆਹ ਕੀਤਾ, ਅੱਛਾ ਮੈਂ ਜੇ ਸਪੋਰਟਸ ਨਾਲ ਹੁੰਦਾ ਵੀ ਪਹਿਲਾਂ ਮੈਨੂੰ ਬਿਲਕੁਲ ਨਹੀਂ ਸਪੋਰਟਸ ਆਉਂਦੀ ਹੋਊਗੀ, ਜੇ ਮੈਂ ਕੁਛ ਇੱਕ ਪੁਆਇੰਟ ਪਾਤਾ ਇਹ ਮੈਂ ਕੀਤਾ ਵੀ ਫਿਰ ਬੱਚਾ ਸਿੱਖਦਾ ਵੀ ਥੋੜ੍ਹੇ ਕੰਮ ਮਿਹਨਤ ਕਰਕੇ ਮੈਂ ਇਹ ਅਚੀਵ ਕਰ ਸਕਦਾ, ਸੈਂਸ ਆਫ ਅਚੀਵਮੈਂਟ। ਸੋ ਉਹ ਪਾਉਣੀ ਜ਼ਰੂਰੀ ਆ। ਉਹਦਾ ਪੁਆਇੰਟ ਇਹ ਆ ਜਾਂਦਾ ਜਿਵੇਂ ਤੁਸੀਂ ਕਹਿੰਦੇ ਸੀ ਆਪਣੇ ਇਹ ਨਹੀਂ ਵੀ ਆਹ ਜੋ ਮੈਂ ਕਿਹਾ ਤੈਨੂੰ ਆਹੀ ਤਾਂ ਇਹੀ ਆ। ਸ਼ਾਇਦ ਕਈ ਵਾਰ ਸਹੀ ਹੋਵੇ ਪਰ ਤਰੀਕਾ ਜਿਹੜਾ ਕਰਨਾ ਵੀ ਹੋਰ ਕੋਈ ਰਾਹ ਹੀ ਨਹੀਂ ਹੈਗਾ। ਜੇ ਤੂੰ ਆਹ ਨਹੀਂ ਕੀਤਾ ਫਿਰ ਤਾਂ ਫੇਲ ਆ ਕੰਮ ਤੋਂ। ਕਈ ਵਾਰੀ ਆਪਾਂ ਬੱਚਿਆਂ ਨੂੰ ਬਹੁਤ ਕੰਪੇਅਰ ਕਰਦੇ ਆ ਕਿ ਇਹ ਜੇ ਇਹ ਲੈ ਸਕਦਾ ਤੂੰ ਕਿਉਂ ਨਹੀਂ ਇਹ ਲੈ ਸਕਦਾ। ਉਹ ਬੱਚਿਆਂ ਦੇ ਫਿਰ ਬਹੁਤ ਪ੍ਰੈਸ਼ਰ ਪੈਂਦਾ। ਬੱਚੇ ਜਿਹੜੇ ਡਿਫਰੈਂਟ ਆ, ਈਚ ਚਾਈਲਡ ਇਜ਼ ਡਿਫਰੈਂਟ। ਬਿਲਕੁਲ ਬਿਲਕੁਲ ਨਹੀਂ ਸਹੀ ਗੱਲ ਆ। ਬੱਚਿਆਂ ਨੂੰ ਵੇਖਣਾ ਮੰਮੀ ਡੈਡੀ ਕੰਪੇਅਰ ਕਰਨੇ ਚਾਹੀਦੇ ਫਿਰ। ਆਪਾਂ ਵੀ ਬੱਚੇ ਨੂੰ ਪਿਪ ਕਰਦੇ ਆ ਇਹ ਚੀਜ਼ ਨਾਲ, ਇਹਦੇ ਮੰਮੀ ਡੈਡੀ ਨੂੰ ਕੰਪੇਅਰ ਕਰਿਆ ਕਰੋ। ਹੋਰ ਜੇ ਕੋਈ ਕੁਐਸਚਨ ਹੋਵੇ, ਪਰ ਆਈ ਥਿੰਕ ਇਹ ਥੋੜ੍ਹੀਆਂ ਜਿਹੀਆਂ ਆਪਾਂ ਗੱਲਾਂ ਹੀ ਉੱਤੇ ਵਾਲੀ ਕੀਤੀਆਂ ਨੇ, ਹਜੇ ਬਹੁਤ ਡੂੰਘੀਆਂ ਗੱਲਾਂ ਨੇ, ਪਰ ਆਈ ਥਿੰਕ ਜਿੱਦਾਂ ਤੁਸੀਂ ਕੁਐਸਚਨ ਸਾਰੇ ਪੁੱਛ ਰਹੇ ਆ ਸਾਰੇ ਬਹੁਤ ਇੰਟਰਸਟਿਡ ਆ। ਬਿਲਕੁਲ ਡਾਕਟਰ ਸਿੱਧੂ ਨੇ ਸੱਦਿਆ ਸਾਡੇ ਸੀਨੀਅਰ ਨੇ, ਐਨੀ ਟਾਈਮ ਮੈਂ ਦੁਬਾਰਾ ਵੀ ਕੋਈ ਹੋਰ ਟੌਪਿਕ ਇਸ ਲੈਵਲ ਤੇ ਮੈਂ ਸਪੈਸ਼ਲਾਈਜ਼ ਚਿਲਡਰਨ ਤੇ ਐਡੋਲੈਸੈਂਟ 'ਚ ਹੀ ਕਰਦਾ ਹਾਂ। ਪੇਰੈਂਟਿੰਗ ਉਹ ਵੀ ਬਹੁਤ ਡੂੰਘੀਆਂ ਗੱਲਾਂ ਨੇ। ਦੋ ਪੇਰੈਂਟ ਜੇ ਬਣਦੀ ਨਹੀਂ ਫਿਰ ਉਹ ਫੈਮਿਲੀ ਡਿਵੀਜ਼ਨ ਕਿਵੇਂ ਬਣਦੀਆਂ, ਜੇ ਦਾਦੇ ਦਾਦੀ ਵੀ ਵਿੱਚ ਨੇ ਜਾਂ ਹੋਰ ਰਿਸ਼ਤੇਦਾਰ ਨੇ, ਉਹ ਸਾਰਾ ਕੁਝ ਜਿਹੜੀ ਪੋਲੀਟਿਕਸ ਹੁੰਦੀ ਆ। ਸੋ ਇਹ ਬਹੁਤ ਡੂੰਘੀਆਂ ਗੱਲਾਂ ਨੇ, ਪਰ ਇਹ ਆਪਾਂ ਹਜੇ ਆਪਾਂ ਲੈਵਲ 1 ਦੀ ਗੱਲ ਕਰ ਰਹੇ ਹਾਂ ਵੀ ਜੋ ਐਮਰਜੈਂਸੀ ਇਸ ਲੈਵਲ, ਕਿਉਂਕਿ ਇਹ ਜਿਹੜੀ ਸੁਸਾਈਡ ਦੀ ਗੱਲ ਆ ਜਦੋਂ ਹੁੰਦੀ ਆ ਬਹੁਤ ਇੰਪੈਕਟ ਕਰਦੀ ਸਾਰਿਆਂ ਨੂੰ। ਇਹ ਆਪਾਂ ਕਈ ਵਾਰ ਆਪਣੇ ਸਾਹਮਣੇ ਦੇਖਦੇ ਹਾਂ, ਕਈ ਪਤਾ ਵੀ ਨਹੀਂ ਚੱਲਦਾ ਹੁੰਦਾ ਵੀ ਅਨਐਕਸਪੈਕਟਡਲੀ ਬਹੁਤ ਆਪਾਂ ਨੂੰ ਅੰਦਰ ਤੱਕ ਡੀਪਲੀ ਇਹ ਸ਼ੌਕ ਕਰ ਦਿੰਦੀ ਹੈ। ਮੈਂ ਇੱਕ ਗੱਲ ਕਹਿਣਾ ਚਾਹੂੰਗੀ ਕਿ ਆਪਾਂ ਨਾ ਸੁਸਾਈਡ ਦੇ ਨਾਂ ਤੋਂ ਡਰਦੇ ਬਹੁਤ ਆ। ਇਹ ਤੋਂ ਡਰਨਾ ਨਹੀਂ ਚਾਹੀਦਾ। ਜੇ ਬੱਚਾ ਗੱਲ ਕਰਦਾ ਨਾ ਤਾਂ ਉਹਦੇ ਨਾਲ ਗੱਲ ਕਰੋ, ਐਕਸਪਲੇਨ ਕਰੋ, ਉਹਨੂੰ ਐਕਸਪਲੇਨ ਕਰਨ ਦਿਓ, ਡਰੋ ਨਾ। ਕਿਉਂਕਿ ਜੇ ਤੁਸੀਂ ਆਪਾਂ ਸੁਸਾਈਡ ਦੀ ਗੱਲ ਨਾ ਕੀਤੀ ਇਹਦਾ ਮਤਲਬ ਇਹ ਨਹੀਂ ਉਹਨੇ ਪੋਸਟਪੋਨ ਕਰ ਦੇਣਾ, ਉਹਦੇ ਦਿਮਾਗ 'ਚ ਆਈ ਹੋਈ ਹੈ ਉਹਨੇ ਕਰਨਾ। ਸੋ ਆਪਾਂ ਨੂੰ ਡਰਨਾ ਨਹੀਂ ਚਾਹੀਦਾ, ਆਪਾਂ ਨੂੰ ਗੱਲ ਕਰਨੀ ਚਾਹੀਦੀ। ਨਹੀਂ ਬਿਲਕੁਲ ਆਪਣੀ ਕਮਿਊਨਿਟੀ 'ਚ ਜੇ ਅਵੇਅਰਨੈਸ ਆਪਣਾ ਆਈ ਥਿੰਕ ਫਾਰਮਿੰਗ ਲੈਵਲ ਤੇ ਜ਼ਿਆਦਾ ਹੋਈ ਹੈ ਵੀ ਜਦ ਵੀ ਕਿਸਾਨ ਦੀ ਜਦੋਂ ਨਹੀਂ ਕੋਈ ਰਾਹ ਲੱਭਦਾ ਵੀ ਤਾਂ ਕਰਦੇ ਉਹੀ ਇੱਕ ਟੌਪਿਕ ਤੇ ਹੁੰਦਾ, ਪਰ ਉਸ ਤੋਂ ਉਹਦੀ ਬੈਕਬੋਨ ਤਾਂ ਸੇਮ ਜੀ ਹੁੰਦੀ ਹੈ। ਪਰ ਉਹ ਆਪਾਂ ਮੀਡੀਆ ਕਰਕੇ ਵੀ ਇੱਦਾਂ ਹੋ ਸਕਦਾ ਜਿਵੇਂ ਆਪਾਂ
ਕਿਉਂਕਿ ਵਿਊ ਹੀ ਇਹ ਉਧਰ ਹੀ ਦਿੱਤਾ ਕੋਈ ਹੈ। ਹਰਜ ਨਹੀਂ ਕਿ ਜੇ ਬੱਚੇ ਨੇ ਕਿਹਾ ਵਾ ਤੇ ਤੁਸੀਂ ਉਹਨੂੰ ਪੁੱਛ ਸਕਦੇ ਆ ਵੀ ਤੇਰਾ ਫਿਰ ਕਿੱਦਾਂ ਪਲਾਨ ਆ, ਹਾਊ ਯੂ ਵਾਂਟ ਟੂ ਡੂ ਇਟ। ਜੇ ਉਹਨੇ ਪਲਾਨ ਬਣਾਇਆ ਹੋਇਆ ਨਾ ਦੈਨ ਇਟਸ ਅ ਸੈਕੰਡ ਸਟੈਪ। ਉਹ ਵੀ ਆਲਰੇਡੀ ਸੋਚ ਚੁੱਕੇ ਇੰਨੀ ਵੀ ਡੂੰਘਾਈ ਇਹਦਾ ਮਤਲਬ ਉਹਨੇ ਪਹਿਲਾਂ ਸੋਚਿਆ ਹੋਇਆ। ਬਿਲਕੁਲ ਬਿਲਕੁਲ। ਦੂਜਾ ਇੱਕ ਗੱਲ ਕਿ ਜਿਹੜਾ ਸੁਸਾਈਡ ਹੈ ਨਾ ਆਲ ਆਫ ਅ ਸਡਨ ਕਦੇ ਨਹੀਂ ਹੁੰਦਾ। ਹਾਂਜੀ ਹਾਂਜੀ ਪਹਿਲਾਂ ਕਦੇ ਨਾ ਕਦੇ ਉਸ ਬੱਚੇ ਨੇ ਉਹ ਗੱਲ ਕੀਤੀ। ਬਿਲਕੁਲ ਬਿਲਕੁਲ। ਤੇ ਆਪਾਂ ਜੇ ਨਹੀਂ ਧਿਆਨ ਦਿੱਤਾ, ਨਹੀਂ ਸੁਣੀ ਉਹ ਗੱਲ ਤੇ ਮਿਸ ਕਰ ਸਕਦੇ ਹਾਂ। ਬਿਲਕੁਲ miss ਨਹੀਂ ਬਿਲਕੁਲ। ਕਰਨਾ ਚਾਹੀਦਾ ਤੇ ਕਰਨਾ ਨਹੀਂ ਚਾਹੀਦਾ। ਗੱਲ ਕਰਨੀ। Can I just add one thing? ਬਸ ਸੋ ਇੱਕ ਨਾ ਡਾਕਟਰ ਸਾਹਿਬ ਨੇ ਮੈਂਸ਼ਨ ਕੀਤੀ ਆ ਇੱਕ ਇਟ ਹੈਜ਼ ਡਾਕਟਰ ਹਰਮਿੰਦਰ ਬੈਠੇ ਨੇ, ਇਹਨਾਂ ਨਾਲ ਵੀ ਗੱਲ ਹੁੰਦੀ ਹੈ ਮੇਰੀ। ਡਾਕਟਰ ਸਾਹਿਬ ਨੇ ਇੱਕ ਬੜੀ ਵੱਡੀ ਗੱਲ ਕੀਤੀ ਸੀ, ਹੋਪ। ਤੇ ਇੱਕ ਜਿਹੜੀ ਬੁੱਕ ਹੈਗੀ ਆ, ਬੁੱਕ ਪੜ੍ਹਨਾ ਤਾਂ ਚਲੋ ਔਖਾ ਹੁੰਦਾ ਉਹਦਾ, ਭਾਵੇਂ you can actually see an 8-minute video. Book ਦਾ ਨਾਮ ਹੈਗਾ Man's Search for Meaning. I won't tell you the whole thing about book, but I'll tell you one thing that has impacted me deeply. Dr. Viktor Frankl was a psychiatrist during World War II. World War II, ਚ ਤੁਹਾਨੂੰ ਯਾਦ ਹੋਏਗਾ, there were a lot of concentration camps where Jews were held. That guy was in one of the concentration camps. It's very powerful story. He's actually lectured in American universities after, becoming free. But he said in those concentration camps, torture बहुत ज़्यादा होता सी, बहुत ज़्यादा torture होता सी. His parents got killed. His wife who was expecting, ਉਹਦੀ ਵਾਈਫ ਜਿਹੜੀ ਐਕਸਪੈਕਟ ਕਰ ਰਹੀ ਸੀ ਉਹਦੇ ਬੱਚੇ ਨੂੰ, ਉਹਦੀ ਡੈਥ ਹੋ ਗਈ। ਉਹ ਕਹਿੰਦਾ ਉਹਨੇ ਇੱਕ ਬੜੀ ਵੱਡੀ ਹੋਪ ਬਾਰੇ ਗੱਲ ਕੀਤੀ ਸੀ ਜਿਹੜੀ ਡਾਕਟਰ ਸਾਹਿਬ ਨੇ ਦੱਸੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ। He said ਜਿਹੜੇ prisoners who were being tortured so much, ਬਹੁਤ ਟਾਰਚਰ ਹੁੰਦਾ ਸੀ, ਉਹਨਾਂ ਨੂੰ ਲੱਗਦਾ ਸੀ ਕਿ ਕ੍ਰਿਸਮਸ ਆ ਰਹੀ ਹੈ, ਸ਼ਾਇਦ ਕ੍ਰਿਸਮਸ ਦੇ ਨੇੜੇ, ਕ੍ਰਿਸਮਸ we all associate with good things, right? ਵੀ ਕ੍ਰਿਸਮਸ ਦੇ ਨੇੜੇ ਸ਼ਾਇਦ ਮੈਨੂੰ ਫਰੀडम ਮਿਲ ਜਾਏ। ਉਹਨੇ ਦੇਖਿਆ lot of people, Christmas came and Christmas went. The ਲੜਾਈ ਵੱਧ ਗਈ, the war got escalated. So there was no, ਉਮੀਦ ਮੈਨੂੰ ਬੱਜੀ ਹੋਈ ਹੈ, I have a hope that the war is going to de-escalate and I'm going to get freedom. And it's going the other way around. War is getting escalated. He said many people dropped dead right around 1st, 2nd of January. ਕਿਉਂਕਿ ਉਹਨਾਂ ਦੀ ਹੋਪ ਚਲੇ ਗਈ ਸੀ। ਉਹ ਕਹਿੰਦਾ 2 ਬੰਦੇ ਜਿਹੜੇ ਰਹੇ ਜ਼ਿੰਦਾ, ਉਹਨਾਂ ਚੋਂ one person stayed alive because that person had an unfinished book. ਇੱਕ unfinished ਉਹਦੀ book ਸੀਗੀ। If he could finish it, that book could be impactful to somebody. Imagine this, right? How faint or how difficult that कितना लंबा सोच है कि एक बुक लियाऊंगा ते जो बुक नाल किसी दा फायदा हो सके। एक दी दा they had a child waiting, so they had. So I think this is an important one that we all need to think about, because frustrations are high. Politics is bad right now, right? Polarized politics in the world. We all face, job losses, job gains, this, that, and the other. We face a lot of things in life. But just to remember that somebody out there, even that is so remote, can benefit from you is a very powerful lesson for me. I think I showed that video to my HR vice president, and you know what she said? She said, I want to show it to every employee and all my kids. Along with all the life lessons we give, that's one of the things we talk about. Can we share? Video share kar sakte ho? हाँ जी, बिल्कुल share करेंगे. We'll share it through Dilbag Paji's email. We'll share that video. बहुत meaningful है. Thank you so much. This is very good. ਤੁਸੀਂ ਹੁਣ ਮੈਂ ਰੈਪ ਅਪ ਕਰ ਦਿਓ। ਹਾਂਜੀ ਹਾਂਜੀ। ਤੇ ਫਿਰ ਮੈਂ ਵੀ ਭਾਜੀ ਨੂੰ ਕਹਿਣਾ, ਮੈਂ ਵੀ ਵੀਡੀਓ ਦੇਖੀ ਸੀ, ਬਹੁਤ ਵਧੀਆ ਸੀ। ਹੋਪ ਦੀ ਜਿਹੜੀ ਆ ਵੀ
ਜੇ ਤੁਸੀਂ ਸੁਣੋਗੇ ਉਹ ਡੀਟੇਲ ਜਿਵੇਂ ਗੱਲ ਕੀਤੀ ਹੈ ਬਹੁਤ ਬੈਨੀਫੀਸ਼ੀਅਲ ਹੈਗੀ ਹੈ। ਐਂਡ ਤੇ ਮੈਡੀਕਲ ਸਾਈਡ ਤੇ ਵੀ ਇੱਦਾਂ ਹੁੰਦਾ ਕਈ ਵਾਰ ਜਦੋਂ ਕੋਈ ਲਵਡ ਵਨ ਪੈਸ ਹੋਏ ਹੋ ਜਾਂਦਾ, ਕਈ ਜਿਹੜਾ ਇੰਨਾ ਅਟੈਚਡ ਹੁੰਦਾ ਵੀ ਜਿਹਦੀ ਹੋਪ ਮਰ ਹੀ ਜਾਂਦੀ ਹੈ ਉਸ ਚੀਜ਼ ਨਾਲ, ਉਹ ਵੀ ਫਿਰ ਕੁਛ ਟਾਈਮ ਬਾਅਦ ਜਦ ਹੀ ਪੈਸ ਹੋਏ ਹੋ ਜਾਂਦੇ ਆ। ਸੋ ਇਹ ਹੋਪ ਪ੍ਰਤੀ ਬਹੁਤ ਜ਼ਰੂਰੀ ਹੈ। ਤੇ ਗੁਰਦੁਆਰਾ ਸਾਹਿਬ ਬੈਠੇ ਗੁਰਬਾਣੀ ਦੀ ਵੀ ਬਹੁਤ ਡੂੰਘੀਆਂ ਗੱਲਾਂ ਨੇ, ਮੈਂ ਤਾਂ ਨਹੀਂ ਹੈਗਾ ਵੀ ਇਸ ਬਾਰੇ ਜੋ ਗੱਲ ਕਰ ਸਕਾਂ ਪ੍ਰੋਪਰਲੀ। ਹਾਂਜੀ I'm here to help anybody who actually needs some help. My own son committed suicide. This is May 2nd, 2020. And just I was listening to your talk. I know you speak for quite a few years. What happened? My wife had 2 children from before, and this, he's like my bonus son. So been with us for 17 years, and I think you made a very nice comment that no 2 children are born in the same family. Yeah, everybody thinks that their parents are different and their upbringing is different and they are influenced by different things in different ways. Who knows? So as they say, a mind is a fickle thing. Very. You're a doctor of psychiatry, right? So you know that the mind is a very, very sensitive. Who knows what influences our minds? So this is the last day of college. He's 22 years old. And we find out later on, but this is the last day of college. He's supposed to come home the next day. This is in COVID time, so we are talking external factors also, right? So we gave him a great upbringing. We have 3 other children. They're all doing well in life. So you never really know what is going on in a child's mind or a child's brain. And so, the next day we are supposed to go out there to actually bring him home from college. And the police shows up at our door. And so this is the ultimate sacrifice that you can imagine, right? So no amount of psychiatry, no amount of medicine. We have a lot of physicians at home. Nobody can really figure out what goes through a child's mind. So we can have preventative things that you're talking about, and we can talk about signs and alerts, and we can talk about educating parents and all. This is all fantastic. But at the end of the day, we had no idea what happened. We know that he actually had a breakup with his girlfriend. This is a 5-year relationship, so that's certainly contributed towards that. Last day of college, so talk about just video, you talk about worth, you talk about hope, you talk about these things, and certainly, what goes through a child's mind, and he's 22 years old, so he's an adult, right? And whether he felt that there was no hope after college, what went through his mind, nobody knows. Nobody has an idea. It's just that girlfriend, of course I had to call her, and I had to tell her, and of course she's sitting there, she's already finished her exam, she's at home. So you can just imagine, there was a suicide watch on her, because she thought, I'm the one responsible. My wife thought, and so you go through guilt, shame, remorse, you figure out ki kya hua, ki kita, ki nahi kita, acts of omission, commission, had we done something at that point? Nobody has an idea. I have read books and books on this stuff. I've read that video, the phenomenal video. So at the end of the day, you have to leave it to God as to how whether we have purpose or no purpose, whether our children do things or don't do things, our parents risk. I know Indian parents, I am one, so I have expectations for my children, but at the end of the day, they're going to do what they're going to do. And what the only thing I have learned is, let the kids decide for themselves what makes them happy. That's it. We cannot figure out what I did, and if I should kind of influence that. There is a tendency to do that. But what happens in a person's mind, only doctors like you know, right? I don't have a clue. So we can just hope that, we all grow up okay, we get better. So I wanted to share that. ਨਹੀਂ ਸੌਰੀ ਟੂ ਜੀ, ਮੈਨੂੰ ਤਾਂ ਜਿੰਨਾ ਮੈਂ ਹੋਰ ਆਪਣੀ ਕਮਿਊਨਿਟੀ ਨਾਲ ਗੱਲ ਕਰ ਰਿਹਾ ਵੀ ਮੈਨੂੰ ਤਾਂ ਪਤਾ ਵੀ ਨਹੀਂ ਵੀ ਇੰਨਾ ਆਲਰੇਡੀ ਕਿੰਨਾ ਕਾਮਨ ਹੈਗਾ। ਮੈਂ ਤਾਂ ਮੇਰੇ ਜਿਹੜੇ ਕਲਾਇੰਟ ਪੇਸ਼ੈਂਟ ਹੁੰਦੇ ਵੀ ਨੇ, ਇੱਕ ਅੱਧਾ ਹੀ ਸ਼ਾਇਦ ਮੈਂ ਜ਼ਿੰਦਗੀ ਸਾਊਥ ਏਸ਼ੀਅਨ ਪੰਜਾਬੀ ਛੱਡੋ ਸਾਊਥ ਏਸ਼ੀਅਨ ਨਹੀਂ ਕੋਈ ਦੇਖਿਆ ਹੋਵੇ। ਸੋ ਇੰਨਾ ਵੀ ਐਗਜ਼ਾਮਪਲ ਅੱਜ ਹੀ ਆਲਰੇਡੀ ਮੈਂ ਦੇਖੇ। ਸੋ ਤਾਂ ਤੁਸੀਂ ਗੱਲ ਸਹੀ ਕਹੀ ਹੈ। ਇਹ ਗੱਲਾਂ ਜਿਹੜੀਆਂ ਆਪਾਂ ਕਰ ਰਹੇ ਹਾਂ ਇਹ ਸਰਫੇਸ ਲੈਵਲ ਤੇ ਸਰਫੇਸ ਲੈਵਲ ਤੇ ਨਹੀਂ, ਮਤਲਬ ਪ੍ਰੀਵੈਂਟੇਬਲ ਵੀ ਕੀ ਵਾਰਨਿੰਗ ਸਾਈਨਸ ਹੋ ਸਕਦੇ ਨੇ, ਪਰ ਇਹ ਕੰਪਲੈਕਸ ਵੀ ਬਹੁਤ ਨੇ। ਆਪਾਂ ਹਮੇਸ਼ਾ ਨਹੀਂ ਪ੍ਰੈਡਿਕਟ ਕਰ ਸਕਦੇ ਵੀ ਇਹ ਨਾਲ ਵੀ ਜੇ ਕੁਛ ਵੀ ਫਰਕ ਹੋ ਸਕੇ ਵੀ
ਉਹ ਆ। ਤੇ ਜਿੱਦਾਂ ਤੁਸੀਂ ਇਹ ਵੀ ਕਿਹਾ ਵਾ ਵੀ ਪੇਰੈਂਟਸ ਦੀ ਵੀ ਆਪਾਂ ਗੱਲ ਕਰਦੇ ਜੇ, ਉਹ ਅਵੇਅਰਨੈਸ ਲਈ ਆ ਵੀ ਹੁਣ ਜੇ ਹੁੰਦਾ ਇਹਦਾ ਇਹ ਵੀ ਨਹੀਂ ਪੇਰੈਂਟਸ ਦੀ ਕੋਈ ਗਲਤੀ ਜਾਂ ਕਿਉਂਕਿ ਨੈਚੁਰਲ ਬਲੇਮ ਲੈਣਾ ਵੀ ਮੈਂ ਸ਼ਾਇਦ ਕੁਛ ਗਲਤ ਕੀਤਾ ਜਾਂ ਇਹ ਕੀਤਾ ਵਾ। ਉਹ everybody does their best from their end. ਕਈ ਵਾਰ ਅਵੇਅਰਨੈਸ ਨਹੀਂ ਹੁੰਦੀ, ਕਈ ਵਾਰ ਹੁੰਦੀ ਵੀ ਹੈ, ਪਰ ਤਾਂ ਵੀ ਆਪਣਾ ਦਿਮਾਗ ਕੰਪਲੈਕਸਿਟੀ ਹੈ, ਜਿਵੇਂ ਹਜੇ ਸਾਇੰਸ ਤੌਰ ਤੇ ਵੀ ਇੰਨਾ ਨਹੀਂ ਉਹਨਾਂ ਨੇ ਬਹੁਤ ਘੱਟ ਹੀ ਪਤਾ ਚੱਲਿਆ ਇਸ ਬਾਰੇ। ਹਰ ਲੈਵਲ ਤੇ ਬ੍ਰੇਨ ਚੇਂਜ ਵੀ ਹੁੰਦਾ। 5 ਸਾਲ ਤੱਕ ਸਾਈਕੋਲੋਜੀ ਹੋਰ ਹੁੰਦੀ ਆ, 8-10 ਸਾਲ ਤੱਕ ਫਿਰ ਚੇਂਜ ਹੁੰਦੀ ਆ। ਟੀਨੇਜਰ ਦੀ ਸਾਈਕੋਲੋਜੀ ਪੈਟਰਨ ਡਿਫਰੈਂਟ ਹੁੰਦੀ ਆ, ਫਿਰ 21 ਤੋਂ 30 ਸਾਲ ਤੱਕ ਫਿਰ ਚੇਂਜ ਹੁੰਦੀ ਆ। 30 ਤੋਂ ਵੀ ਜਿਹੜੇ ਉਹ ਚੀਜ਼ ਹੁੰਦੀ ਆ ਲਾਈਫ ਦੀਆਂ ਜਿਹੜੀਆਂ ਸਾਈਕੋਲੋਜੀਆਂ ਵੀ ਉਹ ਡਿਵੈਲਪਮੈਂਟਲ ਸਟੇਜਸ ਜਿਹਨੂੰ ਕਹਿ ਦਿੰਦੇ ਆ। ਸੋ ਇੱਦਾਂ ਤੁਹਾਡੇ ਤੇ ਆਈ ਥਿੰਕ ਬੋਝ ਜਿਹੜਾ ਤੁਸੀਂ ਮੈਂ ਮਹਿਸੂਸ ਕਰ ਸਕਦਾ ਵੀ ਮੈਂ ਕਿੱਥੋਂ ਕੀ ਜਵਾਬ ਕੀ ਵੀ ਆਪਾਂ ਤਾਂ ਗੱਲਾਂ ਤਾਂ ਕਰ ਲੈਂਦੇ ਹਾਂ, ਪਰ ਮੈਂ ਤਾਂ ਸਾਰਾ ਕੁਛ ਵੀ ਫਰੋਲ ਕੇ ਰੱਖਤਾ ਵੀ ਯੂ ਕੈਨ ਫਾਈਂਡ ਵੀ। ਤੇ ਉਹ ਤੁਸੀਂ ਆਪਣੇ ਆਪ ਤੇ ਜੇ ਆਪਾਂ ਨੂੰ ਪਤਾ ਨਹੀਂ ਸੀ ਕਿਹੜੀ ਸਟੇਜ ਤੇ ਹੋ ਵੀ ਆਪਣੇ ਆਪ ਤੇ ਤਾਂ ਤੁਸੀਂ ਆਲਰੇਡੀ ਜੇ ਇੰਨੀ ਕਰ ਚੁੱਕੇ ਆ ਵੀ ਆਫਟਰ ਦਾ ਫੈਕਟ ਵੀ ਰਿਸਰਚ ਤੁਸੀਂ ਪਹਿਲਾਂ ਵੀ ਆਮ ਸ਼ੋਰ ਬਹੁਤ ਕੁਛ ਕੀਤਾ ਹੋਊਗਾ। ਸੋ ਜੇ ਕੋਈ ਬਲੇਮ ਜਾਂ ਸੈਲਫ ਡਾਊਟ ਇੱਦਾਂ ਕੁਛ ਮਹਿਸੂਸ ਜ਼ਰੂਰ ਤੁਹਾਡੇ ਹੱਥ 'ਚ ਨਹੀਂ ਸੀਗਾ। ਸੋ ਜੇ ਕੋਈ ਵੀ ਪੇਰੈਂਟ ਆ ਇਹ ਵੀ ਜ਼ਰੂਰੀ ਸਮਝਣਾ ਵਾ ਵੀ ਆਪਦੇ ਆਪ ਤੇ ਬਲੇਮ ਨਿਆਣਾ ਨਾ ਹੋਵੇ। ਕੋਈ ਵੀ ਚੀਜ਼ ਕਿਸੇ ਨਾਲ ਵੀ ਹੁੰਦੀ ਆਪਾਂ ਪਹਿਲਾਂ ਆਪਣੇ ਤੇ ਸੈਲਫ ਡਾਊਟ ਤੇ ਬਲੇਮ ਕਰਦੇ, ਨੈਚੁਰਲ ਆ ਵੀ ਸ਼ਾਇਦ ਮੈਂ ਕੁਛ ਪ੍ਰੀਵੈਂਟ ਕਰ ਸਕਦਾ ਇਹ, ਪਰ ਲਾਟ ਆਫ ਟਾਈਮਸ ਇਹ ਗੱਲ ਆਪਣੇ ਹੱਥ 'ਚ ਨਹੀਂ ਹੁੰਦੀ। ਮਤਲਬ ਆਪਣੇ ਦਾ ਨਹੀਂ, ਆਪਣਾ ਡਿਸੀਜਨ ਨਹੀਂ ਹੁੰਦਾ ਕੋਈ ਵੀ ਜੋ ਸਟੀਅਰ ਇਹ ਚੀਜ਼ ਕਰ ਸਕਦਾ। ਆਪਣਾ ਗੋਲ ਇਹੀ ਹੈ ਵੀ ਅਵੇਅਰਨੈਸ ਕਰਕੇ ਜੇ ਜਿਹੜਾ ਵੀ ਕੋਈ ਇਸ ਥਰੂ ਜਾਂਦਾ ਹੋਵੇ ਉਹ ਆਪਣਾ ਰਾਹ ਲੱਭ ਸਕੇ, ਕਿਸੇ ਵੀ ਡਾਇਰੈਕਸ਼ਨ 'ਚ ਜੋ ਰਾਹ ਲੱਭਦਾ ਹੋਵੇ ਅਵੇਅਰਨੈਸ ਨਾਲ। ਆਪਾਂ ਸਾਰੇ ਜੇ ਇਸ ਗੱਲ ਬਾਰੇ ਨੌਲੇਜ ਹਾਸਲ ਕਰੀਏ ਨਾ, ਜਿੱਦਾਂ ਫਸਟ ਏਡ ਹੈ, ਜੇ ਕੋਈ ਬਲੀਡ ਕਰ ਰਿਹਾ ਪੇਸ਼ੈਂਟ, ਜੇ ਉਹਨੂੰ ਉਸੇ ਵੇਲੇ ਜੇ ਕੋਈ ਉਹਦਾ ਬੰਦ ਕਰ ਦੇ ਬਲੀਡਿੰਗ ਜਾਂ ਉਸ ਵੇਲੇ ਹੈਲਪ ਹੋ ਜੇ। ਇਸੇ ਤਰ੍ਹਾਂ ਸੁਸਾਈਡ 'ਚ ਜੇ ਉਸ ਵੇਲੇ ਕੋਈ ਉਹਦੇ ਨਾਲ ਗੱਲ ਕਰ ਸਕੇ ਨਾ, ਹੁਣ ਪੇਰੈਂਟਸ ਤਾਂ ਕਿਤੇ ਦੂਰ ਬੈਠੇ ਆ, ਜਿਹੜਾ ਕੋਈ ਉਹਦੇ ਕੋਲ ਬੈਠਾ ਬੱਚੇ ਦੇ ਜਾਂ ਅਡਲਟ ਤੇ, ਉਹ ਜੇ ਗੱਲ ਕਰ ਸਕੇ ਨਾ, ਗੱਲਾਂ ਕਰੋ ਐਜ਼ ਮੱਚ ਐਜ਼ ਯੂ ਕੈਨ, ਜਿੰਨੀਆਂ ਵੀ ਕਰ ਸਕਦੇ ਤੁਸੀਂ ਉਹ ਓਪਨ ਕਰਨਗੇ ਹੌਲੀ ਹੌਲੀ। ਕਿਉਂਕਿ ਜਿਹੜਾ ਸੁਸਾਈਡ ਤੱਕ ਪਹੁੰਚ ਗਿਆ ਨਾ, ਦੇ ਵਾਂਟ ਟੂ ਟਾਕ। ਜੇ ਤੁਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਕੋਈ ਗੱਲ ਕਰੀ ਜਾਓ, ਚਾਹੇ ਉਹਨੂੰ 5 ਮਿੰਟ ਲਈ ਪੋਸਟਪੋਨ ਕਰ ਦਿਓ ਤੇ ਉਹ ਮੂਮੈਂਟ ਪਾਸ ਹੋ ਜਾਂਦਾ। ਹਾਂਜੀ ਹਾਂਜੀ, ਜਿਹੜਾ ਮੂਵਮੈਂਟ ਬਿਲਕੁਲ ਉਹੀ ਵੀ ਅਵੇਅਰਨੈਸ ਨਾਲ ਇਹ ਹੋ ਜਾਂਦਾ ਵੀ ਐਟਲੀਸਟ ਕਿੱਥੇ ਵੀ ਆਪਾਂ ਸੀਕ ਆਊਟ ਕਰ ਸਕਦੇ ਵੀ ਜੇ ਕਿਸੇ ਨੂੰ ਪਤਾ ਹੋਵੇ। ਕਈ ਵਾਰ ਸਾਹਮਣੇ ਵਾਲਾ ਬੰਦਾ ਵੀ ਮੇਬੀ ਨਹੀਂ ਰਾਈਟ ਪਰਸਨ ਹੁੰਦਾ, ਉਹ ਵੀ ਆ। ਹਾਂਜੀ ਹਾਂਜੀ, ਜਿਵੇਂ ਫਸਟ ਏਡ ਸਭ ਨੂੰ ਬਿਲਕੁਲ ਬਿਲਕੁਲ ਸਹੀ ਗੱਲ। ਤਾਂ ਆਪਾਂ ਵੀ ਸਿੱਖ ਹੀ ਰਹੇ ਆ। ਸੋ ਇਹਦਾ ਕੋਈ ਇੱਕ ਰਾਹ ਤਾਂ ਹੈਗਾ ਨਹੀਂ। ਤੁਹਾਡੇ ਐਕਸਪੀਰੀਅੰਸਿਸ ਨਾਲ ਮੈਨੂੰ ਵੀ ਸਿੱਖਣ ਨੂੰ ਮਿਲ ਰਿਹਾ ਵੀ ਬਹੁਤ ਵਧੀਆ ਪੁਆਇੰਟ ਕੀਤੇ ਵੀ ਇੱਡੀ ਸੌਖੀ ਵੀ ਗੱਲ ਨਹੀਂ ਵੀ ਆਪਾਂ ਐਂ ਕਰਕੇ ਤੇ ਇੱਦਾਂ ਹੋ ਜਾਊਗਾ। ਬਹੁਤ ਡੂੰਘੀਆਂ ਗੱਲਾਂ ਨੇ, ਪਰ ਇਹ ਸਟਾਰਟਿੰਗ ਪੁਆਇੰਟ ਜਿਹੜਾ ਹੈਗਾ ਇੱਕ ਦੂਜੇ ਦੇ ਨਾਲ ਆਪਾਂ ਸਾਂਝੀਆਂ ਸਿੱਖ ਕਰਕੇ ਆਪਾਂ ਆਪਦੀ ਲਾਈਫ 'ਚ ਇੰਪਲੀਮੈਂਟ ਕਰ ਸਕਦੇ ਹਾਂ ਤੇ ਹੋਪਫੁਲੀ ਅੱਗੇ ਵਧਾ ਸਕਦੇ ਹਾਂ ਕਿਸੇ ਇੱਕ ਦੇ ਵੀ ਜੇ ਕੰਮ ਆ ਸਕੇ। ਇੱਕ ਪੁਆਇੰਟ ਹੋਰ ਸ਼ੇਅਰ ਕਰਾਂ। If somebody is talking about suicide, ਤੁਸੀਂ ਉਹਨੂੰ ਛੱਡੋ ਨਾ, ਉਹਦੇ ਨਾਲ ਰਹੋ। Stay with that person until you get the help. ਪੇਰੈਂਟਸ ਹੈਗੇ ਆ, ਫਰੈਂਡ ਹੈਗੇ ਜਾਂ ਹਸਪੀਟਲ ਹੈਗੀ ਹੈ, ਇਹ ਨਹੀਂ ਕਿ ਉਸ ਤੋਂ ਛੱਡ ਕੇ ਚਲੋ। Stay with that person. ਕਈ ਵਾਰੀ ਇਹ ਹੁੰਦਾ ਨਹੀਂ ਜਿਹਨੇ ਐਕਚੁਅਲੀ ਕਰਨਾ ਹੁੰਦਾ ਉਹ ਦੱਸਦਾ ਨਹੀਂ ਹੈ, ਬੋਲਦੇ ਆ ਉਹ ਕਦੀ ਕਰਦੇ ਨਹੀਂ। ਤੁਹਾਡੇ ਕੇਸ ਦੇ ਵਿੱਚ ਕੋਈ ਸੀਗਾ ਰਾਈਟ, ਉਹ ਵੀ ਹੋਪਲੈਸ ਨਹੀਂ ਪਰ ਕੋਈ ਸੀਗਾ ਰਾਈਟ, ਟਾਈਮ ਇਸ਼ੂ ਕੁਛ ਸੀਗਾ। ਵੀ ਜੇ ਤੁਸੀਂ ਕਿਹਾ ਸਨੀ ਦੇ ਕੇਸ ਦੇ ਵਿੱਚ ਉਹ ਮੋਟਲ ਦੇ ਵਿੱਚ ਗਿਆ, ਕਮਰਾ ਬੁੱਕ ਕੀਤਾ ਕਿ ਵੀ ਸ਼ੋਭ ਉਹਦੇ ਨਾਲ ਟੈਕਸਟ ਕਰ ਰਿਹਾ ਕਿ ਰਾਤ ਨੂੰ 9 ਵਜੇ ਮੀਟਿੰਗ ਹੈ, ਹੀ ਸੇ ਓਕੇ। ਫਿਰ ਕਮਰੇ ਦੇ ਵਿੱਚ ਬੈਠ ਕੇ ਚਿੱਠੀਆਂ ਲਿਖੀਆਂ ਉਹਨੇ, ਮਾਂ ਪਿਓ ਲਈ ਵੱਖਰੀ ਲਿਖੀ, ਘਰ ਵਾਲੀ ਦੀ ਵੱਖਰੀ ਲਿਖੀ, ਭਰਾ ਭਰਜਾਈ ਲਈ, ਉਹਦੇ ਬੱਚਿਆਂ ਲਈ ਵੱਖਰੀ ਲਿਖੀ। that much time he had, ਮੈਂ ਮਤਲਬ ਅਪੋਜ਼ ਨਹੀਂ ਕਰ ਰਿਹਾ, ਪਰ ਇੱਕ ਚੈਨਲ ਹੈ ਕਿ ਉਹ ਚੈਨਲ ਚੱਲ ਰਿਹਾ। ਤੁਸੀਂ ਕਹਿੰਦੇ ਵੀ 1 ਮਿੰਟ ਵਾਸਤੇ ਉਹਨੂੰ ਡੀਰੇਲ ਕਰ ਦੋ ਤੇ ਬਦਲ ਜੂਗਾ, ਤੇ ਦੈਟਸ ਨਾਟ ਦਾ ਕੇਸ। ਮੇਰੇ ਹਸਬੰਡ ਦੇ ਨਾਲ ਵੀ ਉਹਨਾਂ ਦੇ ਕੰਨ ਦੇ ਵਿੱਚ ਬਹੁਤ ਪੇਨ ਸੀ and he was looking for help, but the people in the hospital instead of helping him were mocking him when he was saying कि ਮੈਨੂੰ ਕੁਝ ਹੋ ਜਾਏਗਾ। ਤੇ ਮੈਂ ਪਰਸਨਲੀ ਗਈ ਕਿ ਮੈਂ ਜਾ ਕੇ ਇਨ ਪਰਸਨ ਅਪਾਇੰਟਮੈਂਟ ਲੈਣੀ ਆ। until then he was hopeful
he was planning कि ਅਸੀਂ podcast lunch ਕਰਾਂਗੇ, right? 1 ਵਜੇ ਮੈਂ ਕਾਲ ਕਰਕੇ ਕਿਹਾ ਕਿ ਅੱਜ ਸ਼ਾਮ ਅੱਜ ਦੀ ਅਪਾਇੰਟਮੈਂਟ ਨਹੀਂ ਮਿਲੀ, ਡਾਕਟਰ ਨੇ ਕੱਲ 9 ਵਜੇ ਦੀ ਦਿੱਤੀ ਹੈ. That his instant words were hopelessness again, right? He gave up. He went in his study, he sold all his shares from one of the company to prepare, right? And by the time I came home, he was gone. So he made up his mind when he went through that hopelessness कि हम कुछ हो ही नहीं सकता. He was trying to help us. जब कि सारे तो बोझ बन गए. I saw his laptop bag at the laundry room. So कुछ नहीं पता सी. He was one of the person जो कहते सी बहुत गलत चीज है, कुछ नहीं करनी चाहिए. So you can, all these things don't make sense. See, carry out. My own family, we are a psychiatrist under whom my daughter was in treatment. After her death, we found out that the psychologist's own daughter, she took her life. Even he couldn't figure out that his own family having this problem. So what he's saying, you just, you can't just figure out. The brain is such a complex thing. What books, what's going around, but we are trying. All this seminar purpose, what I understand, is to see what we can do to prevent more such incidents. We recognize the weaknesses, and with knowing that, we want to see what we can do. That's all we're trying. ਨਹੀਂ ਬਿਲਕੁਲ ਸੋ ਜਿੱਦਾਂ ਵੀ ਤੁਸੀਂ ਕਿਹਾ ਵਾ ਵੀ ਸਾਈਕੋਲੋਜਿਸਟ ਦੀ ਆਪਦੀ ਡਾਟਰ ਵੀ ਸੋ ਫਿਜ਼ੀਸ਼ੀਅਨ ਵੀ ਸਾਰੇ ਹਿਊਮਨਸ ਹੀ ਆ ਬਿਲਕੁਲ ਸਾਡੀ ਆਪਦੀਆਂ ਵੀ ਸੇਮ ਮੋਟਰ ਤਾਂ ਸੇਮ ਹੀ ਚੱਲ ਰਹੀ ਹੈ ਸਾਡੀ ਕੋਈ ਇੱਕ ਕੇਸ ਸੇਮ ਨਹੀਂ ਹੈਗਾ ਜੇ ਆਪਾਂ ਉਦਾਂ ਹੀ ਹੁਣ ਮੈਡੀਕਲ ਸਾਈਡ ਤੇ ਵੀ ਲਾ ਦਿੰਦੇ ਆ ਐਵਰੀ ਕਾਰਡੀਅਕ ਅਰੈਸਟ ਦੀ ਟ੍ਰੀਟਮੈਂਟ ਸੇਮ ਨਹੀਂ ਉਹਦਾ ਆਊਟਕਮ ਸੇਮ ਨਹੀਂਗਾ ਕਿਉਂਕਿ ਉਹਦੀ ਡਾਇਟਰੀ ਜੈਨੇਟਿਕਸ ਬਹੁਤ ਕੰਪਲੈਕਸ ਗੱਲ ਆ ਉਹੀ ਸੇਮ ਇਹਦੇ ਚ ਵੀ ਆਪਾਂ ਤਾਂ ਚਲੋ ਥੋੜੀ ਬਲੈਕ ਐਂਡ ਵਾਈਟ ਗੱਲਾਂ ਕੀਤੀ ਐਜ਼ ਅ ਸਟਾਰਟਿੰਗ ਪੁਆਇੰਟ ਬਈ ਇਹ ਇੱਦਾਂ ਪੋਟੈਂਸ਼ੀਅਲ ਆਮ ਤੌਰ ਤੇ ਜੋ ਕਹਿ ਸਕਦੇ ਵੀ ਇੱਦਾਂ ਵਾ ਪਰ ਹੈਗੀਆਂ ਤਾਂ ਇਹ ਵੀ ਡੂੰਘੀਆਂ ਗੱਲਾਂ ਨੇ ਐਜ਼ ਅ ਉਹੀ ਗੱਲ ਕਰ ਰਹੇ ਵੀ ਜੇ ਆਪਣਾ ਮੈਡੀਕਲ ਤੌਰ ਕੋਈ ਇਹਨੂੰ ਸੋਚੀਏ ਵੀ ਜਿਹਦੇ ਨਾਲ ਹੁੰਦਾ ਵਾ ਉਹਦਾ ਹੀ ਆਪਾਂ ਪੇਨ ਮਹਿਸੂਸ ਕਰ ਸਕਦੇ ਪਰ ਮੇ ਵੀ ਸਮਝ ਨਹੀਂ ਸਕਦੇ ਬਈ ਤੇ ਮੈਨੂੰ ਆਲਰੇਡੀ ਸਾਰਿਆਂ ਦੇ ਗੱਲਾਂ ਤੋਂ ਵੀ ਇਹ ਮਹਿਸੂਸ ਹੁੰਦਾ ਵੀ ਉਹ ਇੱਦਾਂ ਹੀ ਜਿਵੇਂ ਕੱਲ੍ਹ ਹੀ ਹੋਇਆ ਜਿਵੇਂ ਜਿਹੜੀ ਮੈਮਰੀ ਹੈ ਕਿਉਂਕਿ ਇਹਦੇ ਲਵਡ ਵਨਸ ਜਿਹੜੇ ਚਲੇ ਜਾਂਦੇ ਵੀ ਸ਼ੌਕ ਤੋਂ ਵੀ ਬਿਯੋਂਡ ਗੱਲ ਆ ਵੀ ਆਪਾਂ ਤੇ ਕੋਈ ਇੱਕ ਤੇ ਸਾਰਿਆਂ ਦੀ ਸਟੋਰੀਆਂ ਵੀ ਸੇਮ ਨਹੀਂ ਹੋਈਆਂ ਸਾਰੀਆਂ ਡਿਫਰੈਂਟ ਹੀ ਹੋਈਆਂ ਨੇ ਸੋ ਆਪਣਾ ਤਾਂ ਮਕਸਦ ਇਹ ਆ ਵੀ ਐਟਲੀਸਟ ਅਵੇਅਰਨੈਸ ਪੁਆਇੰਟ ਤੇ ਜੇ ਕੋਈ ਇੱਕ ਰਾਹ ਵੀ ਆਪਾਂ ਸ਼ਾਇਦ ਚੇਂਜ ਕਰ ਸਕੀਏ ਜਾਂ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਆਪਾਂ ਜੇ ਕੁਛ ਤਰੀਕੇ ਨਾਲ ਇਕੁਇਪ ਕਰ ਸਕੀਏ 100% ਤਾਂ ਨਹੀਂ ਹੋਊਗਾ ਪਰ ਐਜ਼ ਸਟਾਰਟਿੰਗ ਪਰ ਹੈ ਐਜ਼ ਅ ਮੈਡੀਕਲੀ ਜਿਵੇਂ ਹਰ ਇੱਕ ਡਾਇਗਨੋਸਿਸ ਦਾ ਸੇਮ ਲੇਆਊਟ ਪਲਾਨ ਨਹੀਂ ਹੈਗਾ ਇਹਦਾ ਵੀ ਇੱਦਾਂ ਹੀ ਹੈਗਾ ਤੇ ਬਹੁਤ ਡੂੰਘੀਆਂ ਹੈਗੀਆਂ ਇਹਦੀਆਂ ਵੀ ਗੱਲਾਂ ਜਿਵੇਂ ਪਰ ਆਪਣੀ ਬਾਣੀ 'ਚ ਵੀ ਬਹੁਤ ਚੀਜ਼ਾਂ ਲਿਖੀਆਂ ਹੋਈਆਂ ਨੇ ਜੇ ਪ੍ਰਚਾਰਕ ਜਿਵੇਂ ਲਿਖਦੇ ਆ ਆਪਾਂ ਅਨਫੋਰਚੂਨੇਟਲੀ ਆਪਾਂ ਨੂੰ ਜਿਵੇਂ ਥੋੜ੍ਹਾ ਅੰਧ ਵਿਸ਼ਵਾਸ ਵਾਂਗੂ ਇਹ ਆ ਸਿਖਾਉਂਦੇ ਆ ਵੀ ਆਪਣਾ ਧਰਮ ਵੀ ਸੋ ਇਹਦੇ 'ਚ ਜੇ ਆਪਾਂ ਪ੍ਰਚਾਰ ਵਾਂਗੂ ਜੇ ਦੇਖਦੇ ਆ ਟ੍ਰਾਂਸਲੇਸ਼ਨ ਸਾਰਾ ਇੰਨੀਆਂ ਡੂੰਘੀਆਂ ਗੱਲਾਂ ਲਿਖੀਆਂ ਹੋਈਆਂ ਨੇ ਆਪਾਂ ਨੂੰ ਪਾਠ ਰਟੇ ਹੋਣਗੇ ਪਰ ਆਪਾਂ ਨੂੰ ਪਤਾ ਨਹੀਂ ਪਾਠ 'ਚ ਹੈਗਾ ਕੀ ਹੈ ਇੱਕ ਓਂਕਾਰ ਆਪਾਂ ਇਹਦਾ ਹੀ ਮੀਨਿੰਗ ਹੈ ਗੋਡ ਇਜ਼ ਵਨ ਇਹਦਾ ਉਹਦਾ ਮਤਲਬ ਕੀ ਹੈ ਵੀ ਸਭ ਚੀਜ਼ ਇੱਕ ਪਰ ਇੰਨੀਆਂ ਡੂੰਘੀਆਂ ਗੱਲਾਂ ਆਲਰੇਡੀ ਹੈਗੀਆਂ ਆਪਣੇ ਵੀ ਪਰ ਮੈਂ ਉਹ ਚੀਜ਼ ਲਈ ਨਹੀਂ ਹੈਗਾ ਵੀ ਸਪੈਸ਼ਲਾਈਜ਼ ਵੀ ਮੈਂ ਉਹ ਗੱਲ ਤੇ ਮੈਨੂੰ ਨਹੀਂ ਸੱਜਦੀ ਮੈਂ ਗੱਲ ਕਰਾਂ ਸੋ ਮੇ ਵੀ ਆਪਾਂ ਇੰਟੀਗ੍ਰੇਟ ਵੀ ਕਰ ਸਕਦੇ ਜਿੱਥੇ ਇਹਨਾਂ ਦਾ ਆਉਣ ਵਾਲੀ ਪੀੜ੍ਹੀ ਲਈ ਸਾਡੇ ਵਰਗੇ ਲਈ ਵੀ ਇਹ It's a good standing point. You know, after a good starting point is that we all are sitting together for 1.5 hours. ਆਪਾਂ 1.5 ਘੰਟੇ ਇੱਥੇ ਬੈਠੇ ਨੇ ਸਾਰਿਆਂ ਨੂੰ ਬਿਲਕੁਲ so we learn from each other and ਮੈਂ ਹਮੇਸ਼ਾ ਆਪਣੇ ਸਟੂਡੈਂਟਸ ਨੂੰ ਕਹਿਣਾ ਕਿ that our parents are like our patients don't read books. We read books. So we write books after seeing patients, the trends and everything. So ਉਹੀ ਚੀਜ਼ਾਂ ਆਪਾਂ ਜੋ ਸਾਰੇ ਆਪਸ 'ਚ ਬੈਠ ਕੇ ਗੱਲਾਂ ਕਰਦੇ ਹਾਂ ਸ਼ੇਅਰ ਕਰਦੇ ਹਾਂ that's the starting point. The thing which I learned in my medical world is active listening. कि ਜਿਹੜੀ ਕਿ ਸਾਡੇ 'ਚ ਬਹੁਤ ਮਿਸਿੰਗ ਅੱਜ ਕੱਲ੍ਹ ਹਾਂਜੀ that's right exactly so ਆਪਾਂ ਸੁਣਦੇ ਹੀ ਆਪਾਂ ਐਂ ਆਪਾਂ ਆਨਸਰ ਦੇਣ ਨੂੰ ਸੁਣਦੇ ਹਾਂ that's our like ideology ਅੱਜ ਕੱਲ੍ਹ ਸੋਚਦੇ ਪਾਏ ਹਾਂ ਵੀ ਇਹਨੇ ਮੇਰੇ ਤੋਂ ਪੁੱਛਿਆ ਮੈਨੂੰ ਕੀ ਦੱਸਣਾ ਹੈ
ਸੁਣਨਾ ਨਹੀਂ ਆ, ਬਸ ਸੁਣਿਆ ਅੰਦੇ ਪਾਵੇ ਰਾਹ, ਹਰ ਰੋਜ਼ ਪੜ੍ਹ ਲਾਂਗੇ ਆਪਾਂ, ਪਰ ਉਹ ਜੇ ਸੁਣਨ ਦੀ ਸ਼ਕਤੀ ਆਪਣੀ ਸਾਰਿਆਂ 'ਚ ਖਤਮ ਹੋ ਰਹੀ ਹੈ। So that here we all are sitting together and we are discussing with each other. We are here for each other. That's our message. ਸ਼ੇਅਰ ਕਰਕੇ ਨਾ ਦੁੱਖ ਵੰਡਦੇ ਆ ਜੀ, ਕੱਟਦੇ ਆ। ਦਰਅਸਲ ਮੈਂ ਗੱਲ ਕਰਨਾ ਚਾਹੁੰਦੀ ਕਿ ਦਵਾਈਆਂ ਜਿਹੜੀਆਂ ਨੇ ਨਾ, ਕਈ some medicines can make you suicidal or homicidal. ਜੇ ਤੁਹਾਡਾ ਬੱਚਾ ਜਾਂ ਅਡਲਟ ਕੋਈ ਵੀ ਕਿਸੇ ਵੀ ਦਵਾਈ ਤੇ ਹੈ ਨਾ, ਪਲੀਜ਼ ਉਹਦੇ ਸਾਰੇ ਸਾਈਡ ਇਫੈਕਟਸ ਪੜ੍ਹੋ, ਡਾਕਟਰ ਦੇ ਨਾਲ ਸ਼ੇਅਰ ਕਰੋ। ਜੇ ਬੱਚਾ ਜਾਂ ਅਡਲਟ ਵੀ ਅਚਾਨਕ ਦਵਾਈ ਬੰਦ ਕਰ ਦਿੰਦੇ ਹਨ, they are at very high risk of suicide. ਨਹੀਂ ਬਿਲਕੁਲ, ਔਰ ਫਿਰ ਟਾਪਿਕ ਹੋਰ ਡਿਫਰੈਂਟ ਪਾਸੇ ਬਹੁਤ ਵਧੀਆ ਗੱਲ ਕੀਤੀ ਤੁਸੀਂ, ਉਹ ਵੀ ਉਹਦੇ ਤੇ ਵੀ ਬਹੁਤ ਗੱਲਾਂ ਕਰਨ ਵਾਲੀਆਂ ਹੈਗੀਆਂ ਜੀ। ਤੁਸੀਂ ਦੱਸੋ ਡਾਕਟਰ ਸਾਹਿਬ, ਆਈ ਨੋ ਇਹਨਾਂ ਨੇ ਰੈਪ ਕਰਨਾ, ਸੋ ਵਨ ਫਾਈਨਲ ਤੁਹਾਨੂੰ ਬੇਨਤੀ ਹੈ ਕਿ ਵੀ ਜਸਟ ਬਿਕਾਜ਼ ਆਫ ਦ forum that you have and ਤੁਸੀਂ ਇੱਥੇ you said you're a second generation here, like your experience everything, ਤੁਹਾਨੂੰ ਬੇਨਤੀ ਹੈ ਕਿ continue this, take time out of your schedule and say ਕਿ ਜ਼ਰੂਰੀ ਨਹੀਂ ਹੈਗਾ ਕਿ ਸਾਡੇ ਗੁਰਦੁਆਰੇ ਨੇ, but like for Sikh community as a whole, plan it out ਕਿ a session start with children, adults and parents, like please beinti hai ki we like do something, right? Like just plan it out and we're all here to support. ਨਹੀਂ ਬਿਲਕੁਲ, ਮੈਂ ਧੰਨਵਾਦੀ ਹਾਂ ਸਾਰਿਆਂ ਦਾ। ਮੈਨੂੰ ਵੀ ਸਿੱਖਣ ਨੂੰ ਮਿਲ ਰਿਹਾ ਵੀ ਆਪਣੀ ਕਮਿਊਨਿਟੀ ਦੇ ਸਪੈਸੀਫਿਕ ਐਗਜ਼ਾਮਪਲ ਜਿਹੜੇ ਸਿਚੁਏਸ਼ਨਾਂ ਨੇ, ਤੇ ਮੈਂ ਵੀ ਇਹਦੇ ਬਾਰੇ ਹੋਰ ਦੇਖੂਗਾ ਤੇ ਪ੍ਰਿਪੇਅਰ ਕੋਸ਼ਿਸ਼ ਅੱਗੇ ਹੋਰ ਕਰਾਂਗੇ, ਆਪਾਂ ਭਾਵੇਂ ਇੱਧਰ ਹੀ ਕਰੀਏ ਆਪਾਂ ਕਿਤੇ ਵੀ। ਬਿਲਕੁਲ ਤੁਸੀਂ ਵੀ ਕੁਝ you're always welcome. ਥੈਂਕ ਯੂ, ਬਿਲਕੁਲ ਜੀ, ਥੈਂਕ ਯੂ। We can always spread it and make it a broader one, and ਜਿਵੇਂ ਅੱਜ ਸਾਰੇ ਨੇ ਕਿਹਾ, let's have a series of it. ਜਵਾਕਾਂ ਲਈ ਅੱਡ, adolescents ਲਈ ਅੱਡ, parents ਲਈ ਅੱਡ, and ਇਹਨੂੰ ਇੱਕ like regular ਬਣਾਈਏ ਤਾਂ ਕਿ it becomes a normal topic to discuss. ਬਿਲਕੁਲ, ਇਹ ਐਡੋਲੈਸੈਂਟ ਆਈ ਥਿੰਕ ਉਹ ਵੀ ਬਹੁਤ ਵਧੀਆ ਰਹਿਣਗੇ, ਉਹਨਾਂ ਦੇ ਵੀ ਜਿਹੜੇ ਸਟਰਗਲਸ ਹੁੰਦੀਆਂ ਨੇ। normalize ਕਰੀਏ ਇਹਨੂੰ। ਜਿਵੇਂ ਇਦਾਂ ਗੱਲ ਕਰਦੇ ਜੀ ਆਪਣੇ ਟੀਨੇਜਰ, ਹਾਈ ਸਕੂਲ, ਕਾਲਜ ਵਾਲੇ ਵੀ ਇਦਾਂ ਹੀ ਗੱਲ ਕਰਨ ਵੀ ਆਪਸ 'ਚ ਇਦਾਂ ਬਹਿ ਕੇ, ਉਹ ਵੀ ਡੈਫੀਨਿਟਲੀ ਕਈ ਵਾਰ ਗੱਲ ਸਾਂਝੀ ਕਰਕੇ ਉੱਦਾਂ ਹੀ ਭਾਵੇਂ ਸਟਰਗਲ ਨਾ ਜਾਵੇ ਵੀ ਹੋ ਜਾਂਦਾ, ਚਲੋ ਆਪਾਂ ਸਾਰੇ ਇਹਦੇ 'ਚ, ਕਈ ਵਾਰ ਆਪਾਂ ਨੂੰ ਲੱਗਦਾ ਵੀ ਆਪਾਂ ਹੀ ਆਪਣੇ ਆਪ ਨੂੰ ਵੀ ਬਲੇਮ ਕਰਨਾ, ਵੀ ਉਹ ਵੀ ਕੁਛ ਪਤਾ ਨਹੀਂ ਹੁੰਦਾ ਇੱਕ ਨੂੰ ਹੀ ਜੇ ਆਪਾਂ ਕਰ ਸਕੀਏ। ਨਾਲੇ ਜਿਵੇਂ ਅੱਜ ਪ੍ਰਿਆ ਕਹਿ ਰਹੀ ਸੀਗੀ ਕਿ ਵੀ ਉਹਦੀ ਜਿਹੜੀ ਜਿਵੇਂ ਉਹ ਸੈਕੰਡ ਜਨਰੇਸ਼ਨ ਸੀ, ਉਹਦੀ ਸਟਰਗਲ ਹੋਰ ਸੀ, ਲਾਈਕ ਅ ਬਰਾਊਨ ਗਰਲ ਇਨ ਅ ਵਾਈਟ ਕਮਿਊਨਿਟੀ, ਉਹ ਡਿਫਰੈਂਟ ਸੀ, ਸਾਡੇ ਜਵਾਕਾਂ ਦੀ ਡਿਫਰੈਂਟ ਹੋਊਗੀ, ਜਿਹੜੇ ਪੇਰੈਂਟਸ ਪੰਜਾਬ ਤੋਂ ਆਏ ਨੇ ਉਹਨਾਂ ਦੀ, ਲਾਈਕ ਸੋ ਐਵਰੀਬਡੀ ਬਿਲਕੁਲ ਕੋਈ ਇੱਕ ਸਟੋਰੀ ਸਾਰੀ ਡਿਫਰੈਂਟ ਹੈ ਜੀ। ਤੇ ਬਟ ਆਈ ਥਿੰਕ ਏਜ ਗਰੁੱਪਸ ਦੇ ਨਾਲ ਜੇ ਅਸੀਂ ਡਿਵਾਈਡ ਕਰੀਏ ਤੇ ਇਟ ਵਿਲ ਹੈਵ ਅ ਲੋਟ ਮੋਰ ਇੰਪੈਕਟ। ਬਿਲਕੁਲ ਬਿਲਕੁਲ, ਨਹੀਂ ਬਿਲਕੁਲ, ਐਨੀ ਟਾਈਮ ਜੇ ਅਗਲਾ ਕੁਝ ਐਡਲੈਸੈਂਸ ਨਾਲ ਵੀ ਕਰਨਾ ਹੋਵੇ ਜ਼ਰੂਰ ਵੀ ਹੈ। ਤੁਸੀਂ ਵੀ ਭਾਈ ਕੁਝ ਕਹਿ ਰਹੇ ਸੀ, ਤੁਸੀਂ ਕਹਿ ਰਹੇ ਸੀ ਕੁਝ? I think this session can go on forever.